ਕਿ 40 ਸਾਲ ਦੀ ਉਮਰ ਦੇ ਵਿੱਚ ਇਹ ਵੇਖਿਆ ਕਿ ਮੈਂ ਇੱਕ ਬੜੀ ਰੋਂਗ ਇੰਡਸਟਰੀ ਦੇ ਵਿੱਚ ਹਾਂ ਜਿਹਨੂੰ ਤੁਸੀਂ ਨਾਂ ਦਿੱਤਾ ਇਟਸ ਅ ਬਿਜ਼ਨਸ ਕੈਂਸਰ। ਉਹਦੇ ਸਿੰਪਟਮਸ ਕੀ ਨੇ? ਇੱਧਰ ਸੰਡੇ ਹੈਗਾ, ਸ਼ਾਮ ਦੇ ਵਜੇ 3 ਤੂੰ ਹੋਏ ਸਵੇਰੇ ਕੰਮ ਤੇ ਜਾਣਾ, ਫਲਾਣਾ ਕੰਮ ਵੀ ਕਰਨ ਵਾਲਾ, ਆ ਵੀ ਕਰੂੰਗਾ, ਸੌਂ ਗੋਲੀ ਲਓ, ਬਲੱਡ ਪ੍ਰੈਸ਼ਰ ਵੱਧ ਗਿਆ। ਦੈਨ ਇਹ ਕੈਂਸਰ ਦੀਆਂ ਪਹਿਲੀਆਂ ਨਿਸ਼ਾਨੀਆਂ ਨੇ। ਬਿਜ਼ਨਸ ਦੇਣਾ ਇਜ਼ ਨਾਟ ਲਾਈਕ ਏ ਸੈਲਿੰਗ ਬਿਜ਼ਨਸ, ਅਸੀਂ ਉਹਦੀ ਲਾਈਫ ਦੇ ਵਿੱਚ ਇੱਕ ਐਡ ਵੈਲਿਊ ਕਰ ਰਹੇ ਹਾਂ। ਜੇ ਕਿਤੇ ਬਿਜ਼ਨਸ ਸਹੀ ਮਿਲ ਗਿਆ ਤਾਂ ਜ਼ਿੰਦਗੀ ਨਿਖਾਰ ਦਿੰਦਾ ਹੈ, ਤੇ ਜੇ ਕਿਤੇ ਗਲਤ ਬਿਜ਼ਨਸ ਮਿਲ ਗਿਆ ਤੇ ਜ਼ਿੰਦਗੀ ਤਬਾਹ ਵੀ ਕਰ ਦਿੰਦਾ ਹੈ। ਤੁਸੀਂ 500 ਤੋਂ ਵੱਧ ਬਿਜ਼ਨਸ ਸੈਲ ਕਰ ਚੁੱਕੇ ਹੋ। ਕੋਈ ਐਸੀ ਡੀਲ ਜਿਹੜੀ ਤੁਹਾਡੇ ਨਾਲ ਚਿਪਕੀ ਬੈਠੀ ਹੋਵੇ? ਹਰ ਡੀਲ ਮੈਨੂੰ ਸਿਖਾ ਕੇ ਜਾਂਦੀ ਆ। ਅਨਸਕਸੈਸਫੁਲ ਤਾਂ ਮੈਨੂੰ ਬਹੁਤ ਚੰਗੀ ਲੱਗਦੀ ਆ, ਕਿਉਂਕਿ ਉਹ ਪੋਲਿਸ਼ ਕਰਦੀ ਆ ਕਿ ਗਲਤੀਆਂ ਕਿੱਥੇ ਸੀ। ਅੱਜ ਦੀ ਡੇਟ ਸਾਡਾ 90% ਸਾਡਾ ਸਕਸੈਸ ਰੇਟ ਹੈਗਾ। ਆਈ ਨਿਊ ਦੈਟ ਡੇ 1 ਤੋਂ ਕਿ ਮੈਂ ਕੁਛ ਨਾ ਕੁਛ ਵੱਡਾ ਕਰੂੰਗਾ। ਜਦੋਂ BP ਦਾ ਪੰਪ ਆਉਂਦਾ ਜੋ 에ਅਰਪੋਰਟ ਤੋਂ ਨਿਕਲਦੇ ਆ, ਮੈਂ ਕਿਹਾ ਭਾਜੀ ਇਹੋ ਜਿਹੇ 5 ਲੈਣੇ ਆ। ਹੱਟੀਆਂ ਤੋਂ ਤਾਂ ਘਰ ਬਣ ਜਾਂਦੇ ਆ, ਘਰਾਂ ਤੋਂ ਹੱਟੀਆਂ ਨਹੀਂ ਬਣਦੀਆਂ। ਹੁਣ ਜਦੋਂ ਆਪਾਂ ਘਰ ਲੈਂਦੇ ਆ, ਉਹ ਇੱਕ ਲਾਇਬਿਲਿਟੀ ਬਣ ਜਾਂਦੀ ਆ। ਤੁਹਾਡੇ ਪੈਰ 'ਚ ਜੰਜੀਰ ਆਓ, ਚੂਜ਼ ਕਰੋ ਕਿ ਮੈਨੂੰ ਕਿਹੜੇ ਕੰਮ ਕਰਕੇ ਖੁਸ਼ੀ ਮਿਲਦੀ ਆ। ਜਿੱਦਣ ਤੁਹਾਡਾ ਪੈਸ਼ਨ ਤੁਹਾਡਾ ਪ੍ਰੋਫੈਸ਼ਨ ਬਣ ਗਿਆ, ਉਦੋਂ ਤੁਹਾਨੂੰ ਪੈਸਾ ਆਪਣੇ ਬਾਝੂ। ਇੱਕ ਕੁੜੀ ਹੈ ਜੀ, ਨਾਭੇ ਤੋਂ ਬਿਲੋਂਗ ਕਰਦੇ ਨੇ। ਅੱਜ ਤੋਂ 3 ਸਾਲ ਪਹਿਲਾਂ ਸਾਡਾ ਲਾਈਵ ਵੇਖਿਆ ਸੀ। ਅੱਜ ਉਹ ਕੁੜੀ ਲਗਭਗ 1.5 ਤੋਂ 2 ਮਿਲੀਅਨ ਦੀ ਟਰਨਓਵਰ ਕਰ ਰਹੀ। $5,000 ਦੇ ਵਿੱਚ ਬਿਜ਼ਨਸ ਸਟਾਰਟ ਕੀਤਾ ਉਹਨੇ। ਅੱਜ ਉਹਦੇ ਕੋਲ 32 ਤੋਂ ਵੱਧ ਸਟਾਫ ਕੰਮ ਕਰਦਾ ਪਿਆ। ਸ਼ਾਰਟਕਟ ਨਾ ਕਰੋ। ਅੱਜ ਪੈਸਾ, ਅੱਜ ਸ਼ੋਹਰਤ ਮਿਲ ਜੂਗੀ, ਜੋ ਬੀਜੋਗੇ ਉਹ ਵੱਢਣਾ ਪੈਣਾ। ਮਿਹਨਤ ਕਰੀ ਚੱਲੋ, ਅੱਜ ਨਹੀਂ ਤਾਂ ਕੱਲ ਮੰਜ਼ਿਲ ਮਿਲ ਜਾਂਦੀ ਆ। ਸਤਿ ਸ਼੍ਰੀ ਅਕਾਲ ਸੱਜਣੋ, ਮੇਰਾ ਨਾਮ ਪ੍ਰਭਜੋਤ ਸੰਧੂ ਤੇ ਮੈਂ SS ਡਾਇਰੀਜ਼ ਤੋਂ ਬਿਲੋਂਗ ਕਰਦਾ। ਤੁਸੀਂ ਇਹ ਡਾਇਲੌਗ ਬੜਾ ਸੁਣਿਆ ਹੋਣਾ, ਬੜਾ ਪਛਾਣ ਵੀ ਲਿਆ ਹੋਣਾ। ਭਲਾ ਕਿਹਦਾ ਡਾਇਲੌਗ ਹੈ ਇਹ? ਆ ਜਾਓ, ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਆ। ਮੇਰੇ ਵੱਡੇ ਵੀਰ ਅੱਜ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਵੈਲਕਮ ਟੂ ਦ ਪੋਡਕਾਸਟ। ਸੰਧੂ ਸਾਹਿਬ ਥੈਂਕ ਯੂ ਮੈਨੂੰ ਹੋਸਟ ਕਰਨ ਲਈ। ਪਰ ਇੱਕ ਗੱਲ ਦੱਸਦਾ, ਸਤਿ ਸ਼੍ਰੀ ਅਕਾਲ ਇੰਝ ਹੈ। ਸਤਿ ਸ਼੍ਰੀ ਅਕਾਲ ਸੱਜਣੋ, ਮੇਰਾ ਨਾਮ ਮੰਨਣ ਹੈ ਤੇ ਮੈਂ ਮੰਨਣ ਬਿਜ਼ਨਸ ਸੇਲਸ ਤੋਂ ਬਿਲੋਂਗ ਕਰਦਾ। ਵਾਹ ਜੀ ਵਾਹ, ਮੈਂ ਕਿਹਾ ਤੁਸੀਂ ਬਾਈ ਜੀ ਵੱਟ ਕੱਢਦੇ। ਥੈਂਕ ਯੂ ਭਾਜੀ ਮੈਨੂੰ ਟਾਈਮ ਦੇਣ ਵਾਸਤੇ, ਮੇਰੇ ਕੋਲ ਆਉਣ ਵਾਸਤੇ, ਮੇਰੇ ਨਾਲ ਗੱਲਾਂ ਕਰਨ ਵਾਸਤੇ। ਸਭ ਨੂੰ ਪਤਾ ਹੈ ਆਸਟ੍ਰੇਲੀਆ ਦੇ ਵਿੱਚ ਤੁਸੀਂ ਕੌਣ ਹੋ, ਰਾਈਟ? ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਸੀਂ ਕੌਣ ਹੋ ਤੇ ਕੀ ਕਰਦੇ ਹੋ? ਥੈਂਕ ਯੂ ਸੰਧੂ ਸਾਹਿਬ, ਮੈਨੂੰ ਤੁਸੀਂ ਉਹ ਟਾਈਮ ਦੇਣ ਵਾਸਤੇ ਤੁਹਾਡਾ ਵੀ ਤਹਿ ਦਿਲੋਂ ਥੈਂਕ ਯੂ ਕਰਦਾ। ਅਸੀਂ ਹੈਗੇ ਹਾਂ ਜੀ ਬਿਜ਼ਨਸ ਬ੍ਰੋਕਰ। ਇਹ ਥੋੜ੍ਹੀ ਜਿਹੀ ਜਿਹੜੀ ਇਹ ਲਾਈਨ ਹੈਗੀ ਆ ਬਿਟਵੀਨ ਜਿਹੜਾ ਸਾਡਾ ਲਾਇਸੈਂਸ ਹੈਗਾ, ਉਹ ਤਾਂ ਇੱਕ ਰੀਅਲ ਸਟੇਟ ਵਾਲਾ ਲਾਇਸੈਂਸ ਹੁੰਦਾ, ਪਰ ਇਹ ਤੋਂ ਉੱਤੇ ਇੱਕ ਲਾਇਸੈਂਸ ਹੋਰ ਹੁੰਦਾ ਜਿਹਨੂੰ ਅਸੀਂ ਬਿਜ਼ਨਸ ਬ੍ਰੋਕਰ ਕਹਿੰਦੇ ਹਾਂ, ਜਿੱਥੇ ਸਾਡਾ ਕੰਮ ਹੈਗਾ ਕਿ ਅਸੀਂ ਬਿਜ਼ਨਸ ਸੈੱਲ ਕਰਨੇ ਆ। ਅਸੀਂ ਰੀਅਲ ਸਟੇਟ ਵੀ ਸੈੱਲ ਕਰ ਸਕਦੇ ਹਾਂ, ਬਟ ਇੱਥੇ ਇੱਕ ਸਾਡਾ ਸਪੈਸ਼ਲਿਸਟ ਆ ਜਾਂਦੇ ਆ। ਅਸੀਂ ਆਏ ਨੇ ਬਿਜ਼ਨਸ ਸੈੱਲ ਕਰਨੇ, ਕਿਸੇ ਨੇ ਬਿਜ਼ਨਸ ਵੇਚਣਾ ਹੈ, ਉਹਦੀ 'ਚ ਅਸੀਂ ਇੱਕ ਹੈਲਪ ਕਰਦੇ ਹਾਂ ਲੋਕਾਂ ਦੀ। ਜਿਹੜਾ ਤੁਸੀਂ ਬ੍ਰੋਕਰ ਹੈ, ਬ੍ਰੋਕਿੰਗ ਦਾ ਕੰਮ ਕਰਦੇ ਹੋ, ਇਹਦੇ ਵਿੱਚ ਕੀ ਹੁੰਦਾ ਆ? ਥੋੜ੍ਹਾ ਡੇ ਟੂ ਡੇ ਕਿੱਦਾਂ ਦਿਖਦਾ ਆ? ਜੇ ਇਹ ਕਹਿੰਦੇ ਨੇ ਕਿ ਹਾਂਜੀ ਮੈਂ ਆਪਣਾ ਬਿਜ਼ਨਸ ਸੈੱਲ ਕਰਨਾ, ਹਾਂਜੀ, ਉੱਥੋਂ ਲੈ ਕੇ ਪੈਸੇ ਆਉਣ ਤੱਕ ਤੁਹਾਡੇ ਬੈਂਕ 'ਚ, ਮੈਨੂੰ ਉਹਦੇ ਸਿਸਟਮ ਬਾਰੇ ਥੋੜ੍ਹਾ ਸਮਝਾਓ। ਜਿਹੜਾ ਕੰਮ ਹੈਗਾ ਐਗਜ਼ੈਕਟਲੀ ਰੀਅਲ ਸਟੇਟ ਵਾਂਗੂ ਹੀ ਹੈਗਾ ਕਿ ਅਸੀਂ ਬਿਜ਼ਨਸ ਸਮਬਡੀ ਕਾਲ ਅਸ, ਜਾਂ ਅਸੀਂ ਕਿਸੇ ਬਿਜ਼ਨਸ ਕੋਲ ਜਾਂਦੇ ਹਾਂ ਕਿ ਤੁਸੀਂ ਬਿਜ਼ਨਸ ਸੈੱਲ ਕਰਨਾ ਹੈ, ਪ੍ਰੋਸੈਸ ਉਹੀ ਆ। ਅਤੇ ਉਹਦੇ ਵਿੱਚ ਜਿਹੜਾ ਡਿਫਰੈਂਸ਼ੀਏਟ ਕਰਦਾ ਹੈ ਬਿਟਵੀਨ ਰੀਅਲ ਸਟੇਟ ਐਂਡ ਬਿਜ਼ਨਸ ਬ੍ਰੋਕਰ ਦੇ ਹੈਗਾ ਕਿ ਸਾਡੇ ਡਾਕੂਮੈਂਟੇਸ਼ਨ ਬਹੁਤ ਆ ਇਨ ਟਰਮਸ ਆਫ ਕਿ ਜਦੋਂ ਅਸੀਂ ਬਿਜ਼ਨਸ ਲਿਸਟ ਕਰਨਾ ਹੈ, ਉਹ ਸਾਡਾ ਉਹਨਾਂ ਵੇਚਣ ਲੱਗਿਆ ਟਾਈਮ ਨਹੀਂ ਲੱਗਦਾ ਜਿੰਨਾਂ ਨੂੰ ਲਿਸਟ ਕਰਨ ਲੱਗਾ ਟਾਈਮ ਲੱਗਦਾ। ਬਿਕੋਜ਼ ਉਹ 'ਚ ਇੰਨੇ ਜ਼ਿਆਦਾ ਡਾਕੂਮੈਂਟੇਸ਼ਨ ਹੁੰਦੇ ਆ। ਉਹ ਡਾਕੂਮੈਂਟੇਸ਼ਨ 1 ਸਾਲ ਦੀ ਨਹੀਂ ਹੈਗੀ, ਉਹ 3-3 ਸਾਲਾਂ ਦਾ ਰਿਕਾਰਡ ਹੁੰਦਾ, 4-4 ਸਾਲਾਂ ਦਾ ਰਿਕਾਰਡ ਹੁੰਦਾ। ਉਹ ਬਿਜ਼ਨਸ ਦੀ ਇਕੱਲੀ ਸੇਲ ਦਾ ਰਿਕਾਰਡ ਨਹੀਂ ਹੁੰਦਾ, ਉਹਦੇ ਵਿੱਚ ਲੀਗਲ ਡਾਕੂਮੈਂਟੇਸ਼ਨ ਵੀ ਆਉਂਦੇ ਆ, ਜਿਵੇਂ ਲੀਜ਼ ਹੋ ਗਈਆਂ ਜੀ। ਉਹ ਤੋਂ ਬਾਅਦ ਲੀਜ਼ ਦੇ ਅੰਦਰ ਵੀ ਚੀਜ਼ਾਂ ਆਉਂਦੀਆਂ ਨੇ। ਲੀਜ਼ ਇੱਕ ਬੰਦੇ ਕੋਲ ਹੈਗੀ ਸੀ, ਉਹ ਦੂਜੇ ਕੋਲ ਟਰਾਂਸਫਰ ਹੋ ਗਈ, ਦੂਜੇ ਕੋਲ ਤੀਜੇ ਕੋਲ ਟਰਾਂਸਫਰ ਹੋ ਗਈ। ਉਹ ਤੋਂ ਬਾਅਦ ਇੱਕ ਹੋਰ ਚੀਜ਼ ਆਉਂਦੀ ਲੀਜ਼ ਦੇ ਵਿੱਚ, ਇਹ ਲੀਜ਼ ਐਂਡ ਕਦੋਂ ਹੋ ਰਹੀ ਆ। ਉਹ ਸਾਨੂੰ ਡਾਕੂਮੈਂਟੇਸ਼ਨ ਪੜ੍ਹਨੇ ਪੈਂਦੇ ਆ, ਫਾਈਨੈਂਸ਼ੀਅਲ ਸਾਨੂੰ ਐਨਾਲਿਸਿਸ ਕਰਨੇ ਪੈਂਦੇ ਆ। ਅਤੇ 2026 ਦਾ ਕਿਵੇਂ ਫਾਈਨੈਂਸ਼ੀਅਲ ਰਿਹਾ, 24 ਦਾ ਕਿਵੇਂ ਰਿਹਾ, 23 ਦਾ ਕਿਵੇਂ ਰਿਹਾ, ਬਿਜ਼ਨਸ ਦਾ ਟਰੈਂਡ ਕਿਵੇਂ ਚੱਲ ਰਿਹਾ ਹੈ। ਉਸ ਤੋਂ ਬਾਅਦ ਸਾਨੂੰ ਜਿਹੜਾ ਬਿਜ਼ਨਸ ਦੇ ਮਾਰਕੀਟ ਐਨਾਲਿਸਿਸ ਹੁੰਦੇ ਆ ਕਿ ਜਿਹੜੀ ਇੰਡਸਟਰੀ ਥੱਲੇ ਜਾ ਰਹੀ ਕਿ ਤਾਂ ਜਾ ਰਹੀ ਆ, ਸਾਨੂੰ ਉਹ ਵੀ ਐਨਾਲਿਸਿਸ ਕਰਨੇ ਪੈਂਦੇ ਆ। ਫਿਰ ਉਸ ਤੋਂ ਬਾਅਦ ਜਿਹੜਾ ਨਵਾਂ ਹੈਗਾ ਕੰਮ ਕਿ ਜਿਹੜੇ ਨੰਬਰ ਕਹੇ ਗਏ ਨੇ ਨਾ, ਆਪਾਂ ਬੋਲਦੇ ਹਾਂ ਕਿ ਕੋਈ ਕਹਿੰਦਾ ਮੇਰੇ ਬਿਜ਼ਨਸ ਦੀ ਇੰਨਾ ਵੱਡਾ ਟਰਨਓਵਰ ਹੈ, ਉਹ ਕਿਹਾ ਗਿਆ ਕਿ ਉਹ ਵਾਕਿਆ ਉਹ ਨੰਬਰਾਂ ਉਹ ਕਾਗਜ਼ਾਂ 'ਤੇ ਹੈਗਾ, ਉਹਨੂੰ ਮੈਚ ਕਰਨਾ। ਫਿਰ ਉਹ ਕੀ ਟੈਕਸ ਰਿਟਰਨਾਂ 'ਤੇ ਹੈਗਾ,
ਫਿਰ ਉਹਨੂੰ ਮੈਚ ਕਰਨਾ। ਉਹ ਕਈ ਚੀਜ਼ਾਂ ਸਾਨੂੰ ਬਿਫੋਰ ਵੀ ਲਿਸਟਡ ਦਾ ਬਿਜ਼ਨਸ ਸਾਡਾ ਘੱਟੋ ਘੱਟ 4-5 ਮਹੀਨਿਆਂ ਦਾ ਸਾਡਾ ਜਹਿਦ ਰਹਿੰਦੀ ਆ ਉਸ ਵੈਂਡਰ ਦੇ ਨਾਲ ਜਿਸ ਬੰਦੇ ਨੇ ਬਿਜ਼ਨਸ ਸਾਨੂੰ ਸੈੱਲ ਕਰਨਾ ਹੈ। ਫਿਰ ਉਹ ਬਿਜ਼ਨਸ ਅਸੀਂ ਉਹਨੂੰ ਸਾਰੇ ਡਾਕੂਮੈਂਟੇਸ਼ਨ ਇਕੱਠੇ ਕਰਦੇ ਹਾਂ, ਉਹ ਟੀਮ ਹੈਗੀ ਆ, ਫਿਰ ਉਹਦੀ ਅਸੀਂ ਅਪਰੇਜ਼ਲ ਕਰਦੇ ਹਾਂ। ਅਪਰੇਜ਼ਲ ਇੱਕ ਬਹੁਤ ਵੱਡਾ ਚੈਲੰਜ ਸਾਡੇ ਵਾਸਤੇ ਹੈਗਾ ਕਿ ਸਾਡੇ ਜਿਹੜੇ ਬਿਜ਼ਨਸ ਦੇ ਅਪਰੇਜ਼ਲ ਹੈਗੇ ਆ, ਜਿਵੇਂ ਤੁਸੀਂ ਰੀਅਲ ਏਸਟੇਟ ਦਾ ਬਿਜ਼ਨਸ ਤੁਸੀਂ ਅਪਰੇਜ਼ਲ ਕਰਦੇ ਹੋ, ਕੋਈ ਘਰ ਕਰਦੇ ਹੋ, ਤੁਹਾਨੂੰ ਕੰਪੈਰੀਜ਼ਨ ਸੇਲਸ ਮਿਲਦੀਆਂ ਨੇ। ਸਾਡੇ 'ਚ ਜਿਹੜਾ ਬਿਜ਼ਨਸ ਸੇਲਸ ਹੈਗਾ ਇਹ 'ਚ ਕੰਪੈਰੀਜ਼ਨ ਸੇਲਸ ਨਹੀਂ ਹੈਗੀਆਂ। ਯੂ ਹੈਵ ਟੂ ਬੀ ਗੋ ਯੂਰ ਓਨ ਸਟੱਡੀ, ਯੂ ਹੈਵ ਓਨ ਡਿਲੀਜੈਂਸੀ, ਉਹਦੇ ਬੇਸਿਸ 'ਤੇ ਤੁਸੀਂ ਅਪਰੇਜ਼ਲ ਕਰਦੇ ਹੋ। ਅਤੇ ਅਪਰੇਜ਼ਲ ਹੋਣੀ ਵੀ ਐਕੂਰੇਟ ਚਾਹੀਦੀ ਆ। ਉਹਦੇ ਲਈ ਤੁਹਾਨੂੰ ਆਪਣਾ ਇੱਕ ਲਾਇਸੈਂਸ, ਹੋਰ ਲਾਇਸੈਂਸ ਵੀ ਹੈਗਾ ਜਿਹਦੇ 'ਚ ਬਿਜ਼ਨਸ ਵੈਲੂਏਸ਼ਨ ਹੁੰਦੀ ਆ, ਉਹ ਲਾਇਸੈਂਸ ਵੀ ਹੋਣਾ ਚਾਹੀਦਾ। ਉਹਦੇ ਲਈ ਵੈਲੂਏਸ਼ਨ ਕਰਨ ਵਾਸਤੇ ਵੈਲੂਏਸ਼ਨ ਕਰਦੇ ਹਾਂ। ਫਿਰ ਅਸੀਂ ਅਗੇਨ ਵੈਂਡਰ ਨਾਲ ਨੈਗੋਸ਼ੀਏਟ ਕਰਦੇ ਹਾਂ ਟਰਮਸ ਆਫ ਕਿੰਨਾ ਟਾਈਮ ਲੱਗੂਗਾ ਬਿਜ਼ਨਸ ਸੈੱਲ ਕਰਨ ਲੱਗੇ ਹਾਂ, ਜਾਂ ਉਸ ਤੋਂ ਬਾਅਦ ਉਹ ਸਾਡੇ ਕੀ ਚਾਰਜਿਸ ਹੋਣਗੇ, ਕਮਿਸ਼ਨਸ ਕੀ ਚਾਰਜਿਸ ਹੋਣਗੇ। ਫਿਰ ਉਹਨੂੰ ਅਸੀਂ ਮਾਰਕੀਟ 'ਚ ਲੈ ਕੇ ਜਾਂਦੇ ਹਾਂ, ਉਹਦੀ ਸੈੱਲ ਕਰਦੇ ਹਾਂ। ਉਹ ਮਾਰਕੀਟ 'ਚ ਲੈ ਕੇ ਜਾਣਾ ਬਹੁਤ ਵੱਡਾ ਇੱਕ ਚੈਲੰਜ ਹੈਗਾ, ਬਿਕੋਜ਼ ਇੱਕ ਜਿਵੇਂ ਰੀਅਲ ਏਸਟੇਟ ਹੈਗਾ, ਮੈਂ ਉਹਨੂੰ ਥੋੜ੍ਹਾ ਕੰਪੈਰੀਜ਼ਨ ਕਰਦਾ, 2 ਜਾਂ 3 ਵੈਬਸਾਈਟਾਂ ਉਹਦੇ 'ਤੇ ਤੁਸੀਂ ਲਿਸਟ ਕਰ ਦਿਓ। ਸਾਡੇ ਵਿੱਚ ਕੀ ਹੈਗਾ ਕਿ ਅਸੀਂ ਇਹਨੂੰ 8-9 ਵੈਬਸਾਈਟਾਂ 'ਤੇ ਲਿਸਟ ਕਰਨਾ ਹੁੰਦਾ, ਤਾਂ ਹਰ ਇੱਕ ਵੈਬਸਾਈਟ ਦਾ ਐਲਗੋਰਿਦਮ ਅਲੱਗ ਹੈਗਾ। ਉਹਨੂੰ ਸਟੱਡੀ ਕਰਨਾ ਪੈਂਦਾ, ਕਿਹੜਾ ਟਰੈਂਡ ਚੱਲ ਰਿਹਾ ਉੱਥੇ, ਕਿਹੜਾ ਟਰੈਂਡ ਉੱਥੇ ਚੱਲ ਰਿਹਾ, ਉਹਨੂੰ ਕਿਵੇਂ ਅਸੀਂ ਲੇਆਊਟ ਕਰਨਾ। ਉਸ ਤੋਂ ਬਾਅਦ ਜੀ ਜਿਹੜਾ ਅਸੀਂ ਲਿਸਟ ਕਰਦੇ ਹਾਂ, ਫਿਰ ਬਾਇਰਾਂ ਦੀ ਇਨਕੁਆਇਰੀ ਆਉਂਦੀ ਆ, ਫਿਰ ਬਾਇਰਾਂ ਦਾ ਫਿਰ ਉਹ ਸਾਡਾ ਰਹਿੰਦਾ ਤੁਸੀਂ ਸਾਨੂੰ ਆਹ ਨੰਬਰ ਕਹੇ, ਆਹ ਨੰਬਰ ਇਹਦੇ ਨਾਲ ਮੈਚ ਨਹੀਂ ਕਰਦੇ, ਇਹਦੇ ਨਾਲ ਕਰਦੇ। ਉਹਦੇ 'ਚ ਬਹੁਤ ਲੰਬਾ ਟਾਈਮ ਚੱਲਦਾ। ਫਿਰ ਜਦੋਂ ਕਿਤੇ ਇੱਕ ਟੇਬਲ 'ਤੇ ਕਾਮਨ 'ਤੇ ਆਉਣੇ ਆ, ਅਤੇ ਫਿਰ ਅਸੀਂ ਉਹਨੂੰ ਜਾ ਕੇ ਉਹਨੂੰ ਇੱਕ ਆਫਰ ਆਉਂਦੀ ਆ, ਫਿਰ ਕੰਟਰੈਕਟ ਆਫ ਸੇਲ ਬਣਦਾ, ਟਰਾਂਸਫਰ ਆਫ ਲੀਜ਼ ਹੁੰਦੀ ਆ, ਵੈਂਡਰ ਦਾ ਇਹਦੇ ਸਾਡੇ ਜਿਹੜੀ ਸੈਟਲਮੈਂਟ ਹੁੰਦੀ ਆ ਬਹੁਤ ਕੰਪਲੀਕੇਟਡ ਹੁੰਦੀ ਆ। ਇੱਕ ਹੁੰਦਾ ਲਾਇਰ ਜਿਹੜਾ ਬਾਇਰ ਨੂੰ ਰਿਪਰੈਜ਼ੈਂਟ ਕਰ ਰਿਹਾ ਹੁੰਦਾ, ਇੱਕ ਲਾਇਰ ਹੁੰਦਾ ਜੋ ਵੈਂਡਰ ਨੂੰ ਰਿਪਰੈਜ਼ੈਂਟ ਕਰ ਰਿਹਾ ਹੁੰਦਾ, ਇੱਕ ਲਾਇਰ ਉਹ ਹੁੰਦਾ ਜੋ ਲੈਂਡਲੋਰਡ ਨੂੰ ਰਿਪਰੈਜ਼ੈਂਟ ਕਰ ਰਿਹਾ ਹੁੰਦਾ, ਅਤੇ ਇੱਕ ਵਾਰੀ ਕਈ ਵਾਰ ਉਹ ਹੁੰਦਾ ਜਿਹਦੇ 'ਚ ਫਰੈਂਚਾਈਜ਼ੀ ਨੂੰ ਵੀ ਰਿਪਰੈਜ਼ੈਂਟ ਕਰ ਰਿਹਾ ਹੁੰਦਾ। 4-5 ਲਾਇਰਾਂ ਦੇ ਵਿੱਚ ਸਾਡੀ ਗੇਮ ਖੇਡੀ ਜਾਂਦੀ ਆ। ਫਿਰ ਉਹ ਹਰ ਇੱਕ ਲਾਇਰ ਨੂੰ ਪੁਸ਼ ਕਰਨਾ ਕਿ ਸੈਟਲਮੈਂਟ ਕੋਲੇ ਆ ਰਹੀ ਹੈ, ਇਹਨੂੰ ਕਰ। ਉਹ ਤੋਂ ਹੋਰ ਵੀ ਇੱਕ ਚੈਲੰਜਸ ਹੁੰਦੇ ਨੇ। ਜੋ ਲੀਜ਼ ਟਰਾਂਸਫਰ ਹੁੰਦੀ ਆ, ਉਦੋਂ ਜਿਹੜਾ ਬਾਇਰ ਹੁੰਦਾ ਕੀ ਉਹ ਕੁਆਲੀਫਾਈ ਕਰਦਾ ਲੀਜ਼ਲੀ, ਉਹ ਇੱਕ ਬਿਜ਼ਨਸ ਜਿਹੜਾ ਹੁੰਦਾ ਪਲਾਨ ਹੁੰਦਾ ਉਹ ਦੇਣਾ ਪੈਂਦਾ ਵੈਂਡਰ ਨੂੰ। ਫਿਰ ਜਿਹੜੀ ਫਰੈਂਚਾਈਜ਼ੀ ਹੁੰਦੀ ਆ ਉਹਦੇ ਤੋਂ ਵੀ ਅਪਰੂਵਲ ਕਰਾਉਣਾ ਪੈਂਦਾ ਕਿ ਇਹ ਜਿਹੜਾ ਨਵਾਂ ਬਾਇਰ ਆ ਰਿਹਾ ਕੀ ਇਹ ਬਿਜ਼ਨਸ ਨੂੰ ਚਲਾ ਪਾਊਗਾ। ਵੀ ਮੀਨ ਇੱਕ ਬਿਜ਼ਨਸ ਨੂੰ ਸਟਾਰਟ ਜਿੱਥੋਂ ਕਰੀਏ ਅਸੀਂ, ਵੀ ਲੈਟਸ ਸੀ ਸਾਡਾ ਪਹਿਲੀ ਵਾਰ ਸਾਨੂੰ ਵੈਂਡਰ ਕਹਿੰਦਾ ਵੇਚਣਾ ਚਾਹੁੰਦੇ ਆ, ਅਤੇ ਜਦੋਂ ਅਸੀਂ ਵੇਚ ਕੇ ਜਿਹਨੂੰ ਕਹਿੰਦੇ ਪੈਸੇ ਜੇਬ 'ਚ ਪਾਉਣੇ, ਉਹ ਲਗਭਗ 1.5 ਸਾਲ ਤੋਂ ਲੈ ਕੇ 2 ਸਾਲ ਦੀ ਐਕਸਰਸਾਈਜ਼ ਹੁੰਦੀ ਆ। ਵਾਓ, ਹਾਂ, ਐਡਾ ਲੰਮਾ ਪ੍ਰੋਸੈਸ ਆ ਸਾਡਾ ਟੂ ਬਿਜ਼ਨਸ ਨੂੰ ਸੈੱਲ ਕਰਨ ਲੱਗਿਆ। 1.5 ਸਾਲ ਲੱਗ ਜਾਂਦਾ ਹੈ। ਇਹ ਨੋਰਮਲ ਪ੍ਰੋਸੈਸ ਆ। ਹਾਂਜੀ, ਹਾਂ, ਨੋਰਮਲ ਪ੍ਰੋਸੈਸ ਹੈ। ਕਈ ਵਾਰ 2-2 ਸਾਲ ਵੀ ਹੋ ਜਾਂਦੇ ਆ। ਇੱਕ ਬਿਜ਼ਨਸ ਆ ਹਜੇ ਤੱਕ 3 ਸਾਲ ਹੋ ਗਏ, ਸਾਡੀ ਹਜੇ ਤੱਕ ਸੈਟਲਮੈਂਟ ਨਹੀਂ ਹੋਈ। ਵਾਓ, ਇੰਨਾ ਪੇਸ਼ੈਂਸ ਕਿੱਥੋਂ ਆਉਂਦਾ ਹੈ ਫਿਰ? ਇਸ ਨੂੰ ਬਿਜ਼ਨਸ ਬ੍ਰੋਕਰ ਕਹਿੰਦੇ ਆ ਜੀ। ਇਹ ਪੇਸ਼ੈਂਸ ਦੀ ਗੇਮ ਆ, ਬੜੀ ਪ੍ਰੋਫੈਸ਼ਨਲਿਜ਼ਮ ਗੇਮ ਹੈਗੀ ਆ। ਸੀਮ ਲਾ ਕੇ ਇਹ ਜਿਹੜੀ ਗੇਮ ਹੈਗੀ ਆ, ਲੱਗਦਾ ਕਿ ਬਿਜ਼ਨਸ ਸੈੱਲ ਕਰਤਾ, ਨਹੀਂ। ਇਹ 'ਚ ਬਹੁਤ ਵੱਡੀਆਂ ਸਾਨੂੰ ਡਾਕੂਮੈਂਟੇਸ਼ਨ ਜਿਹੜੇ ਹੈਗੇ ਆ ਉਹ ਪਹਿਲਾਂ ਤਾਂ ਸਮਝਣੇ। ਹਰ ਬਿਜ਼ਨਸ ਦੂਜੇ ਬਿਜ਼ਨਸ ਨਾਲੋਂ ਅਲੱਗ ਆ। ਈਵਨ ਦੋ ਇੱਕ ਕੈਫੇ ਆ, ਇੱਕ ਕੈਫੇ ਦੂਜੇ ਕੈਫੇ ਨਾਲ ਮੈਚ ਨਹੀਂ ਕਰਦਾ। ਉਹਦੇ ਨੰਬਰ, ਉਹਦੇ ਸਰਕਮਸਟਾਂਸਿਸ, ਉਹਦੇ ਲੀਜ਼, ਉਹਦਾ ਸਟਾਫ ਮੈਚ ਨਹੀਂ ਕਰਦਾ। ਇੱਕ ਸੁਪਰ ਮਾਰਕੀਟ ਨਾਲ ਦੂਜੀ ਸੁਪਰ ਮਾਰਕੀਟ ਮੈਚ ਨਹੀਂ ਕਰਦੀ। ਇੱਕ ਬੋਟਲ ਸ਼ਾਪ ਦੇ ਨਾਲ ਦੂਜੀ ਬੋਟਲ ਸ਼ਾਪ ਮੈਚ ਨਹੀਂ ਕਰਦੀ। ਉਹਦੇ ਹਰ ਚੀਜ਼ ਡਿਫਰੈਂਟ ਆ। ਜਿਵੇਂ ਇਨਸਾਨ ਡਿਫਰੈਂਟ ਆ ਨਾ, ਉਵੇਂ ਬਿਜ਼ਨਸ ਵੀ ਡਿਫਰੈਂਟ ਆ, ਈਵਨ ਤੋਂ ਸੇਮ ਇੰਡਸਟਰੀ ਤੋਂ ਬਿਲੋਂਗ ਕਰਦਾ। ਇਸ ਕਰਕੇ ਸਾਡੇ ਜਿਹੜੀ ਗੇਮ ਹੈਗੀ ਆ ਉਹ 'ਚ ਚਾਹੀਦੀ ਤੁਹਾਨੂੰ ਨੌਲੇਜ, ਕਿ ਤੁਹਾਨੂੰ ਇੰਡਸਟਰੀ ਦੀ ਨੌਲੇਜ ਹੋਣੀ ਚਾਹੀਦੀ ਹੈ। ਤੁਹਾਨੂੰ ਡਾਕੂਮੈਂਟੇਸ਼ਨ ਉੱਤੇ ਤੁਹਾਡੀ ਗ੍ਰਿਪ ਹੋਣੀ ਚਾਹੀਦੀ ਆ, ਕਿ ਜਿਹੜਾ ਤੁਹਾਡਾ ਡਾਕੂਮੈਂਟੇਸ਼ਨ ਉੱਤੇ ਤੁਹਾਡਾ ਗ੍ਰਿਪ ਆ ਨਾ, ਕਿ ਵੈਂਡਰ ਕਹਿ ਕੀ ਰਿਹਾ, ਬਿਜ਼ਨਸ ਹੈ ਕੀ ਜੀ, ਉਹਨੂੰ ਅਸੀਂ ਕੀ ਸਮਝ ਰਹੇ ਹਾਂ ਜੀ, ਅਸੀਂ ਅਗਲੇ ਕਿਸੇ ਨੂੰ ਸਮਝਾ ਕੀ ਰਹੇ ਹਾਂ। ਹੁਣ ਇੱਕ ਬਾਇਰ ਹੈ, ਉਹਦੇ ਮਗਰ ਉਹਦੀ ਸਾਰੀ ਫੈਮਿਲੀ ਹੁੰਦੀ ਆ। ਉਹ ਤੁਹਾਨੂੰ ਤੁਸੀਂ ਬਾਇਰ ਨੂੰ ਸਮਝਾਤਾ, ਬਾਇਰ ਨੇ ਘਰੇ ਜਾ ਕੇ ਸਮਝਾਉਣਾ ਹੈ, ਫਿਰ ਉਹਨੇ ਆਪਣੇ ਅਕਾਊਂਟੈਂਟ ਕੋਲ ਲੈ ਕੇ ਜਾਣਾ ਹੈ, ਫਿਰ ਅਕਾਊਂਟੈਂਟ ਨੇ ਸਮਝਣਾ ਹੈ। ਅਤੇ ਜੇ ਕਿਤੇ ਵੀ ਮਾੜੀ ਜਿਹੀ ਵੀ ਕਿਤੇ ਲੂਪ ਰਹਿ ਗਿਆ ਨਾ, ਮਾੜਾ ਜਿਹਾ ਵੀ ਕਿਤੇ ਹੋਲਡ ਰਹਿ ਗਿਆ ਨਾ, ਤੁਸੀਂ ਜੋ ਬਣਾ ਕੇ ਲੈ ਕੇ ਆਏ ਨਾ, ਜਿਹਨੂੰ ਸੈਲਿੰਗ ਪਿਚ ਕਹਿੰਦੇ ਹੋ, ਇਹ ਸਾਡੇ ਕੰਮ ਹੀ ਨਹੀਂ ਕਰਦੀ ਜੀ। ਸਾਡੇ ਤਾਂ ਕੰਮ ਕਰਦੀ ਹੈ ਕਿ ਅਗਲਾ ਬੰਦਾ ਕੀ ਕਹਿ ਰਿਹਾ, ਪਹਿਲਾਂ ਬਾਇਰ ਨੂੰ ਸਮਝਣਾ ਕਿ ਬਾਇਰ ਨੂੰ ਚਾਹੀਦਾ ਕੀ ਆ, ਵਾਟ ਹੀ ਲੁਕਿੰਗ ਫੋਰ, ਕਿ ਜੋ ਬਾਇਰ ਮੰਗ ਰਿਹਾ ਕਿ ਇਹ ਬਿਜ਼ਨਸ ਉਹਦੇ ਲਈ ਸਟੈਂਡ ਅਲੋਨ ਕਰ ਰਿਹਾ, ਉਹਦੇ ਨਾਲ ਖੜਾ ਕਰ ਰਿਹਾ, ਉਹਦੀ ਜੋ ਰਿਕੁਆਇਰਮੈਂਟ ਹੈਗੀ ਆ ਉਹਦੇ ਨਾਲ ਮੈਚ ਕਰ ਰਿਹਾ। ਇੱਕ ਜ਼ਿੰਦਗੀ ਅਸੀਂ ਕਿਸੇ ਨੂੰ ਅਸੀਂ ਬਿਜ਼ਨਸ ਦੇਣਾ, ਇਜ਼ ਨਾਟ ਲਾਈਕ ਏ ਸੈਲਿੰਗ ਬਿਜ਼ਨਸ, ਅਸੀਂ ਉਹਦੀ ਲਾਈਫ ਦੇ ਵਿੱਚ ਇੱਕ ਐਡ ਵੈਲਿਊ ਕਰ ਰਹੇ ਹਾਂ, ਅਤੇ ਮੇਕ ਸ਼ੋਰ ਉਹ ਵੈਲਿਊ ਐਡ ਹੋਵੇ। ਬਹੁਤ ਵੱਡਾ ਇਮੋਸ਼ਨਲ ਪੱਤਾ ਹੈਗਾ। ਜੇ ਕਿਤੇ ਬਿਜ਼ਨਸ ਸਹੀ ਮਿਲ ਗਿਆ ਤਾਂ ਜ਼ਿੰਦਗੀ ਨਿਖਾਰ ਦਿੰਦਾ ਹੈ, ਅਤੇ ਜੇ ਕਿਤੇ ਗਲਤ ਬਿਜ਼ਨਸ ਮਿਲ ਗਿਆ ਤਾਂ ਜ਼ਿੰਦਗੀ ਤਬਾਹ ਵੀ ਕਰ ਦਿੰਦਾ।
ਇਹ ਦੋਵੇਂ ਪਾਸੋਂ ਚੱਲਦਾ। ਇਸ ਕਰਕੇ ਸਾਡੀ ਜਿਹੜੀ ਜੌਬ ਹੈਗੀ ਪੇਸ਼ੈਂਸਫੁਲੀ ਹੈਗੀ ਆ, ਪ੍ਰੋਫੈਸ਼ਨਲਿਜ਼ਮ ਹੈਗਾ। ਉਹ ਤੋਂ ਬਾਅਦ ਜਿਹੜਾ ਸਾਡਾ ਹੈਗਾ ਕਿ ਅਸੀਂ ਮੇਕ ਸ਼ੋਰ ਜਿਹਨੂੰ ਅਸੀਂ ਬਿਜ਼ਨਸ ਦੇ ਰਹੇ ਹਾਂ ਯਾਰ ਉਹਦੀ ਲਾਈਫ ਦੇ ਵਿੱਚ ਵੈਲਿਊ ਐਡ ਕਰੇ। ਇਹ ਬਹੁਤ ਵੱਡਾ ਇਮੋਸ਼ਨਲ ਚੀਜ਼ ਹੈਗੀ ਹੈ। ਤੁਸੀਂ ਇੱਕ ਟਰਮ ਕਹਿ ਲਈ ਵੈਂਡਰ ਤੇ ਬਾਇਰ, ਹਾਂਜੀ, ਆਪਣੇ ਪੰਜਾਬੀ ਬੰਦੇ ਇਹਨਾਂ ਨੂੰ ਪਲੀਜ਼ ਥੋੜਾ ਜਿਹਾ 2 ਸ਼ਬਦਾਂ ਵਿੱਚ ਪੰਜਾਬੀ 'ਚ ਐਕਸਪਲੇਨ ਕਰ ਦਿਓ, ਵੈਂਡਰ ਕੀ ਹੁੰਦਾ, ਬਾਇਰ ਕੀ ਹੁੰਦਾ। ਵੈਂਡਰ ਹੁੰਦਾ ਜੀ ਜਿਹੜਾ ਬੰਦਾ ਬਿਜ਼ਨਸ ਵੇਚ ਰਿਹਾ, ਓਕੇ, ਤੇ ਬਾਇਰ ਜਿਹੜਾ ਬੰਦਾ ਬਿਜ਼ਨਸ ਬਾਏ ਕਰ ਰਿਹਾ। ਹਾਂਜੀ, ਇਹ 2 ਟਰਮਾਂ ਹੁੰਦੀਆਂ ਜੋ ਸੈੱਲ ਕਰਨ ਵਾਲਾ ਵੈਂਡਰ ਹੈ। ਜੀ ਜੀ। ਜਦੋਂ ਤੁਸੀਂ ਗੱਲ ਕਹੀ ਨਾ ਕਿ ਕੋਈ ਬਿਜ਼ਨਸ ਸੈੱਲ ਕਰਦਾ ਤੁਹਾਡੇ ਕੋਲ ਆਉਂਦਾ ਆ, ਰਾਈਟ, ਉਹ ਵੈਂਡਰ ਨੂੰ ਹਰੇਕ ਆਪਣਾ ਜਿਹੜਾ ਬਿਜ਼ਨਸ ਇੱਕ ਬੱਚੇ ਵਾਂਗ ਹੈ। ਬੱਚਾ ਹਰੇਕ ਆਪਣੇ ਆਪ ਨੂੰ ਪਿਆਰਾ ਲੱਗਦਾ ਹੀ ਲੱਗਦਾ। ਉਹਨੇ ਕਹਿਣਾ ਹੀ ਕਹਿਣਾ ਹੈ ਕਿ ਮੇਰੇ ਇਹ ਬਿਜ਼ਨਸ ਦਾ ਰੇਟ ਇਹ ਹੈ। ਵੈਨ ਯੂ ਸੈਡ ਟੂ ਮੀ ਕਿ ਜਿਹੜਾ ਮਾਰਕੀਟ ਦੇ ਵਿੱਚ ਪ੍ਰਾਈਸ ਹੈ ਨਾ, ਉਹ ਬੜਾ ਡਿਫਰੈਂਟ ਆ। ਹਾਂਜੀ, ਜਿਹੜਾ ਮਾਰਕੀਟ ਦੀ ਐਕਸਪੈਕਟੇਸ਼ਨਸ ਬੜੇ ਡਿਫਰੈਂਟ ਆ। ਸੇਮ ਬੋਟਲ ਸ਼ਾਪ ਇਨ ਟੂਰਕ ਐਂਡ ਸੇਮ ਬੋਟਲ ਸ਼ਾਪ ਇਨ ਫਰੈਂਕਸਟਨ ਇਜ਼ ਗੋਣਾ ਬੀ ਅ ਡਿਫਰੈਂਟ ਡੀਲ। ਬਿਲਕੁਲ ਜੀ। ਉਹ ਸਮਝਾਉਣਾ ਕਿਸੇ ਨੂੰ, ਇਹ ਤੁਹਾਡੀ ਜੌਬ ਆ। ਬਿਲਕੁਲ ਜੀ। ਹਾਂਜੀ, ਕਿੰਨੀ ਕੁ ਸੌਖੀ ਤੇ ਕਿੰਨੀ ਕੁ ਔਖੀ ਹੈ ਇਹ ਹੈ ਜੀ ਸਾਈਕੋਲੋਜੀ ਆ। ਇਹ ਤੁਸੀਂ ਬਾਇਰ, ਜਦੋਂ ਸਾਡੇ ਕੋਲ ਕੋਈ ਬਾਇਰ ਇਨਕੁਆਇਰੀ ਕਰਦਾ ਤੇ ਸਾਡਾ ਜਿਹੜੇ ਸਾਡੀਆਂ ਸਟੱਡੀਆਂ ਬਿਜ਼ਨਸ ਵੇਚਣ ਤੇ ਨਹੀਂ ਹੁੰਦੀਆਂ। ਸਾਡੀਆਂ ਹੁੰਦੀਆਂ ਕਿ ਬਾਇਰ ਕੀ ਚਾਹ ਰਿਹਾ, ਬਾਇਰ ਨੂੰ ਚਾਹੀਦਾ ਕੀ ਆ, what is the agenda behind it, what the motive of the buying the business, ਸੋਲਵ ਕੀ ਕਰਨਾ ਚਾਹੁੰਦਾ ਜੀ। ਕੀ ਉਹ ਬਿਜ਼ਨਸ ਜਿਹੜਾ ਬਾਏ ਕਰਕੇ ਉਹ ਬਿਜ਼ਨਸ ਆਪ ਰਨ ਕਰਨਾ ਚਾਹੁੰਦਾ ਜੀ, ਕੀ ਉਹ ਬਿਜ਼ਨਸ ਸੈਮੀ ਮੈਨੇਜਮੈਂਟ ਚਲਾਉਣਾ ਚਾਹੁੰਦਾ ਜਾਂ ਫੁੱਲੀ ਮੈਨੇਜਮੈਂਟ ਚਲਾਉਣਾ ਚਾਹੁੰਦਾ। ਉਹਨੇ ਬਿਜ਼ਨਸ ਇੱਕ ਪਰਪਸ ਕੀ ਉਹਦਾ, ਸਾਨੂੰ ਪਰਪਸ ਸਮਝ ਕੇ ਸਾਨੂੰ ਬਿਜ਼ਨਸ ਦੱਸਣਾ ਪੈਂਦਾ ਕਿ ਇਹ ਬਿਜ਼ਨਸ ਤੇਰੇ ਫਿੱਟ ਆਊਗਾ ਕਿ ਨਹੀਂ ਆਊਗਾ। ਇਹ ਬਹੁਤ ਵੱਡੀ ਇੱਕ ਸਾਈਕੋਲੋਜੀ ਹੈਗੀ ਆ ਤੇ ਬਾਇਰ ਨੂੰ ਸਮਝਣਾ, ਤੇ ਇਸ ਲਈ ਬਹੁਤ ਪੇਸ਼ੈਂਸ ਇਹਦੇ ਸੁਣਨਾ ਪੈਂਦਾ। ਡਿਟੈਕਟਿਵ ਹੀ ਲੱਗੀ ਜਾਂਦੇ ਜਿਹੜੀ ਗੱਲਾਂ ਤੁਸੀਂ ਕਰਦੇ ਹੋ, ਪਰ ਕੰਮ ਡਿਟੈਕਟਿਵ ਤੋਂ ਵੀ ਘੱਟ ਨਹੀਂ ਹੈਗਾ ਯਾਰ। ਕਿਸੇ ਦੇ ਮਾਈਂਡ ਨੂੰ ਸਮਝਣਾ, ਲਾਈਕ ਮੈਂ ਅੱਗੇ ਕਹਿਣਾ ਕਿ ਰੀਅਲ ਸਟੇਟ ਦੀ ਗੇਮ ਇੱਕ ਐਸੀ ਹੈ ਕਿ ਜਿਹੜਾ ਤੁਹਾਡੇ ਕੋਲ ਆਇਆ ਉਹਨੂੰ ਰੀਡ ਕਰਨਾ, ਹਾਂਜੀ, ਇਟਸ ਨਾਟ ਐਨ ਈਜ਼ੀ ਜੌਬ ਬ్రో। ਸੇਲ ਕੋਈ ਵੀ ਆ, ਜਦੋਂ ਤੁਸੀਂ ਕੰਜ਼ਿਊਮਰ ਦੀ ਡਿਮਾਂਡ ਪੂਰੀ ਕਰੋਗੇ ਨਾ, ਸੇਲ ਕਮ ਅਪ ਜੀ। ਤੇ ਜੇ ਕੰਜ਼ਿਊਮਰ ਆ ਜਾਂ ਬਾਇਰ ਆ, ਜੇ ਉਹ ਘਰੋਂ ਅੰਬ ਲੈਣ ਆਇਆ ਨਾ, ਤੁਹਾਨੂੰ ਅੰਬ ਬਾਰੇ ਹੀ ਦੱਸਣਾ ਪੈਣਾ, ਕੇਲੇ ਦੀ ਤਾਰੀਫ ਨਹੀਂ ਕਰਨੀ ਪੈਣੀ ਜੀ ਜੀ ਜੀ। ਹੁਣ ਅੱਜ ਦੇ ਟਾਈਮ ਦੇ ਵਿੱਚ ਤੁਸੀਂ 500 ਤੋਂ ਵੱਧ ਬਿਜ਼ਨਸ ਸੈਲ ਕਰ ਚੁੱਕੇ ਹੋ। ਹਾਂਜੀ, ਬੜੀਆਂ ਡੀਲਾਂ ਕੀਤੀਆਂ। ਹਾਂਜੀ, ਕੋਈ ਐਸੀ ਡੀਲ ਜਿਹੜੀ ਤੁਹਾਡੇ ਨਾਲ ਚਿਪਕੀ ਬੈਠੀ ਹੋਵੇ, ਚੰਗੀ ਮਾੜੀ, ਜਾਂ ਕੋਈ ਡੀਲ ਹੱਥੋਂ ਲੰਘੀ ਹੋਵੇ, ਜਾਂ ਜਿਹੜੀ ਡੀਲ ਨੇ ਤੁਹਾਨੂੰ ਦੁੱਖ ਬੜਾ ਦਿੱਤਾ ਹੋਵੇ, ਹੁੰਦਾ ਨਾ ਕਿ ਸਿਆਪਾ ਕਰਨਾ ਪੈਂਦਾ ਯਾਰ, ਪਰ ਤੁਹਾਨੂੰ ਬਾਅਦ ਲੱਗੇ ਯਾਰ ਆ ਤਾਂ ਮੈਂ ਨਾ ਹੀ ਕਰਦਾ। ਵੀ ਇੱਕ ਡੀਲ ਬਾਰੇ ਕੁਛ ਨਾਮ ਲਈ ਤੋਂ ਬਗੈਰ ਦੱਸੋ। ਮੈਂ ਜੀ ਲਰਨਿੰਗ ਮੈਨੂੰ ਚੰਗੀ ਲੱਗਦੀ ਆ ਜੀ। ਹਰ ਡੀਲ ਮੈਨੂੰ ਸਿਖਾ ਕੇ ਜਾਂਦੀ ਆ, ਹਰ ਡੀਲ ਤੋਂ ਮੈਂ ਸਿੱਖਦਾ, ਚਾਹੇ ਉਹ ਸਕਸੈਸਫੁਲ ਹੋਈ ਆ ਤੇ ਚਾਹੇ ਮੇਰੀ ਉਹ ਅਨਸਕਸੈਸਫੁਲ ਹੋਈ ਆ। ਅਨਸਕਸੈਸਫੁਲ ਤਾਂ ਮੈਨੂੰ ਬਹੁਤ ਚੰਗੀ ਲੱਗਦੀ ਆ, ਕਿਉਂਕਿ ਉਹ ਪੋਲਿਸ਼ ਕਰਦੀ ਆ ਕਿ ਗਲਤੀਆਂ ਕਿੱਥੇ ਸੀ, ਗਲਤੀ ਕਿੱਥੋਂ ਹੋ ਗਈ। ਅਸੀਂ ਜਦੋਂ ਹੁਣ ਸਾਡੀ ਜਿਹੜੀ ਅਨਸਕਸੈਸਫੁਲ ਆ ਉਹ ਬਹੁਤ ਘੱਟ ਆ, ਬਟ ਯੂਜ਼ਡ ਟੂ ਬੀ ਲਾਈਕ 5 ਸਾਲ ਪਹਿਲਾਂ ਸਾਡੀਆਂ ਲਿਸਟਿੰਗਾਂ ਸਾਡੇ ਤੋਂ ਨਹੀਂ ਵਿਕਦੀਆਂ ਸੀ। ਅਸੀਂ ਵੇਖਦੇ ਸੀ ਵਿਕਦੀਆਂ ਕਿਉਂ ਨਹੀਂ। ਫਿਰ ਅਸੀਂ ਐਨਾਲਿਸਿਸ ਕੀਤਾ ਵੀ ਵਿਕਦੀਆਂ, ਅਸੀਂ ਸਟੱਡੀ ਕੀਤਾ ਕਿਉਂ ਨਹੀਂ ਵਿਕੀਆਂ, ਪਰ ਉਹ ਤੋਂ ਸਿੱਖਿਆ ਬਹੁਤ ਕੁਛ। ਅੱਜ ਦੀ ਡੇਟ ਸਾਡਾ 90% ਸਾਡਾ ਸਕਸੈਸ ਰੇਟ ਹੈਗਾ, 10% ਅਜੇ ਵੀ ਰਹਿ ਜਾਂਦੀਆਂ ਨੇ। ਇਨ ਟਰਮ ਤੁਹਾਡੀ ਗੱਲ ਹੈ ਜੀ, ਇੱਕ ਲਿਸਟਿੰਗ ਸਾਡੀ ਹੈਗੀ ਆ, ਬਿਜ਼ਨਸ 3 ਸਾਲ ਹੋ ਗਿਆ ਉਹਦੇ ਨਾਲ ਚੱਲ ਰਹੀ ਗੱਲਬਾਤ ਨੂੰ, ਠੀਕ ਹੈ। 3 ਸਾਲ ਹੋ ਗਿਆ, ਅਸੀਂ ਉਹ ਪਹਿਲੀ ਵਾਰ ਜਦੋਂ ਅਸੀਂ ਵੈਂਡਰ ਨੂੰ ਜਾ ਕੇ ਮਿਲੇ ਸੀ। ਅੱਜ ਵੀ ਡੀਲ ਹਜੇ ਮੈਚੁਰ ਨਹੀਂ ਹੋਈ, ਅੱਜ ਵੀ ਡੀਲ ਚੱਲ ਰਹੀ ਆ, ਅੱਜ ਵੀ ਸਾਡੀ ਟੀਮ ਹੈਗੀ, ਲੀਗਲ ਟੀਮ ਫੋਲੋ ਅਪ ਕਰ ਰਹੀ ਆ। ਹਜੇ ਵੀ ਸੈਟਲਮੈਂਟ ਹੋਣ ਦੇ ਅਗਲੇ ਲਗਭਗ 6 ਮਹੀਨੇ ਹੋਰ ਪਏ ਨੇ, ਉਦੋਂ ਜਾ ਕੇ ਸੈਟਲਮੈਂਟ ਹੋਣੀ ਆ। ਤੇ ਬਟ ਉਹ ਸਿੱਖਣ ਦੀ ਜਰਨੀ ਆ ਕਿ ਹੁਣ ਉਹ ਡੀਲ ਸਾਡੀ ਇੰਨਾ ਚਿਰ ਲੱਗ ਗਿਆ, ਪਰ ਉਹਦੀ ਸਿਮਿਲਰ ਸਾਨੂੰ ਡੀਲ ਆਈ, ਉਹ ਅਸੀਂ ਲਗਭਗ 9 ਮਹੀਨਿਆਂ 'ਚ ਕੱਢਤੀ ਜੀ, ਬਿਕੋਜ਼ ਅਸੀਂ ਉਹ ਤੋਂ ਸਿੱਖ ਕੇ ਵੀ ਆਹ ਕਮੀ ਸੀ ਪਹਿਲੀ ਫਾਈਲ ਦੇ ਵਿੱਚ, ਇਹ ਤਾਂ ਅੜੀ ਪਈ ਆ। ਹੁਣ ਉਹ ਗੈਪ ਨੂੰ ਫਿਲ ਕੀਤਾ, ਸਪੀਡ ਅਪ ਹੋਈ ਆ, ਉਹ ਛੇਤੀ ਵਿਕ ਗਈ ਆ। ਆਉਣ ਵਾਲੇ ਟਾਈਮ 'ਤੇ ਉਹ ਤੋਂ ਹੋਰ ਸਿੱਖਾਂਗੇ। ਜਿਵੇਂ ਜਿਵੇਂ ਚੱਲਣ ਜ਼ਿੰਦਗੀ ਸਿੱਖਦਾ ਰਹਿਣ ਦਾ ਇੱਕ ਨਜ਼ਰੀਆ ਹੈ, ਤੈਨੂੰ ਸਿੱਖਦੇ ਰਹਿਣਾ ਹੀ ਮੈਨੂੰ ਲੱਗਦਾ ਇੱਕ ਮੇਰਾ ਲੈਸਨ ਹੈ ਮੇਰੇ ਵਾਸਤੇ ਜੀ। ਬਹੁਤ ਸੋਹਣੀ ਗੱਲ ਕਹੀ। ਜਿਹੜੇ ਬੰਦੇ ਕੋਲ ਇਹ ਕੁਆਲਿਟੀ ਹੈ ਨਾ ਭਾਜੀ ਸਿੱਖਣ ਦੀ, ਐਂਡ ਹੂ ਲੁਕਸ ਫॉर ਸਮਥਿੰਗ ਈਵਨ ਇਨ not getting the deals done, ਇਹ ਬੜੀ ਚੰਗੀ ਸੋਚ ਹੈ ਗੁੱਡ ਸੇਲਸ ਪਰਸਨ ਦੀ, ਸਭ ਤੋਂ ਵੱਡੀ ਕੁਆਲਿਟੀ ਹੈ। ਇੱਕ ਮੈਂ ਤੁਹਾਡੀ ਵੀਡੀਓ ਵੇਖੀ ਸੀ ਜਿਹਦੇ ਵਿੱਚ ਤੁਸੀਂ ਸੱਜੇ ਹੱਥ ਖੱਬੇ ਹੱਥ ਦੀ ਗੱਲ ਕਰਦੇ ਸੀ ਕਿ ਤੁਹਾਡੇ ਖੱਬੇ ਹੱਥ ਨੂੰ ਸੱਜੇ ਦਾ ਪਤਾ ਨਹੀਂ ਲੱਗਣਾ ਚਾਹੀਦਾ ਹੈਗਾ ਕਿ ਕੀ ਡੀਲ ਕੀਤੀ ਹੈ, ਕੀ ਉਹਦੇ ਵਿੱਚ ਹੋਇਆ ਆ। ਇਹ ਮੋਟੋ ਤੁਸੀਂ ਕਿਵੇਂ ਰੱਖਿਆ, ਕਿਹੜੀ ਗੱਲੋਂ ਰੱਖਿਆ,
ਇਹਦਾ ਕੀ ਫਾਇਦਾ ਕੀ ਹੈ ਇਸ ਚੀਜ਼ ਦਾ? ਕਹਿੰਦੇ ਨੇ ਝੂਠ ਬੋਲਣਾ ਗਲਤ ਕੰਮ ਆ, ਝੂਠ ਨਹੀਂ ਬੋਲਣਾ ਚਾਹੀਦਾ। ਪਰ ਸੇਲ ਆ ਜੀ, ਬਿਜ਼ਨਸ ਆ, ਕਹਿੰਦੇ ਝੂਠ ਨਾ ਬੋਲੋ, ਕਹਿੰਦੇ ਸੱਚ ਵੀ ਨਾ ਬੋਲੋ। ਸਹੀ ਹੈ। ਤੇ ਬਟ ਕੀ ਹੁੰਦਾ ਕਿ ਇਹ ਤੁਹਾਨੂੰ ਰੱਖਣਾ ਪੈਂਦਾ ਜੀ। ਇਜ਼ ਕਈ ਵਾਰ ਸਾਨੂੰ ਇੱਕ ਸਾਡਾ ਵੈਂਡਰ ਨਾਲ ਸਾਡੀ ਕੀ ਗੱਲਬਾਤ ਚੱਲ ਰਹੀ ਆ, ਸਾਡੀ ਬਾਇਰ ਨਾਲ ਕੀ ਗੱਲਬਾਤ ਚੱਲ ਰਹੀ ਆ, ਇਹ ਸਾਡੇ ਤੱਕ ਹੁੰਦਾ। ਬੜੀ ਵਾਰ ਹੁੰਦਾ ਹੈ ਕਿ ਵੈਂਡਰ ਸਾਨੂੰ ਬਹੁਤ ਅਗਰੈਸਿਵਲੀ ਗੱਲ ਕਰਦਾ, ਬਹੁਤ ਪੁੱਠਾ ਸਿੱਧਾ ਬੋਲਦਾ। ਸਾਡਾ ਕੰਮ ਏਅਰ ਕੰਡੀਸ਼ਨ ਵਰਗਾ ਹੈ, ਗਰਮ ਹਵਾ ਆਉਂਦੀ ਆ ਉਹਨੂੰ ਠੰਡੀ 'ਚ ਕਨਵਰਟ ਕਰਕੇ ਬਾਹਰ ਕੱਢ ਦਿੰਦੇ ਆ, ਠੀਕ ਹੈ। ਠੰਡੀ ਆਉਂਦੀ ਨੂੰ ਗਰਮ ਕਰਕੇ ਗਰਮ 'ਚ ਕਰ ਦਿੰਦੇ ਆ। ਅਸੀਂ ਮਿਡਲ ਮੈਨ ਆ, ਸਾਨੂੰ ਰੱਖਣਾ ਪੈਂਦਾ ਹੈ। ਸਾਨੂੰ ਬਾਇਰ ਕੀ ਕਹਿ ਰਿਹਾ, ਉਹ ਬਿਜ਼ਨਸ ਬਾਰੇ ਇੰਨਾ ਗਲਤ ਬੋਲ ਰਿਹਾ ਹੈ, ਵੈਂਡਰ ਬਾਇਰ ਬਾਰੇ ਗਲਤ ਬੋਲ ਰਿਹਾ, ਸਾਨੂੰ ਵਿੱਚ ਦੋਵਾਂ ਦੀ ਸੁਣਨੀਆਂ ਪੈਂਦੀਆਂ ਨੇ। ਸਾਨੂੰ ਇੱਕ ਵਕਾਲਤ ਕਰਨੀ ਪੈਂਦੀ ਦੋਵਾਂ ਦੀ ਵੀ ਇੱਕ ਟੇਬਲ ਤੇ ਆ ਜਾਈਏ। ਤੇ ਤਾਂ ਕਰਕੇ ਸਾਨੂੰ ਰੱਖਣਾ ਪੈਂਦਾ ਵੀ ਖੱਬੇ ਹੱਥ ਦੀ ਗੱਲ ਸੱਜੇ ਨੂੰ ਸਮਝਣ ਲੱਗੇ, ਸੱਜੇ ਦੀ ਖੱਬੇ ਨੂੰ ਨਾ ਸਮਝ ਲੱਗੇ। ਬਟ ਤੁਹਾਨੂੰ ਦੋਵਾਂ ਨੂੰ ਫਿਰ ਵੀ ਜੋੜਨਾ ਜੀ। ਤੇ ਜੋੜਨਾ ਇਸ ਤਰ੍ਹਾਂ ਨਾਲ ਹੈ ਕਿ ਦੋਵੇਂ ਜਾਣੇ ਸਕਸੈਸਫੁਲ ਹੋਣ, ਆਪਣੇ ਪ੍ਰੋਸਪੈਕਟ ਨੂੰ ਲੈ ਕੇ, ਆਪਣੀ ਚੀਜ਼ ਨੂੰ ਲੈ ਕੇ ਸਕਸੈਸਫੁਲ ਹੋਣ। ਯੂ ਆਰ ਸੈਲਰਸ ਐਡਵੋਕੇਟ, ਰਾਈਟ? ਕਿਉਂ ਤੁਹਾਨੂੰ ਉਹਨੇ ਹਾਇਰ ਕੀਤਾ ਆ, ਰਾਈਟ? ਮੇਨ ਤੁਹਾਡਾ ਆਬਜੈਕਟਿਵ ਤੇ ਏਮ ਤਾਂ ਸੈਲਰ ਲਈ ਹੁੰਦਾ ਹੈ ਨਾ, ਕਿ ਇਹਨੂੰ ਮੈਂ ਕਿਤੋਂ ਵਧੀਆ ਡੀਲ ਦਵਾਉਣੀ ਜਾਂ ਪੈਸੇ ਦਵਾਉਣੇ, ਰਾਈਟ? ਅਸੀਂ ਇਸ ਤਰ੍ਹਾਂ ਨਹੀਂ ਕੰਮ ਕਰਦੇ ਸੀ। ਕਿਉਂਕਿ ਮੈਂ ਤਾਂ ਪੁੱਛ ਰਿਹਾ ਭਾਜੀ, ਕਿਉਂਕਿ ਤੁਸੀਂ ਬੈਲੈਂਸ ਦੀ ਗੱਲ ਕੀਤੀ ਹੈ, ਰਾਈਟ? ਪਰ ਜੇ ਹੁਣ ਮੈਂ ਕਹਾਂ ਕਿ ਮੈਂ ਆਪਣਾ ਸੈੱਲ ਕਰਨ ਵਾਸਤੇ ਮੰਨਣ ਕੋਲ ਜਾਣਾ ਹੈ, ਰਾਈਟ? ਸੋ ਮੈਨੂੰ ਇਹ ਹੋਊਗਾ ਦਿਮਾਗ 'ਚ ਕਿ ਯਾਰ ਬੰਦਾ ਬੈਲੈਂਸ ਕਰਦਾ ਜਾਂ ਮੇਰੇ ਅੱਗੇ ਪ੍ਰੋਸਪੈਕਟਿਵ ਮੇਰਾ ਨਹੀਂ ਰੱਖਦਾ, ਸ਼ਾਇਦ ਮੈਨੂੰ ਨੁਕਸਾਨ ਨਾ ਹੋਵੇ। ਉੱਥੇ ਤੁਸੀਂ ਕਿੱਥੇ ਕੋ ਸਟੈਂਡ ਕਰਦੇ ਹੋ? ਸਾਡਾ ਕੰਮ ਆ ਜੀ ਬੈਲੈਂਸ ਰੱਖਣਾ। ਪਹਿਲਾਂ ਅਸੀਂ ਵੈਂਡਰ ਨੂੰ ਸਮਝਾਉਣੇ ਆ ਵੀ ਸਾਨੂੰ ਬੈਲੈਂਸ ਡੀਲ ਕਿਉਂ ਕਰਨੀ ਪੈਣੀ ਆ। ਸਾਡੀ ਬਹੁਤ ਜਹਿਦ ਹੁੰਦੀ ਹੈ ਜਦੋਂ ਅਸੀਂ ਗੱਲ ਕਰੀਏ ਕਿ ਅਸੀਂ ਬਿਜ਼ਨਸ ਲਿਸਟ ਕਰਨਾ, ਉਦੋਂ ਸਾਨੂੰ ਉਹਨੂੰ ਵੈਂਡਰ ਨੂੰ ਸਮਝਾਉਣਾ ਪੈਂਦਾ ਵੀ ਜੇ ਤੂੰ ਇੱਥੇ ਮੰਗੇਗਾ ਨਾ, ਆਹ ਚੈਲੰਜਸ ਆਉਣੇ ਆ ਜੀ, ਕੀ ਆਪਾਂ ਚੈਲੰਜਸ ਕਰ ਸਕਦੇ ਹਾਂ ਜੀ। ਜੇ ਆਪਾਂ ਇੱਥੇ ਜਾਣਾ, ਸਾਨੂੰ ਆਹ ਕੁਝ ਪੂਰਾ ਕਰਨਾ ਪੈਣਾ। ਜੇ ਅਸੀਂ ਇੰਨਾ ਪੈਸਾ ਚਾਹੁੰਦੇ ਆ ਨਾ, ਸਾਡੇ ਬਿਜ਼ਨਸ ਨੂੰ ਇੰਨਾ ROI ਚਾਹੀਦਾ, ਇੰਨਾ ਰਿਟਰਨ ਇਨਵੈਸਟਮੈਂਟ ਚਾਹੀਦੀ ਆ, ਕੀ ਸਾਡੀ ਮੈਚ ਕਰਦੀ ਆ? ਜੇ ਮੈਚ ਨਹੀਂ ਕਰਦੀ ਤਾਂ ਥੱਲੇ ਆਉਣਾ ਪੈਣਾ। ਸਾਡੀਆਂ ਬਾਹਲਾ ਸਾਨੂੰ ਬਾਇਰ ਨਾਲ ਨਹੀਂ ਹੁੰਦਾ, ਸਾਨੂੰ ਤਾਂ ਸਾਡੇ ਵੈਂਡਰ ਦੇ ਨਾਲ ਬਾਹਲਾ ਹੁੰਦਾ, ਜਿਹੜਾ ਵੇਚਣ ਵਾਲਾ ਉਹਦੇ ਨਾਲ ਸਾਡੀ ਜਦੋਜਹਿਦ ਜ਼ਿਆਦਾ ਹੁੰਦੀ ਆ, ਕਿ ਤਾਂ ਕਿ ਅਸੀਂ ਜਿਹੜਾ ਆਉਣ ਵਾਲਾ ਬਾਇਰ ਹੈ ਨਾ, ਉਹਨੂੰ ਅਸੀਂ ਸਹੀ ਬਿਜ਼ਨਸ ਦਵਾ ਸਕੀਏ। ਵੇਚਣ ਵਾਲੇ ਨੇ ਲੈ ਕੇ ਚਲਾ ਗਿਆ ਜੀ, ਬਟ ਜਿਹੜਾ ਲੈਣ ਵਾਲਾ ਨਾ ਜੀ, ਸਾਡੀ ਪ੍ਰੋਸਪੈਕਟ ਜ਼ਿਆਦਾ, ਮੇਰੀ ਪਰਸਨਲੀ ਈਵਨ ਤੋਂ ਸਾਨੂੰ ਪੈਸਾ ਨਹੀਂ ਦਿੰਦਾ, ਠੀਕ ਹੈ, ਬਟ ਉਹਦੇ ਕਰਕੇ ਸਾਨੂੰ ਪੈਸਾ ਮਿਲਦਾ। ਅਸੀਂ ਜ਼ਿਆਦਾ ਜਿਹੜਾ ਹੈਗਾ, ਅਸੀਂ ਮੇਕ ਸ਼ੋਰ ਜਿਹੜਾ ਬਾਇਰ ਹੈ ਉਹਨੂੰ ਸਹੀ ਡੀਲ ਮਿਲੇ। ਜਿਹੜਾ ਉਹ ਪੈਸਾ ਖਰਚ ਰਿਹਾ ਹੈ, ਉਹ ਪੈਸਾ ਪਤਾ ਨਹੀਂ ਕਿੰਨੀ ਮਿਹਨਤਾਂ ਨਾਲ ਉਹਨੇ ਕਮਾਇਆ, ਕਿੰਨੀਆਂ ਰਾਤਾਂ ਜਾ ਕੇ ਕਮਾਇਆ, ਪਤਾ ਨਹੀਂ ਕਿੱਥੋਂ ਉਹਨੇ ਕਿਵੇਂ ਕਰਕੇ ਜਵਾਕਾਂ ਨੂੰ ਭੁੱਖੇ ਰੱਖ ਕੇ ਕਮਾਇਆ। ਤੇ ਜੇ ਇੰਨਾ ਕੁਝ ਕਮਾ ਕੇ ਲਿਆ ਕੇ ਇੱਕ ਸੁਪਨਾ ਸਰਜਿਆ ਕਿ ਮੈਂ ਇੱਕ ਬਿਜ਼ਨਸ ਲਵਾਂ, ਤੇ ਸਾਡਾ ਫਰਜ਼ ਬਣਦਾ ਐਜ਼ ਏ ਬ੍ਰੋਕਰ ਕਿ ਸਾਨੂੰ ਪਤਾ ਹੈ ਬਿਜ਼ਨਸ ਕੀ ਕੁਛ ਹੈਗਾ, ਤਾਂ ਅਸੀਂ ਉਹਨੂੰ ਰਾਈਟ ਪਿਕਚਰ ਦਈਏ। ਕਈ ਵਾਰ ਹੁੰਦਾ ਜੀ, ਮੈਂ ਇਹਨੂੰ ਥੋੜ੍ਹੀ ਗੱਲ ਐਕਸਟੈਂਡ ਕਰਨਾ ਚਾਹੁੰਦਾ। ਕਈ ਵਾਰ ਹੁੰਦਾ ਹੈ ਕਿ ਸਾਡੇ ਤੋਂ ਬੰਦੇ ਨੇ, ਬਾਇਰ ਨੇ ਬਿਜ਼ਨਸ ਬਾਏ ਕਰ ਲਿਆ, ਉਹ ਲੈਂਦੇ ਸਾਰੇ ਬਿਜ਼ਨਸ ਸੇਲ ਥੱਲੇ ਚਲੀ ਗਈ। ਮੈਂ ਪਰਸਨਲੀ ਜਾਣਾ ਉਸ ਬਿਜ਼ਨਸ 'ਤੇ, ਉਹਨੂੰ ਗਾਈਡ ਕਰਦਾ ਵੀ ਆਹ ਚੀਜ਼ਾਂ ਧਿਆਨ ਰੱਖੀ, ਆਹ ਤੂੰ ਇੱਥੇ ਕਮੀ ਕਰਤਾ, ਆਹ ਤੂੰ ਆਹ ਚੀਜ਼ ਚੇਂਜ ਕਰਤੀ, ਇਹਨੂੰ ਚੇਂਜ ਕਰਨਾ, ਇਸ ਚੀਜ਼ ਨੂੰ ਰੱਖਣਾ। ਉਹ ਅਸੀਂ ਆਪਣੇ ਬਾਇਰ ਨੂੰ ਵੀ ਅਸੀਂ ਐਜੂਕੇਟ ਕਰਦੇ ਹਾਂ, ਉਹਨੂੰ ਟ੍ਰੇਨਿੰਗਾਂ ਦਿੰਦੇ ਹਾਂ, ਉਹਨੂੰ ਜਾ ਕੇ ਉੱਥੇ ਜਾ ਕੇ ਦੱਸਦੇ ਹਾਂ ਵੀ ਬਿਜ਼ਨਸ ਦੀ ਕੋਚਿੰਗ, ਈਵਨ ਤੋਂ ਸਾਨੂੰ ਉਹਨੇ ਪੈਸਾ ਨਹੀਂ ਦੇਣਾ ਜੀ, ਬਸ ਐਜ਼ ਏ ਹਿਊਮਨ, ਕਿ ਮੈਨੂੰ ਮੰਨਣ ਬਿਜ਼ਨਸ ਸੇਲਸ ਤੋਂ ਇੱਕ ਬਿਜ਼ਨਸ ਬਾਏ ਕੀਤਾ ਹੈ ਤੇ ਉਹਦਾ ਸਕਸੈਸਫੁਲ ਚੱਲੇ। ਇਹ ਸਾਡਾ ਡਰੀਮ ਹੈ, ਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਕੋਈ ਸਾਡੇ ਤੋਂ ਬਿਜ਼ਨਸ ਬਾਏ ਕਰੇ ਨਾ, ਉਹਦੇ ਉਹ ਸੁਪਨੇ ਪੂਰੇ ਕਰੇ, ਉਹ ਬਿਜ਼ਨਸ ਜਿਹੜੇ ਜਿਸ ਲਈ ਉਹ ਬਿਜ਼ਨਸ ਲਿਆ ਹੈ। ਬਹੁਤ ਚੰਗੀ ਸੋਚ, ਬਹੁਤ ਨੇਕ ਸੋਚ ਆ, ਐਂਡ ਦੈਟ ਇਜ਼ ਵਾਈ ਯੂ ਆਰ ਸਿਟਿੰਗ ਹੇਅਰ ਐਂਡ ਯੂ ਆਰ ਵੈਰੀ ਸਕਸੈਸਫੁਲ ਇਨ ਆਸਟ੍ਰੇਲੀਆ। ਸਾਰੇ ਲੋਕ ਤੁਹਾਨੂੰ ਜਾਣਦੇ ਆ। ਥੈਂਕ ਯੂ। ਮੈਂ ਨਾ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਣਾ। 2006 'ਚ ਆਏ ਸੀਗੇ ਤੁਸੀਂ? ਹਾਂਜੀ। ਆਹ ਸਾਲ 20 ਸਾਲ ਹੋ ਗਏ? ਹਾਂਜੀ। ਅਗਲੇ ਸਾਲ ਹੋ ਜਾਣਗੇ? ਹਾਂਜੀ। ਅੱਜ ਦੇ ਟਾਈਮ ਦੇ ਵਿੱਚ ਜੇ ਉਹੀ ਬੰਦਾ ਏਅਰਪੋਰਟ ਤੋਂ ਬਾਹਰ ਨਿਕਲ ਰਿਹਾ ਅੱਜ, ਕੀ ਉਹ ਬਲੀਵ ਕਰੂਗਾ ਕਿ ਮੇਰੀ ਅੱਜ ਲਾਈਫ ਆ ਜੀ? ਮੈਂ ਇਹ ਗੱਲ ਕਹਾਂ ਕਿ ਆਈ ਨਿਊ ਦੈਟ ਡੇ 1 ਤੋਂ ਜੀ ਕਿ ਮੈਂ ਕੁਛ ਨਾ ਕੁਛ ਵੱਡਾ ਕਰੂੰਗਾ। ਐਂਡ ਐਗਜ਼ਾਮਪਲ ਦੇ ਸਕਦਾ ਕਿ ਆਮ ਬਿਲੋਂਗ ਟੂ ਵੈਰੀ ਗੁੱਡ ਫੈਮਿਲੀ ਜੀ। ਤੇ ਜਦੋਂ ਮੈਨੂੰ ਕੋਈ ਲੈਣ ਆਉਂਦਾ ਹੈ ਤੇ ਮੈਨੂੰ ਪੁੱਛਦਾ ਵੀ ਹਰਿਆਣੇ ਦਾ ਮੁੰਡਾ ਸੀਗਾ ਸਾਡਾ, ਉਹ ਕਹਿੰਦਾ ਅੜਾ ਤੂੰ ਕਿਉਂ ਆ ਗਿਆ ਬਾਈ ਜੀ? ਤੇ ਤਾਂ BP ਦਾ ਪੰਪ ਆਉਂਦਾ ਜੋ ਏਅਰਪੋਰਟ ਤੋਂ ਨਿਕਲਦੇ ਆ। ਹਾਂਜੀ। ਖੱਬੇ ਹੱਥ। ਮੈਂ ਕਿਹਾ ਭਾਜੀ ਇਹੋ ਜਿਹੇ 5 ਲੈਣੇ ਆ। ਵਾਹ।
ਅੱਛਾ, ਇਹ 2006 ਦੀ ਗੱਲ। ਜਦੋਂ ਮੈਨੂੰ 에ਅਰਪੋਰਟ ਤੋਂ ਲੈ ਕੇ ਉਤਰ ਰਿਹਾ, ਅਸੀਂ ਗੱਡੀ ਥੱਲੇ ਉਤਰ ਰਹੇ, ਰੈਂਪ ਥੱਲੇ ਉਤਰ ਰਹੇ ਹਾਂ, ਹਾਂ ਠੀਕ ਹੈ, ਉਹ ਮੈਨੂੰ ਪਤਾ ਤੂੰ ਅੜਾ ਕਿਉਂ ਆ ਗਿਆ ਬਾਈ? ਜੀ। ਤੇ ਮੈਂ ਕਿਹਾ ਭਾਜੀ ਇਹੋ ਜਿਹੇ 6 ਲੈਣੇ। ਵਾਹ। ਤੇ ਉਹ ਭੁੱਖ, ਉਹ ਹੰਗਰਨੈਸ, ਉਹ ਬਿਜ਼ਨਸ ਦੇ ਪ੍ਰਤੀ ਅੱਜ ਇੰਨਾ 20 ਸਾਲ ਹੋ ਗਿਆ ਇਸ ਕੰਟਰੀ 'ਚ ਆਇਆ ਨੂੰ, ਅੱਜ ਵੀ ਓਨੀ ਸਪੀਡ ਨਾਲ ਭੱਜਦਾ, ਅੱਜ ਵੀ ਓਨੀ ਹੰਗਰਨੈਸ ਰੱਖਦਾ। ਇਹ ਦੱਸ ਦੇਣਾ ਚਾਹੁੰਦਾ ਕਿ ਰਾਤ ਅਸੀਂ ਕਹਿੰਦੇ ਕਿ ਬਿਜ਼ਨਸ ਬ੍ਰੋਕਰਾਂ ਦੀ ਅੱਜ ਵੀ ਕਹਿੰਦੇ ਜਿਵੇਂ ਜਿਵੇਂ ਤੁਸੀਂ ਮਸ਼ਹੂਰ ਹੁੰਦੇ ਜਾਂਦੇ ਹੋ ਉਵੇਂ ਉਵੇਂ ਤੁਹਾਨੂੰ ਤੁਹਾਡੀ ਜ਼ਿੰਮੇਵਾਰੀਆਂ ਦਾ ਅਹਿਸਾਸ ਵੱਧਦੇ ਜਾਂਦੇ ਆ ਕਿ ਮੇਰੇ 'ਤੇ ਜ਼ਿੰਮੇਵਾਰੀਆਂ ਕਿਸ ਚੀਜ਼ ਦੀਆਂ ਮੈਨੂੰ ਅਦਾ ਕਰਨੀਆਂ ਨੇ। ਮੇਰੇ 'ਤੇ ਬਹੁਤ ਲੋਕ ਨੇ ਜਿਹੜੇ ਇਹ ਸੋਚ ਕੇ ਸਾਡੇ ਕੋਲ ਆਉਂਦੇ ਨੇ ਕਿ ਮੰਨਣ ਕੋਲ ਜਾਵਾਂਗੇ, ਮੰਨਣ ਬਿਜ਼ਨਸ ਸੇਲਸ ਕੋਲ ਜਾਵਾਂਗੇ, ਸਾਨੂੰ ਰਾਈਟ ਬਿਜ਼ਨਸ ਮਿਲੂਗਾ। ਅਤੇ ਸਾਡੀ ਉਹ ਜ਼ਿੰਮੇਵਾਰੀਆਂ ਵੱਧਦੀਆਂ ਜਾਂਦੀਆਂ ਨੇ ਕਿ ਅਸੀਂ ਉਹ ਦਵਾਈਏ। ਅਤੇ ਅੱਜ ਜੇ ਮੈਂ ਤੁਹਾਡੀ ਗੱਲ ਦਾ ਆਨਸਰ ਕਰਦਾ ਕਿ ਹਾਂ, ਮੈਂ ਬਿਲਕੁਲ ਮੈਂ ਹੁਣ ਉਸ ਤੋਂ ਜ਼ਿਆਦਾ ਉਦੋਂ ਹੰਗਰੀ ਸੀਗਾ, ਅੱਜ ਵੀ ਹੰਗਰੀ ਹਾਂ, ਅੱਜ ਵੀ ਉਹਨਾਂ ਪੈਸ਼ਨ ਹੈਗਾ ਅਤੇ ਚਾਹੁੰਦਾ ਕਿ ਇਹ ਬਰਕਰਾਰ ਅਗਲੇ 20 ਸਾਲ ਹੋਰ ਰਹਿ ਜੇ। ਪਰਮਾਤਮਾ ਥੋੜ੍ਹੀ ਮੱਤ ਬਖਸ਼ੇ, ਪਰਮਾਤਮਾ ਥੋੜ੍ਹੀ ਹਿੰਮਤ ਦੇਵੇ ਅਤੇ ਸ਼ਾਇਦ ਅਗਲੇ 20 ਸਾਲ ਹੋਰ ਕੱਢ ਜੇ। ਸ਼ਾਇਦ ਮੈਂ ਕਹਿੰਦਾ ਤੁਹਾਨੂੰ ਮੈਂ ਪਿਛਲੇ ਘੰਟੇ 'ਚ ਮਿਲਿਆ ਐਂਡ ਇਟ ਇਜ਼ ਰਿਟਨ ਔਨ ਯੋਰ ਫੇਸ, ਇਟਸ ਰਿਟਨ ਔਨ ਯੋਰ ਸਮਾਈਲ that you will go and achieve many great things. Thank you, Baji. You know, it's written. You know, when you believe in yourself and you work like the way you work, and nobody can stop you. No, thank you. Really appreciate it. Universe will come back and stand next to you and say, Mannan, you want to go this way or you want to go that way? ਮੈਂ ਤੁਹਾਡੇ ਵਿਜ਼ਨ ਦਾ ਥੈਂਕ ਯੂ ਕਰਦਾ ਜੀ, ਅਤੇ ਉਹ ਸੱਚੇ ਪਰਮਾਤਮਾ ਦਾ ਰੀਅਲੀ ਥੈਂਕ ਯੂ ਕਰਦਾ ਕਿ ਉਹਨੇ ਹਿੰਮਤ ਦਿੱਤੀ ਆ, ਉਹਦੀ ਦਿੱਤੀ ਦਾਤ ਹੈ, ਉਹਦੇ ਦਿੱਤਿਆਂ, ਉਹਦੇ ਉਡਾਇਆਂ ਉੱਡ ਰਿਆਂ, ਉਹਦੇ ਭਜਾਇਆਂ ਭੱਜ ਰਿਆਂ, ਉਹਦੀ ਦਿੱਤੀ એનર્ਜੀ ਆ। ਥੈਂਕ ਯੂ ਸੱਚੇ ਪਾਤਸ਼ਾਹ, ਅਤੇ ਥੈਂਕ ਯੂ ਤੁਹਾਡੇ ਗੁੱਡ ਵਰਡਸ ਲਈ। ਪਹਿਲਾਂ ਮੈਂ ਕਹਿੰਦੇ ਤੁਹਾਨੂੰ ਮੈਂ ਸੁਣਿਆ ਕਿ ਤੁਸੀਂ ਰੋਜ਼ ਆਪਣੇ ਮਾਤਾ ਜੀ ਨਾਲ ਗੱਲ ਕਰਦੇ ਹੋ, ਬਿਜ਼ਨਸ ਬਾਰੇ ਅੱਧਾ ਘੰਟਾ ਦਿੰਦੇ ਹੋ ਉਹਨਾਂ ਨੂੰ। ਹਾਂਜੀ। ਅਤੇ ਫਿਰ ਤੁਹਾਡੇ ਮਿਸਿਸ ਵਾਈਫ, ਹਾਂਜੀ, ਤੁਸੀਂ ਕੀ ਪਹਿਨਦੇ ਹੋ, ਕਿੱਦਾਂ ਪਾਉਂਦੇ ਹੋ, ਉਹ ਚੁਣਦੇ ਆ। ਹਾਂਜੀ। ਬੇਟਾ ਤੁਹਾਡਾ ਵੀਡੀਓਜ਼ ਕਦੇ ਤੁਹਾਡੀਆਂ ਡਾਇਰੈਕਟ ਕਰਦਾ, ਬਣਾਉਂਦਾ ਵੀਡੀਓਜ਼, ਰਾਈਟ? ਹਾਂਜੀ, ਹਾਂਜੀ। ਫੈਮਿਲੀ ਸਾਰੀ ਇਨਵੋਲਵ ਹੈ ਵਿੱਚ, ਬਿਲਕੁਲ ਜੀ। ਇੱਧਰੋਂ ਜਾਂ ਉੱਧਰੋਂ ਕਿਸੇ ਨਾ ਕਿਸੇ ਪਾਸੋਂ ਇਨਵੋਲਵ ਹੈ। ਮੀ ਮਾਈ ਮਿਸਿਸ ਵੀ ਵਰਕ ਥਿੰਗਸ ਲਾਈਕ ਜਸਟ ਲਾਈਕ ਦ ਵੇ ਯੂ ਆਰ। ਹਾਂਜੀ। ਕੀ ਸੀਕ੍ਰੇਟ ਆ, ਕਿਹੜੀ ਉਹ ਚੀਜ਼ ਹੈ ਜਿਹੜੀ ਤੁਹਾਨੂੰ ਹੈਲਪ ਕਰਦੀ ਹੈ ਸਟ੍ਰੈਸ ਘਰੇ ਨਾ ਲੈ ਕੇ ਜਾਣ ਵਿੱਚ? ਬਿਜ਼ਨਸ ਤੁਹਾਡਾ ਪਰਿਵਾਰ ਆ, ਉਹ ਮੈਨੂੰ ਲੱਗਦਾ ਕਿ ਮੰਨਣ ਬਿਜ਼ਨਸਿਸ ਇਹ ਮੇਰੇ ਇਕੱਲੇ ਦਾ ਨਹੀਂ ਹੈਗਾ, ਇਹ ਸਾਡੇ ਪਰਿਵਾਰ ਦਾ ਹੈ ਇੱਕ। ਅਸੀਂ ਅਤੇ ਉਹ ਅਸੀਂ ਸਾਰੇ ਜਾਣੇ ਡਿਸਕਸ ਕਰਦੇ ਹਾਂ, ਅਸੀਂ ਸਾਰੇ ਜਾਣੇ ਉਹਦੇ 'ਤੇ ਮੰਮਾ ਅਲੱਗ ਤੋਂ ਉਮਰ ਹੰਢਾਈ ਉਹਨਾਂ ਨੇ, ਬੜੇ ਅੱਛੇ ਪਾਪਾ ਨੂੰ ਗਰੋ ਹੁੰਦੇ ਵੇਖਿਆ, ਮੈਨੂੰ ਗਰੋ ਹੁੰਦੇ ਵੇਖਿਆ, ਬਿਜ਼ਨਸ ਨੂੰ ਅਸੀਂ ਜ਼ੀਰੋ ਤੋਂ ਉੱਪਰ ਲੈ ਕੇ ਆਏ ਹਾਂ। ਉਹਨੇ ਇਕੱਲੇ ਬੜੇ ਮਸਲਿਆਂ ਦੇ ਵਿੱਚ ਮੇਰੇ ਨਾਲ ਖੜੀ ਆ। ਕਈ ਵਾਰ ਅਸੀਂ ਇਸ ਜਗ੍ਹਾ 'ਤੇ ਖੜੇ ਹੁੰਦੇ ਸੀ, ਮੰਮਾ ਮੇਰੇ ਨਾਲ ਜਾਂਦੇ ਸੀ, ਉੱਥੋਂ ਮੈਨੂੰ ਕੱਢ ਕੇ ਲੈ ਕੇ ਆ ਗਈ। ਮੇਰੀ ਵਾਈਫ ਆ, ਕਈ ਵਾਰ ਮੈਨੇ ਹਰ ਜਗ੍ਹਾ 'ਤੇ ਫਸਿਆ ਹੁੰਦਾ ਹੈ, ਠੀਕ ਹੈ, ਮੈਨੂੰ ਉਹ ਉੱਥੇ ਮੈਨੂੰ ਲੱਗਦਾ ਕਿ ਮੈਂ ਕਰਾਂ, ਮੈਨੂੰ ਰੋਕਦੀ ਆ। ਮੈਨੂੰ ਅੱਜ ਮੈਂ ਉਹ ਸ਼ੇਅਰ ਨਹੀਂ ਕਰਨਾ ਚਾਹੁੰਦਾ, ਅਸੀਂ ਬੜੇ ਇੱਕ ਡਿਫੀਕਲਟ ਟਾਈਮ 'ਚੋਂ ਟੱਪੇ ਹਾਂ, ਠੀਕ ਹੈ। ਅਤੇ ਉਦੋਂ ਮੇਰੀ ਵਾਈਫ ਮੈਨੂੰ ਰੋਕਦੀ ਰਹੀ ਆ, ਨਹੀਂ ਆਹ ਨਹੀਂ ਕਰਨਾ, ਇੱਥੇ ਰੱਖਣਾ, ਆਪਾਂ ਐਂ ਚੱਲਣਾ। ਸ਼ੀ ਗਾਈਡ ਮੀ ਐਂਡ ਬਿਲਕੁਲ ਜੀ। ਉਹ ਮੇਰੇ ਜੇ ਅੱਜ ਮੈਂ ਖੜ੍ਹਾਂ ਅਤੇ ਮੇਰਾ ਚਿਹਰਾ ਇਕੱਲੇ ਤੁਹਾਨੂੰ ਅੱਗੇ ਨਜ਼ਰ ਆਉਂਦਾ, ਪਰ ਪਿੱਛੇ ਮੇਰਾ ਪਰਿਵਾਰ ਖੜ੍ਹਾ ਹੈ। ਮੇਰੀ ਪਰਿਵਾਰ ਤੋਂ ਬਿਨਾਂ ਮੈਂ ਸ਼ਾਇਦ ਇੱਥੇ ਨਾ ਹੁੰਦਾ, ਜਾਂ ਮੈਂ ਇੱਥੇ ਨਾ ਪਹੁੰਚ ਪਾਉਂਦਾ, ਜੇ ਉਹਨਾਂ ਦੀ ਮੈਨੂੰ ਸਪੋਰਟ ਨਾ ਹੁੰਦੀ, ਉਹਨਾਂ ਦਾ ਮੇਰਾ ਮੋਟੀਵੇਸ਼ਨ ਨਾ ਹੁੰਦਾ। ਕਈ ਵਾਰ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਜਿਹਾ ਡਾਊਨ ਆ, ਫਿਰ ਕਹਿੰਦੀ ਮਾਂ ਦੀ ਹੱਲਾ ਸ਼ੇਰ ਬਣਾ ਦਿੰਦੀ, ਠੀਕ ਹੈ। ਅਤੇ ਉਸ ਤੋਂ ਬਾਅਦ ਜੀ ਵਾਈਫ ਆ ਜਾਂਦੀ ਆ, ਜਿਹੜੀ ਮੇਰੇ ਬੱਚੇ ਦੀ ਮਾਂ ਹੈ, ਠੀਕ ਹੈ। ਉਹਨੇ ਮੈਨੂੰ ਐਡਾ ਹੀਰੇ ਵਰਗਾ ਪੁੱਤਰ ਦਿੱਤਾ, ਅਤੇ ਉਹਦਾ ਜਦੋਂ ਦੀ ਉਹ ਆਈ ਆ ਲਾਈਫ ਦੇ ਵਿੱਚ, ਉਦੋਂ ਬਹੁਤ ਵੱਡੀਆਂ ਅਸੀਂ ਮੱਲਾਂ ਮਾਰੀਆਂ ਨੇ ਦੋਵਾਂ ਨੇ ਰਲ ਕੇ। ਅੱਜ ਉਹ ਆਪਣਾ ਖੁਦ ਅੰਪਾਇਰ ਚਲਾ ਰਹੀ ਆ, ਠੀਕ ਹੈ। ਮੈਨੂੰ ਵੀ ਉਹ ਹੈਲਪ ਕਰਦੀ ਆ। ਬੇਟਾ ਮੇਰਾ ਜੀ, ਉਹ ਮੈਨੂੰ ਉਦੋਂ ਸਿੱਖਣ ਨੂੰ ਮਿਲਦਾ, ਨਿਊ ਜਨਰੇਸ਼ਨ, ਨਵੇਂ ਬੱਚੇ ਅੱਜ ਗੈਜਟ 'ਤੇ ਬਹਿ ਕੇ ਕਿਵੇਂ ਬਿਜ਼ਨਸ ਨੂੰ ਇੰਪਰੂਵ ਕਰ ਸਕਦੇ ਆ। ਕਈ ਵਾਰ ਮੈਂ ਇਹ ਬੜੇ ਮਾਣ ਨਾਲ ਕਹਿ ਸਕਦਾ ਕਿ ਮੈਨੂੰ ਲਾਇਰ ਉਹ ਸਲਾਹ ਨਹੀਂ ਦਿੰਦੇ, ਮੈਨੂੰ ਨੈਗੋਸ਼ੀਏਟ ਮੈਂ ਕਿਵੇਂ ਕਰਨਾ ਹੈ, ਇਹ ਮੇਰਾ ਬੇਟਾ ਸਿਖਾ ਦਿੰਦਾ। ਵਾਹ। ਉਹ ਮੈਨੂੰ ਦੱਸਦਾ ਕਿ ਪਾਪਾ ਆਹ ਨਹੀਂ ਗੱਲ ਕਰੋ, ਆਹ ਕਰੋ, ਠੀਕ ਹੈ। ਉਹ ਮੈਨੂੰ ਨਵੇਂ ਤਰ੍ਹਾਂ ਦੀਆਂ ਨਵੀਂ ਟਰੈਂਡਿੰਗ ਦੇ ਵਿੱਚ ਜੋ ਚੱਲ ਰਿਹਾ ਹੈ, ਠੀਕ ਹੈ, ਉਹ ਕਿਵੇਂ ਕਰਨਾ ਹੈ, ਨੈਗੋਸ਼ੀਏਟ ਕਿਵੇਂ ਕਰਨਾ ਹੈ। ਅੱਛਾ ਆਹ ਨਹੀਂ ਪਾਪਾ, ਤੁਸੀਂ ਆਪਸ਼ਨ ਆਹ ਯੂਜ਼ ਕਰ ਲਓ, ਐਂਡ ਵੀ ਸਿਟ ਟੂਗੈਦਰ। ਅਸੀਂ ਬਹੁਤ ਇਕੱਠੇ ਟਾਈਮ ਟਪਾਉਣੇ ਆ, ਅਤੇ ਉਹਨੂੰ ਪਤਾ ਹੈ
ਕਿ ਮੇਰੇ ਡੈਡ ਦਾ ਪੈਸ਼ਨ ਕੀ ਆ, ਮੇਰਾ ਡੈਡ ਕਿਵੇਂ ਕੰਮ ਕਰ ਰਿਹਾ, ਮੇਰੀ ਮਮ ਕਿਵੇਂ ਕੰਮ ਕਰ ਰਹੇ ਆ, ਅਤੇ ਉਹ ਸਪੋਰਟ ਕਰਦਾ ਜੀ। ਅਗੇਨ ਜੇ ਤੁਹਾਡੇ ਮਗਰ ਤੁਹਾਡਾ ਪਰਿਵਾਰ ਖੜਾ, ਜੇ ਤੁਹਾਡਾ ਉਹ ਇੱਕ ਉਹੀ ਤੁਹਾਡੀ ਸਟਰੈਂਥ ਹੁੰਦੀ ਆ ਕਿ ਤੁਹਾਨੂੰ ਡੁੱਬਦੇ ਹੋਏ ਨੂੰ ਕੱਢ ਕੇ ਲੈ ਆਉਂਦਾ। ਤਾਂ ਸੋ ਪਰਿਵਾਰ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ, ਅਤੇ ਬਿਜ਼ਨਸ ਵੀ ਇੱਕ ਪਰਿਵਾਰ ਆ ਜੀ ਜੀ। ਉਹਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਮੈਂ ਤਾਂ ਸਾਰਾ ਕੁਝ ਆਪਦੇ ਪਰਿਵਾਰ 'ਚ ਸ਼ੇਅਰ ਕਰਦਾ ਜੀ। ਚੰਗੇ ਟਾਈਮ ਆ ਜਾਣ, ਮਾੜੇ ਟਾਈਮ ਆ ਜਾਣ, ਮੇਰੇ ਤੋਂ ਰਿਹਾ ਨਹੀਂ ਜਾਂਦਾ ਕਿ ਮੈਂ ਜਾ ਕੇ ਗੱਲ ਨਾ ਕਰਾਂ। ਅਤੇ ਉਹ ਉੱਥੋਂ ਜਦੋਂ ਮੈਂ ਗੱਲ ਕਰਦਾ ਅਤੇ ਮੈਨੂੰ ਉੱਥੇ ਮੇਰੇ ਆਨਸਰ ਮਿਲ ਜਾਂਦੇ ਆ, ਅਤੇ ਕੀਪ ਮੂਵਿੰਗ ਫਾਰਵਰਡ ਜੀ। ਫਿਰ ਉਹੀ ਸੀਕਰੇਟ ਸੌਸ ਵੀ ਉਹੀ ਹੋਣੀ ਹੈ ਕਿ ਯੂ ਸ਼ੇਅਰ ਐਬਸੋਲੂਟਲੀ ਐਵਰੀਥਿੰਗ ਵਿਦ ਯਰ ਫੈਮਿਲੀ। ਹਾਂ ਰਾਈਟ। ਜਦੋਂ ਕਹਿੰਦੇ ਕਿ ਬੰਦੇ ਦਾ ਮਨ ਹੌਲਾ ਹੋ ਜਾਂਦਾ ਹੈ ਕਿ ਤੁਹਾਨੂੰ ਪਤਾ ਹੈ ਕਿ ਯੂ ਹੈਵ ਦੈਟ ਕੌਨਫੀਡੈਂਸ, ਯੂ ਹੈਵ ਦੈਟ ਕਿ ਹੈ ਨਾ ਕਿ ਮੈਂ ਘਰੇ ਜਾ ਕੇ ਜੇ ਗੱਲ ਕਰੂੰਗਾ ਤਾਂ ਇਹ ਮੇਰੀ ਗੱਲ ਸੋਲਵ ਹੋਊਗੀ, ਵਧੂਗੀ ਨਹੀਂ, ਤਾਂ ਦੈਟਸ ਅ ਗੁੱਡ ਕੁਆਲਿਟੀ ਟੂ ਹੈਵ ਇਨ ਅ ਫੈਮਿਲੀ ਐਜ਼ ਵੈਲ, ਰਾਈਟ। ਬਿਲਕੁਲ ਜੀ। ਇਹਦੇ ਤੋਂ ਉਹ ਤੋਂ ਹੋਰ ਵੀ ਆ ਕਿ ਤੁਹਾਡੀ ਫੈਮਿਲੀ ਤੁਹਾਨੂੰ ਜਾਣਦੀ ਹੁੰਦੀ ਆ ਜੀ, ਤੁਹਾਡੀ ਵੀਕਨੈਸ, ਤੁਹਾਡੀ ਸਟਰੈਂਥ ਜੀ, ਠੀਕ ਹੈ, ਤੁਸੀਂ ਕਿਹੜਾ ਮੂਵ ਕਰ ਸਕਦੇ ਹੋ, ਠੀਕ ਹੈ। ਜਦੋਂ somebody ਤੁਹਾਨੂੰ ਜਾਣਦਾ ਹੋਵੇ ਅਤੇ ਉਹ ਤੁਹਾਡੇ 'ਚ ਐਡ ਵੈਲਿਊ ਕਰਦੇ, ਅਤੇ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ ਜੀ। ਸਹੀ, ਬਹੁਤ ਚੰਗੀ ਗੱਲ ਕਹੀ ਹੈ ਵੀਰ ਤੂੰ। ਹੁਣ ਤੁਸੀਂ ਆਪਾਂ ਘਰ ਦੀ ਗੱਲ ਕੀਤੀ ਹੈ, ਰਾਈਟ। ਹਾਂਜੀ। ਆਪਣੀ ਪੰਜਾਬੀ ਕਮਿਊਨਿਟੀ ਹੈ, ਇੰਡੀਅਨ ਸਾਊਥ ਏਸ਼ੀਅਨ ਲਾ ਲਓ, ਇਹ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਇਨਵੈਸਟ ਕਰਦੀ ਹੈ, ਰਾਈਟ। ਹਾਂਜੀ। ਮੈਨੂੰ ਕੋਈ ਇੱਕ ਸਟ੍ਰੇਟ ਫੋਰਵਰਡ ਆਨਸਰ ਦਿਓ, ਨੋ ਇੱਧਰ ਦੀ ਨਾ ਉੱਧਰ ਦੀ, ਇੱਕ ਸਟ੍ਰੇਟ ਫੋਰਵਰਡ ਆਨਸਰ ਹੈ ਕੀ ਹੈ ਕਿ ਅੱਜ ਕੋਈ ਕਪਲ ਤੁਹਾਡੇ ਕੋਲ 3 ਲੱਖ ਰੁਪਈਆ ਲੈ ਕੇ ਆਉਂਦਾ ਹੈ। ਹਾਂਜੀ। ਕੀ ਕਹੋਗੇ ਉਹਨੂੰ ਤੁਸੀਂ? ਕਿੱਥੇ ਇਨਵੈਸਟ ਕਰ, ਉਹਦੇ ਨਾਲ ਕੀ ਕਰ? ਇਹ ਐਕਸਰਸਾਈਜ਼ ਸਾਡੀ ਨੋਰਮਲ ਐਕਸਰਸਾਈਜ਼ ਸਾਡੇ ਵਾਸਤੇ ਹੁੰਦੀ ਆ। ਸਟੇਟ ਆਨਸਰ ਇਹਦਾ ਨਹੀਂ ਹੈਗਾ ਜੀ। ਮੈਂ ਦੱਸਣਾ ਚਾਹੁੰਦਾ, ਸਾਨੂੰ ਪੜ੍ਹਨਾ ਪੈਂਦਾ ਬਾਇਰ ਜਾਂ ਕਪਲ ਦਾ ਪ੍ਰੋਸਪੈਕਟ ਕੀ ਆ, ਚਾਹੁੰਦੇ ਕੀ ਆ, ਵਾਟ ਦੇਅਰ ਐਂਡ ਗੋਲ ਕੀ ਆ। ਸਾਡਾ ਕੰਮ ਹੈ ਉਹਨੂੰ ਐਂਡ ਗੋਲ ਜਿਹੜਾ ਉਹਨਾਂ ਦਾ ਟਾਰਗੇਟ ਹੈਗਾ ਉਹ ਅਚੀਵ ਕਰਾਉਣਾ। ਜੇ ਸਾਨੂੰ ਲੱਗਦਾ ਨਾ ਕਿ ਇਹਨਾਂ ਦਾ ਟਾਰਗੇਟ ਜਿਹੜਾ ਹੈਗਾ ਇਹਨਾਂ ਨੇ ਗਰੋਥ ਕਰਨੀ ਆ, ਇਹ ਕਰੰਟ ਕਿੱਥੇ ਖੜੇ ਨੇ, ਇਹ ਐਟ ਦਾ ਮੂਮੈਂਟ ਕਿੱਥੇ ਖੜੇ ਨੇ, ਅਤੇ ਇਹ ਜਾਣਾ ਕਿੱਥੇ ਚਾਹੁੰਦੇ ਨੇ, ਠੀਕ ਹੈ। ਮੈਨੂੰ ਕੋਈ ਕਪਲ ਕਵੇ ਕਿ ਮੇਰੇ ਕੋਲ 3 ਲੱਖ ਹੈਗਾ ਅਤੇ ਮੇਰੀ ਕਰੰਟ ਪੋਜੀਸ਼ਨ ਹੈਗੀ ਹੈ ਕਿ ਅਸੀਂ ਸਾਨੂੰ ਐਕਸਪੀਰੀਅੰਸ ਹੈਗਾ, ਸਾਡੀ ਸਕਿੱਲ ਹੈਗੀ ਆ, ਇਹ ਅਸੀਂ ਕਰ ਸਕਦੇ ਹਾਂ, ਇਹਦੇ ਨਾਲ ਰਿਲੇਟਿਡ ਬਿਜ਼ਨਸ ਦਿਓ। ਕਈ ਵਾਰ ਸਾਡਾ ਹੋਇਆ, ਥੋੜ੍ਹੇ ਮੈਂ ਲੰਬਾ ਕਰਨਾ ਚਾਹੁੰਦਾ ਇਹਨੂੰ, ਕਈ ਵਾਰ ਮੇਰੇ ਕੋਲ ਲੋਕ ਬਿਜ਼ਨਸ ਲੈਣ ਕੁਛ ਹੋਰ ਆਏ ਆ, ਪਰ ਜਦੋਂ ਗੱਲ ਕਰਦੇ ਅਸੀਂ ਡਿਸਕਸ਼ਨ ਕਰਦੇ ਹਾਂ ਤਾਂ ਉਹ ਐਂਡਿੰਗ ਅਪ ਕਿਤੇ ਹੋਰ ਹੀ ਬਿਜ਼ਨਸ ਹੋ ਜਾਂਦੇ ਆ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਅਸੀਂ ਕੰਟਰੈਕਟ ਸਾਡਾ ਸਾਈਨ ਹੋਇਆ ਹੁੰਦਾ ਤਾਂ ਮੈਂ ਬਿਜ਼ਨਸ ਮਨਾ ਕਰ ਦਿੰਦਾ। ਤਾਂ ਸੋ ਆਨਸਰ ਇਜ਼ ਦੈਟ ਕਿ ਡਿਪੈਂਡ ਕਰਦਾ ਕਿ ਅਗਲੇ ਬੰਦੇ ਨੂੰ ਚਾਹੀਦਾ ਕੀ ਆ। ਬਾਹਲੀ ਵਾਰ ਕੀ ਹੁੰਦਾ ਕਿ ਸਾਡੀ ਕਮਿਊਨਿਟੀ ਵਿੱਚ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਗੋਲ ਕੀ ਆ, ਸਾਡਾ ਏਜੰਡਾ ਕੀ ਆ, ਸਾਡਾ ਪਰਪਸ ਕੀ ਆ, ਸਾਡੇ ਅਗਲੇ 10 ਸਾਲਾਂ ਦਾ, ਅਸੀਂ 10 ਸਾਲਾਂ ਨੂੰ ਆਪਦੇ ਆਪ ਨੂੰ ਕਿੱਥੇ ਵੇਖਣਾ ਚਾਹੁੰਦੇ ਹਾਂ। ਉਹ ਇੱਕ ਲੈਕ ਆਫ ਨੌਲੇਜ ਕਹਿ ਲਈਏ ਜਾਂ ਲੈਕ ਆਫ ਐਕਸਪੀਰੀਅੰਸ ਕਹਿ ਲਈਏ, ਉਹ ਇੱਥੇ ਥੋੜ੍ਹੀ ਜਿਹੀ ਮਿਲਣੀ ਇੱਕ ਬਹੁਤ ਵੱਡਾ ਗੈਪ ਆ, ਅਤੇ ਮੈਂ ਟਰਾਈ ਕਰਦਾ ਕਿ ਉਹ ਗੈਪ ਨੂੰ ਫਿਲ ਕਰ ਸਕਾਂ, ਠੀਕ ਹੈ। ਉਹਨੂੰ ਰਾਈਟ ਐਡਵਾਈਸ ਦੇ ਸਕਾਂ, ਚਾਹੇ ਉਹ ਸਾਡੀ ਲਿਸਟਿੰਗ ਆ, ਸਾਡੇ ਤੋਂ ਬਾਏ ਕਰ ਰਹੇ ਨੇ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਡਾ ਬਿਜ਼ਨਸ ਬਾਏ ਕਰੋ ਅਤੇ ਸਾਨੂੰ ਕਮਿਸ਼ਨ ਮਿਲਣਾ, ਨਹੀਂ। ਤੁਸੀਂ ਜਿਹੜਾ ਤੁਹਾਡਾ ਮੋਟਿਵ ਉਹ ਪਹਿਲਾਂ ਉਹ ਹੱਲ ਕਰੋ, ਠੀਕ ਹੈ। ਉਹ ਤੁਹਾਡਾ ਮੋਟਿਵ ਹੱਲ ਹੋਣਾ ਚਾਹੀਦਾ, ਉਹ ਚਾਹੇ ਤੁਹਾਡੇ ਘਰ 'ਚ ਹੋ ਜੇ, ਚਾਹੇ ਤੁਹਾਡੇ ਬਿਜ਼ਨਸ 'ਚ ਹੋ ਜੇ। ਪਰ ਗੱਲ ਇਹ ਦੱਸਣੀ ਚਾਹੁੰਦਾ ਜੀ, ਕਹਿੰਦੇ ਹੱਟੀਆਂ ਤੋਂ ਤਾਂ ਘਰ ਬਣ ਜਾਂਦੇ ਆ, ਘਰਾਂ ਤੋਂ ਹੱਟੀਆਂ ਨਹੀਂ ਬਣਦੀਆਂ। ਵਾਹ। ਅਤੇ ਬਿਜ਼ਨਸ ਤੋਂ ਤਾਂ ਘਰ ਜਿੱਡਾ ਮਰਜ਼ੀ ਮੰਜ਼ਿਲ ਖੜਾ ਕਰ ਲਓ। ਇੱਥੇ GSTਆਂ ਰੱਖ ਕੇ ਲੋਕਾਂ ਨੇ ਡਿਪੋਜ਼ਿਟ ਦਿੱਤੇ ਹੋਏ ਨੇ, ਉਹ ਵੀ ਮਹਿਲਾਂ ਦੇ, ਜਿਨ੍ਹਾਂ ਦੇ ਬਿਜ਼ਨਸ ਚੰਗੇ ਚੱਲਦੇ ਆ ਨਾ ਜੀ, ਉਹਨਾਂ ਦੀ ਇੱਕ ਪੀਸ ਆਫ ਮਾਈਂਡ ਰਹਿੰਦਾ ਕਿ ਯਾਰ ਮੇਰੀ ਇੰਨੀ ਇਨਕਮ ਆ ਰਹੀ ਆ, ਹੁਣ ਮੈਂ ਇਹੋ ਜਿਹਾ ਬਿਜ਼ਨਸ ਇਹੋ ਜਿਹਾ ਘਰ ਅਫੋਰਡ ਕਰ ਸਕਦਾ। ਹੁਣ ਜਦੋਂ ਆਪਾਂ ਘਰ ਲੈਂਦੇ ਹਾਂ, ਉਹ ਇੱਕ ਲਾਇਬਿਲਿਟੀ ਬਣ ਜਾਂਦੀ ਆ, ਕਿਸ਼ਤ ਬਣ ਜਾਂਦੀ ਆ, ਤੁਹਾਡੀ ਵੀਕਲੀ ਆਉਣੀ ਨੰਬਰ 1। ਨੰਬਰ 2, ਤੁਹਾਡੇ ਪੈਰ 'ਚ ਜੰਜੀਰ ਆਓ। ਲੈਟਸ ਸੀ ਤੁਸੀਂ ਅੱਜ ਬ੍ਰਿਸਬਨ ਸਿਟੀ ਵਿੱਚ ਬੈਠੇ ਹੋ, ਇੱਥੇ ਤੁਸੀਂ ਘਰ ਲੈ ਲਿਆ, ਤੁਹਾਨੂੰ ਇੱਕ ਬਿਜ਼ਨਸ ਮਿਲ ਗਿਆ, ਬਹੁਤ ਵਧੀਆ ਅਪਰਚੁਨਿਟੀ ਕੇਨਸ ਦੇ ਵਿੱਚ। ਜੀ। ਹੁਣ ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਹੁਣ ਘਰ ਛੱਡ ਕੇ ਜਾਣਾ ਬਹੁਤ ਔਖਾ। ਹੁਣ ਉਹ ਇੱਕ ਜੰਜੀਰ ਆ, ਘਰ ਤਾਂ ਹੈਗਾ ਬਟ ਉਹ ਇੱਕ ਤੁਹਾਡੀ ਗਰੋਥ ਨੂੰ ਰੋਕਦਾ। ਪਰ ਜਿੱਥੇ ਹੁਣ ਲੈਟਸ ਸੀ ਮੈਂ ਕੇਨਸ ਵਿੱਚ ਬਿਜ਼ਨਸ ਲਿਆ, ਉੱਥੇ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਸਰਟਨ ਨੰਬਰਸ ਮੇਰੇ ਇਨਕਮ ਹੈਗੀ ਆ, ਓਕੇ ਹੈ, ਟਕਾ ਹਾਥੀ ਵਾਲੀ ਗੱਲ ਆ ਕਿ ਅੱਜ ਤਾਂ ਤੁਹਾਡੇ ਕੋਲ ਇਹ ਛੋਟੀ ਚੀਜ਼ ਨਹੀਂ ਅਫੋਰਡ ਹੁੰਦੀ, ਪਰ ਜੋ ਤੁਹਾਨੂੰ ਪਤਾ ਕਿ ਮੇਰੇ ਕੋਲ ਐਡਾ ਤਕੜਾ ਬਿਜ਼ਨਸ ਹੈਗਾ ਜੀ, ਮੇਰੀ ਇੰਨੀ ਇਨਕਮ ਹੈਗੀ ਆ,
ਹੁਣ ਮੈਂ ਵੱਡੇ ਨੂੰ ਵੀ ਹੱਥ ਪਾ ਸਕਦਾ, ਤਾਂ ਦੈਨ ਤੁਸੀਂ ਉਦੋਂ ਡਬਲ ਸਟੋਰੀ ਟ੍ਰਿਪਲ ਸਟੋਰੀ ਨੂੰ ਹੱਥ ਪਾ ਲੈਂਦੇ ਹੋ ਜਦੋਂ ਤੁਹਾਡੇ ਬਿਜ਼ਨਸ ਤੁਹਾਨੂੰ ਸਪੋਰਟ ਕਰਦਾ, ਤੁਹਾਡੀ ਇਨਕਮ ਨੂੰ ਤੁਹਾਨੂੰ ਇੱਕ ਸਿਕਿਉਰਿਟੀਆਂ ਦਿੰਦਾ ਵੀ ਸ਼ੇਅਰ ਵਗਿਆ ਤਗੜਾ ਹੋ ਤੇਰੇ ਪਿੱਛੇ ਮੈਂ ਖੜਾ। ਰਾਈਟ। ਤੇ ਉਹਦੀਆਂ ਵਿੱਚੋਂ ਤੁਸੀਂ ਘਰਾਂ ਦੇ ਵਿੱਚੋਂ ਤਾਂ ਹੱਟੀਆਂ ਨਹੀਂ ਬਣਦੀਆਂ, ਹੱਟੀਆਂ ਚੋਂ ਘਰ ਬਹੁਤ ਬਣਦੇ ਆ। ਨਾਲ ਤੁਸੀਂ ਗੱਲ ਬਹੁਤ ਸਿਰੇ ਦੀ ਗੱਲ ਕਹੀ ਹੈ, ਐਂਡ ਆਈ ਰਿਲੇਟ ਵਿਦ ਇਟ, ਐਂਡ ਆਈ ਐਗਰੀ ਕਰਦਾ ਮੈਂ ਇਸ ਚੀਜ਼ ਨਾਲ। ਜਦੋਂ ਕੋਈ ਤੁਹਾਡੇ ਵਰਗਾ ਇਨਸਾਨ ਜਦੋਂ ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਦਾ, ਤਰ੍ਹਾਂ ਤਰ੍ਹਾਂ ਦੇ ਬਿਜ਼ਨਸ ਵੇਖਦਾ, ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਘਰਾਂ 'ਚ ਜਾਂਦਾ ਜਿਨ੍ਹਾਂ ਨੇ ਇੰਨੇ ਵੱਡੇ ਵੱਡੇ ਘਰ ਪਾਏ, ਓਬਵੀਅਸਲੀ ਯੂ ਹੈਵ ਅ ਲੋਟ ਆਫ ਆਈਡੀਆ ਵਾਟਸ ਗੋਇੰਗ ਔਨ ਇਨ ਦ ਮਾਰਕੀਟ। ਬਿਲਕੁਲ ਜੀ, ਜਦੋਂ ਤੁਸੀਂ ਕਿ ਸੱਜਣਾਂ ਨੂੰ ਮਿਲਦੇ ਆ, ਤੁਹਾਨੂੰ ਮਿਲਿਆ ਇੱਕ ਰੂਹ ਦੇ ਉੱਤੇ, ਇੱਕ ਨਵੀਂ ਚਿਹਰਾ ਦੇ ਉੱਤੇ, ਇੱਕ ਅੰਦਰ ਇੱਕ ਬਹੁਤ ਫੀਡਬੈਕ ਲੈ ਕੇ ਚੱਲਿਆ, ਬਹੁਤ ਐਨਰਜੀ, ਵੱਡੀ ਐਨਰਜੀ ਲੈ ਕੇ ਚੱਲਿਆ ਤੁਹਾਡੇ ਕੋਲ, ਠੀਕ ਹੈ। ਤੇ ਜਦੋਂ ਤੁਸੀਂ ਵੱਡਿਆਂ ਲੋਕਾਂ ਨਾਲ ਮਿਲਦੇ ਹੋ, ਉਹ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਜਾਂਦਾ। ਤੇ ਮੈਂ ਤਾਂ ਵੈਸੇ ਵੀ ਐਨਰਜੀ ਫੜਨ ਵਾਲਾ, ਤੇ ਮੈਨੂੰ ਚੰਗਾ ਖਰਬੂਜਾ ਮਿਲ ਜੇ ਮੈਂ ਤਾਂ ਨਾਲ ਦੀ ਨਾਲ ਰੰਗ ਚੱਕਦਾ ਵੀ ਲੈ ਲਓ ਰੰਗ ਲੈ ਲਓ। ਤੇ ਜਦੋਂ ਵੱਡੀ ਸ਼ਖਸੀਅਤ ਮਿਲਦੀ ਹੈ, ਤੁਹਾਡੇ ਵਰਗੇ ਵੱਡੇ ਵੀਰ ਮਿਲਦੇ ਨੇ, ਠੀਕ ਹੈ, ਉਦੋਂ ਸਿੱਖਣ ਨੂੰ ਮਿਲਦਾ ਹੈ ਵੱਡੇ ਬਿਜ਼ਨਸਮੈਨਾਂ ਦੇ ਜੋ ਇੱਕ ਸਕਸੈਸਫੁਲ ਹੋ ਗਿਆ ਬੰਦਾ, ਉਹ ਸਕਸੈਸਫੁਲ ਕਿਉਂ ਹੋ ਗਿਆ? ਐਬਸੋਲੂਟਲੀ, ਐਵਰੀਥਿੰਗ ਇਜ਼ ਅ ਨੰਬਰ ਜੀ। ਇੱਕ ਬੰਦਾ ਸਕਸੈਸਫੁਲ ਹੋਇਆ, ਉਹ ਕਿਉਂ ਹੋ ਗਿਆ? ਲੱਕ ਮੈਟਰ ਕਰਦਾ, ਪਰ ਉਹ ਤੋਂ ਮੈਟਰ ਕਰਦਾ ਤੁਹਾਡੇ ਲਏ ਹੋਏ ਡਿਸੀਜ਼ਨ। ਜੇ ਰਾਈਟ ਟਾਈਮ ਤੇ ਰਾਈਟ ਡਿਸੀਜ਼ਨ ਲਿਆ ਤੁਸੀਂ, ਠੀਕ ਹੈ ਜੀ, ਲੱਕ ਵੀ ਤੁਹਾਡੇ ਨਾਲ ਆ ਕੇ ਖੜ ਜਾਂਦਾ। ਬਾਹਲੀ ਵਾਰ ਕੀ ਹੁੰਦਾ ਹੈ ਕਿ ਸਾਨੂੰ ਸਾਡੇ ਏਜੰਡੇ ਹੀ ਨਹੀਂ ਪਤਾ ਹੁੰਦਾ, ਸਾਨੂੰ ਸਾਡੇ ਲਾਈਫ ਤੋਂ ਪੈਸਾ ਕਮਾਉਣਾ ਚਾਹੁੰਦੇ ਹਾਂ, ਵੱਡਾ ਘਰ ਹੋਵੇ, ਵੱਡਾ ਬਿਜ਼ਨਸ ਹੋਵੇ, ਹੋ ਸਕਦਾ ਹੈ ਉਹਦੇ ਫੁੱਟਪ੍ਰਿੰਟ ਫੋਲੋ ਕਰ ਲਓ। ਅੱਛਾ, ਵੱਡੇ ਉੱਥੇ ਪਹੁੰਚਣਾ, ਮੈਂ ਮੈਲਬਰਨ ਤੋਂ ਉੱਡ ਕੇ ਬ੍ਰਿਸਬਨ ਆਉਣਾ ਜੀ, ਫਲਾਈਟ ਤੇ ਆਉਣਾ, ਮੈਂ ਡਰਾਈਵ ਤੇ ਆਉਣਾ, ਮੇਰੀ ਜਰਨੀ ਕਿੰਨੀ ਆ? ਮੇਰੀ ਜਰਨੀ ਹੈਗੀ ਆ 1 ਆਵਰ 40 ਮਿੰਟ ਦੀ। ਜੇ ਮੈਂ ਰਿਵਰਸ ਕੈਲਕੂਲੇਸ਼ਨ ਕਰਾਂ ਨਾ, ਮੈਂ ਜਿਹਨੂੰ ਰਿਵਰਸ ਇੰਜੀਨੀਅਰਿੰਗ ਕਹਿੰਦੇ ਆ, ਕੁਝ ਵੀ ਤੁਸੀਂ ਪਾ ਸਕਦੇ ਹੋ, ਬਸ ਤੁਹਾਨੂੰ ਰਿਵਰਸ ਇੰਜੀਨੀਅਰਿੰਗ ਕਰਨੀ ਆਉਣੀ ਚਾਹੀਦੀ ਆ ਕਿ ਉਹ ਫਲਾਣਾ ਬੰਦਾ ਉੱਥੇ ਪਹੁੰਚ ਗਿਆ, ਉਹ ਬੰਦਾ ਕਿਵੇਂ ਪਹੁੰਚਿਆ, ਮੇਰੇ 'ਚ ਐਸੇ ਕਿਹੜੇ ਗੁਣ ਹੈ ਕਿ ਮੈਂ ਉਹਨੂੰ ਫੜ ਸਕਦਾ। ਜਾਂ ਤਾਂ ਦੇ ਗੁਣਾਂ ਨੂੰ ਚੇਂਜ ਕਰ ਲਓ, ਜਾਂ ਰਿਵਰਸ ਇੰਜੀਨੀਅਰਿੰਗ ਕਰ ਲਓ ਕਿ ਬੰਦਾ ਉਹ ਸਕਸੈਸ ਹੋਇਆ, ਉਹਨੇ ਕੀ ਜ਼ਿੰਦਗੀ 'ਚ ਕੀਤਾ, ਉਹਨੂੰ ਜਾ ਕੇ ਮਿਲੋ, ਉਹਦੇ ਨਾਲ ਗੱਲਬਾਤ ਕਰੋ, ਠੀਕ ਹੈ। ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਤੁਸੀਂ ਉਹਨੂੰ ਜਾ ਕੇ ਮਿਲਦੇ ਹੋ, ਕਿਸੇ ਐਕਸਪੀਰੀਅੰਸ ਪਰਸਨ ਨੂੰ ਮਿਲਦੇ ਹੋ, ਤੁਹਾਨੂੰ ਹਮੇਸ਼ਾ ਜੇ ਸਿੱਖਣ ਵਾਲਾ ਬੰਦਾ ਨਾ ਜੀ, ਉਹ ਤਾਂ ਕਹਿੰਦਾ ਉਹ ਤਾਂ ਚੀਟੀ ਤੋਂ ਵੀ ਸਿੱਖ ਸਕਦਾ। ਉਹ ਮੈਂ ਇੱਕ ਸੁਣਿਆ ਸੀ, ਕਹਿੰਦਾ ਵੀ ਰਾਜਾ ਇੱਕ ਹਾਰ ਗਿਆ, ਜੰਗ ਹਾਰ ਗਿਆ, ਉਹ ਜਾ ਕੇ ਰੁਕ ਕੇ, ਮੈਂ ਛੋਟੇ ਕਹਾਣੀਆਂ ਸੁਣੀਆਂ ਸਕੂਲ ਦੇ ਵਿੱਚੋਂ, ਕਿ ਉਹ ਹਾਰ ਕੇ ਇੱਕ ਜ਼ਿੰਦਗੀ ਦੇ ਵਿੱਚੋਂ ਉਹ ਇੱਕ ਗੁਫਾ 'ਚ ਜਾ ਕੇ ਬਹਿ ਗਿਆ ਵੀ ਮੈਂ ਲੁੱਟਿਆ ਗਿਆ। ਉਹਨੇ ਵੇਖਿਆ ਕਿ ਇੱਕ ਚੀਟੀ ਆ, ਉਹ ਆਪਦਾ ਜਾਲਾ ਆਉਂਦੀ ਆ ਤੇ ਫਿਰ ਡਿੱਗ ਪੈਂਦੀ ਆ, ਉਹ ਫਿਰ ਜਾਂਦੀ ਆ, ਫਿਰ ਡਿੱਗ ਪੈਂਦੀ ਆ, ਫਿਰ ਜਾਂਦੀ ਆ, ਫਿਰ ਡਿੱਗ ਪੈਂਦੀ ਆ। ਹਾਰ ਕੇ ਵੇਖਦਾ ਕਿ ਉਹ ਚੀਟੀ ਨੇ ਜਾਲਾ ਬੰਨ੍ਹਤਾ ਜੀ। ਉਹ ਕਹਿੰਦਾ ਜੇ ਚੀਟੀ ਨੇ ਹਾਰ ਨਹੀਂ ਮੰਨੀ ਤੇ ਮੈਂ ਕਿਉਂ ਹਾਰ ਮੰਨਾਂ? ਠੀਕ ਹੈ। ਉਹਨੇ ਫਿਰ ਆਦੀ ਦੁਆਰਾ ਬੈਕ ਫੀਲਡ 'ਚ ਗਿਆ, ਉਹਨੇ ਆਦੀ ਫਿਰ ਇਕੱਠੇ ਕੀਤੇ ਸੈਨਾਪਤੀ ਤੇ ਜਾ ਕੇ ਫਿਰ ਅਟੈਕ ਕੀਤਾ, ਜਿੱਤ ਗਿਆ। ਸਿੱਖਣ ਵਾਲਾ ਬੰਦਾ ਤਾਂ ਹਰ ਚੀਜ਼ ਤੋਂ ਸਿੱਖ ਸਕਦਾ ਹੈ। ਨਾਲੇ ਭਾਜੀ ਇੱਕ ਬਹੁਤ ਵੱਡੀ ਗੱਲ ਹੈ ਇਹਦੇ 'ਚ, ਰਾਈਟ, ਇੱਕ ਸਰਕਲ, ਇੱਕ ਸਾਈਕਲ ਹੈ ਇਹ। ਹਾਂਜੀ, ਰਾਈਟ। ਨਾਓ ਆਈ ਸੇ ਲਰਨ ਲਾਈਕ ਅ ਸਟੂਡੈਂਟ ਐਂਡ ਟੀਚ ਲਾਈਕ ਅ ਟੀਚਰ। ਹਾਂਜੀ, ਜਿਹੜੀ ਚੀਜ਼ ਮੈਂ ਤੁਹਾਡੇ ਤੋਂ ਅੱਜ ਸਟੂਡੈਂਟ ਬਣ ਕੇ ਸਿੱਖ ਕੇ ਜਾ ਰਿਹਾ ਨਾ, ਇਹ ਮੇਰਾ ਫਰਜ਼ ਹੈ ਕਿ ਐਜ਼ ਅ ਟੀਚਰ ਮੈਂ ਇਹਨੂੰ ਅੱਗੇ ਸਿਖਾਵਾਂ। ਬਿਲਕੁਲ ਜੀ, ਕਿਉਂਕਿ ਦੈਟ ਇਜ਼ ਅ ਸਾਈਕਲ। ਹਾਂਜੀ। ਹੁਣ ਇਹ ਤਾਂ ਹੈ ਨਹੀਂਗਾ ਕਿ ਮੈਂ ਇੱਥੇ ਆ ਕੇ ਤੁਹਾਡੇ ਤੋਂ ਸਟੂਡੈਂਟ ਬਣ ਕੇ ਸਿੱਖ ਗਿਆ, ਉਹਨੂੰ ਮੈਂ ਅੰਦਰ ਰੱਖ ਕੇ ਕਿੱਦਾਂ ਜਿਉ ਲਾਂਗਾ? ਹਾਂਜੀ, ਕੁਦਰਤ ਵੀ ਜਿਉਣ ਨਹੀਂ ਦਿੰਦੀ ਹੈਗੀ। ਨਹੀਂ ਜੀ, ਨਹੀਂ, ਉਹ ਵੀ ਕੱਢਦੀ ਹੈ ਤੁਹਾਡੇ ਵਿੱਚ। ਹਾਂਜੀ, ਦੈਟ ਇਜ਼ ਦ ਬਿਊਟੀਫੁਲ ਪਾਰਟ ਆਫ ਬੀਇੰਗ ਅ ਹਿਊਮਨ। ਹਾਂਜੀ, ਲਰਨਿੰਗ ਆਲ ਥੀਸ ਥਿੰਗਸ ਐਂਡ ਦੈਨ ਗਿਵਿੰਗ ਇਟ ਬੈਕ ਟੂ ਦ ਵਰਲਡ। ਬਿਲਕੁਲ ਜੀ, ਬਿਲਕੁਲ। ਨਾਓ you have just expanded into business advisory. ਹਾਂਜੀ, ਬਿਜ਼ਨਸ ਨੂੰ ਕਿੱਦਾਂ ਸਕਸੈਸਫੁਲੀ ਰਨ ਕਰਨਾ, ਸੈਲ ਕਰਨਾ is one thing. ਹਾਂਜੀ, now you are going into that section as well. ਉਹਦੇ ਬਾਰੇ ਦੱਸੋ। ਅੱਜ ਕੋਈ ਬੰਦਾ ਬਿਜ਼ਨਸ ਸਟਰਗਲ ਕਰ ਰਿਹਾ ਉਹਦਾ, ਹਾਂਜੀ, ਕੀ ਤੁਸੀਂ ਕਿਵੇਂ ਉਹਦੀ ਹੈਲਪ ਕਰਦੇ ਹੋ? ਹਾਂਜੀ, ਕਿੱਦਾਂ ਉਹਦਾ ਬਿਜ਼ਨਸ ਤੁਸੀਂ ਗਰੋ ਕਰਦੇ ਹੋ, ਉਹਨੂੰ ਪ੍ਰੋਫਿਟ ਦਿਵਾਉਂਦੇ ਹੋ? ਕਹਿੰਦੇ ਨੇ ਕੋਈ ਵੀ ਬਿਜ਼ਨਸ ਮਾੜਾ ਨਹੀਂ ਹੁੰਦਾ, ਐਸਾ ਕੋਈ ਬਿਜ਼ਨਸ ਨਹੀਂ ਹੈਗਾ ਜਿਹੜਾ ਮਾੜਾ ਹੈ ਜੀ। ਬਿਜ਼ਨਸ ਨੂੰ ਚਲਾਉਣ ਵਾਲੇ ਨੂੰ ਸਮਝ ਆਉਣਾ ਚਾਹੀਦਾ ਹੈ ਕਿ ਇਸ ਬਿਜ਼ਨਸ ਨੂੰ ਚਾਹੀਦਾ ਕੀ ਆ, ਕੀ ਮੇਰੇ ਕੋਲ ਉਹ ਸਕਿੱਲ ਹੈਗੀ ਉਹ ਡਿਲੀਵਰ ਕਰ ਸਕਾਂ। ਇਹ ਕੰਬੀਨੇਸ਼ਨ ਹੈ ਓਨਰ ਦਾ ਤੇ ਬਿਜ਼ਨਸ ਦਾ। ਜੋ ਬਿਜ਼ਨਸ ਨੂੰ ਚਾਹੀਦਾ ਤੁਸੀਂ ਉਹਨੂੰ ਡਿਲੀਵਰ ਕਰੋ, ਮਤਲਬ ਕਿ ਉਹ ਜੋ ਉਹਨੂੰ ਡਿਮਾਂਡ ਆ।
ਫਿਰ ਬਿਜ਼ਨਸ ਤੁਹਾਨੂੰ ਡਿਲੀਵਰ ਕਰਦਾ ਬੈਕ, ਜਿਹਨੂੰ ਕਹਿੰਦੇ ਅਸੀਂ ਨੋਟ, ਜਿਹਨੂੰ ਕਹਿੰਦੇ ਅਸੀਂ ਮਨੀ। ਹੁਣ ਇੱਕ ਬੰਦਾ ਹੁੰਦਾ ਕਿ ਬੰਦਿਆਂ ਨੂੰ ਇਹ ਨਹੀਂ ਸਮਝ ਲੱਗਦਾ ਕਿ ਇਸ ਬਿਜ਼ਨਸ ਦੇ ਵਿੱਚ ਮੈਨੂੰ ਕਿਹੜੀਆਂ ਚੀਜ਼ਾਂ ਇੰਪਰੂਵਮੈਂਟ ਕਰਨੀਆਂ ਚਾਹੀਦੀਆਂ। ਹਰ ਇੱਕ ਬਿਜ਼ਨਸ ਗਰੋਥ ਕਰਦਾ। ਸਕਾਈ ਹੈਵ ਨੋ ਲਿਮਿਟ, ਬਿਜ਼ਨਸ ਹੈਵ ਨੋ ਲਿਮਿਟ। ਤੁਸੀਂ ਜ਼ੀਰੋ ਤੋਂ ਬਿਲੀਅਨਸ ਡਾਲਰ ਬਣਾ ਸਕਦੇ ਹੋ, ਬਟ ਜੇ ਤੁਹਾਨੂੰ ਥੋੜ੍ਹਾ ਜਿਹਾ ਪਤਾ ਹੋਵੇ ਕਿ ਇਹ ਬਣਨੇ ਕਿਵੇਂ ਆ। 2 ਚ 2 ਜੋੜਿਆਂ 4 ਹੁੰਦੇ ਆ, ਇਹ ਯੂਨੀਵਰਸਲ ਆ, ਠੀਕ ਹੈ। ਜੇ ਤੁਸੀਂ ਬਿਜ਼ਨਸ 'ਤੇ ਫੋਕਸ ਕਰੋਗੇ ਕਿ ਲੈਟਸ ਸੇ, ਮੈਂ ਕਹਿੰਦਾ ਕਿ ਮੈਂ ਇੱਕ ਬਿਜ਼ਨਸ 'ਤੇ ਗਏ ਸੀ, ਉੱਥੇ ਮੈਂ ਬਿਜ਼ਨਸ 'ਤੇ ਗਿਆ, ਉੱਥੇ ਮੈਂ ਚੈੱਕ ਕੀਤਾ ਕਿ ਓਨਰ ਐਫਰਟ ਪਾ ਰਿਹਾ, ਜ਼ੋਰ ਲਾ ਰਿਹਾ ਹੈ, ਸਵੇਰੇ ਉੱਠ ਕੇ ਆਉਂਦਾ, ਸ਼ਾਮ ਤੱਕ ਆਉਂਦਾ। ਛੋਟੇ ਗੈਪ ਸੀ। ਮੈਂ ਇੱਕ ਫਰੂਟ ਐਂਡ ਵੈਜੀ ਮੈਂ ਵਿਜ਼ਿਟ ਕੀਤਾ ਜੀ, ਉੱਥੇ ਮੈਂ ਗਿਆ, ਬੰਦਾ ਨੇ $2 ਲੱਖ ਦਾ ਸਟਾਕ ਪਾਇਆ ਹੋਇਆ ਜੀ। ਉੱਥੇ ਜਾ ਕੇ ਚੈੱਕ ਕੀਤਾ ਮੈਂ, ਕੁਝ ਗੈਪ ਹੈਗੇ ਆ ਜਿਹਨੂੰ ਅਸੀਂ ਮੈਂ ਰਿਟੇਲ ਮੇਰੀ ਬੈਕਗਰਾਊਂਡ ਹੈਗੀ ਆ, ਹੌਸਪਿਟੈਲਿਟੀ ਮੇਰੀ ਬੈਕਗਰਾਊਂਡ ਹੈਗੀ ਆ, ਬਿਜ਼ਨਸ ਰਨ ਕਰਦਾ ਅਤੇ ਬੜੇ ਮੈਨੇਜਰਾਂ ਨੂੰ ਮਿਲਦਾ, ਉਹਨਾਂ ਕੋਲ ਸਿੱਖਣ ਨੂੰ ਮਿਲਦਾ, ਵੱਡੇ ਸਕਸੈਸਫੁਲ ਪਰਸਨ ਨੂੰ ਮਿਲਦਾ। ਉਹ ਜੋ ਗੱਲ ਕਰਦੇ ਆ ਕਿ ਲੈਟਸ ਸੇ, ਮੈਂ ਐਗਜ਼ਾਮਪਲ ਦੇਣਾ, ਇੱਕ ਗਰੋਸਰੀ ਸਟੋਰ ਆ, ਉਹਨੂੰ ਕਹਿੰਦੇ ਇੱਕ ਗੰਡੋਲਾ ਐਂਡ, ਠੀਕ ਹੈ, ਜਿੱਥੇ ਗੰਡੋਲਾ ਲੱਗਦਾ, ਜਿੱਥੇ ਸ਼ੈਲਫਾਂ ਲੱਗਦੀਆਂ ਉਹਨੂੰ ਗੰਡੋਲਾ ਐਂਡ। ਉੱਥੇ ਤੇ ਕੀ ਹੋਣਾ ਚਾਹੀਦਾ? ਇੰਪਲਸ ਬਾਇੰਗ ਕੀ ਹੁੰਦੀ ਆ? ਕਸਟਮਰ ਤੁਹਾਡੇ ਕੋਲੋਂ $100 ਦੀ ਚੀਜ਼ ਲੈਣ ਗਿਆ, ਉਹਦੇ ਕੋਲੋਂ $20 ਐਕਸਟਰਾ ਕਿਵੇਂ ਕਮਾਉਣੇ ਆ, ਜਿਹਨੂੰ ਅਪ ਸੈਲਿੰਗ ਕਹਿੰਦੇ ਆ, ਉਹ ਕਿਵੇਂ ਕਰਨੇ? ਕਸਟਮਰ ਦੇ ਨਾਲ ਤੁਸੀਂ ਇੱਕ ਰਿਲੇਸ਼ਨਸ਼ਿਪ ਕਿਵੇਂ ਬਿਲਡ ਕਰਨਾ? ਇੱਕ ਬੰਦਾ ਆਇਆ, ਤੁਹਾਡੀ ਕੌਫੀ ਲੈਣ ਆਇਆ, ਉਹ ਤੁਹਾਨੂੰ ਮਿਲਿਆ ਕਿ ਮਿਸਟਰ ਸੰਧੂ ਆਉਂਦੇ ਨੇ, ਉਹ ਸਕਿਨੀ ਲਾਟੇ ਪੀਂਦੇ ਆ। ਇੱਕ ਵਾਰ ਸੰਧੂ ਸਾਹਮਣੇ ਆਰਡਰ ਕਰਤਾ, ਜੇ ਤੁਸੀਂ IQ ਲੈਵਲ ਤੁਹਾਡਾ ਤਕੜਾ ਨਾ, ਅਗਲੀ ਵਾਰ ਸੰਧੂ ਸਾਹਿਬ ਨੂੰ ਮੂੰਹ ਚੋਂ ਨਹੀਂ ਬੋਲਣਾ ਪੈਣਾ। ਤੁਸੀਂ ਕੌਫੀ ਲੈ ਕੇ, ਹੇ ਮਿਸਟਰ ਸੰਧੂ, ਇਹ ਕੌਫੀ, ਜਦੋਂ ਤੁਹਾਨੂੰ ਉਹਨੇ ਕਸਟਮਰ ਨੇ ਮੰਗਿਆ ਨਹੀਂ, ਤੁਸੀਂ ਚੀਜ਼ ਡਿਲੀਵਰ ਕਰਤੀ, ਕਸਟਮਰ ਨੂੰ ਮੂੰਹ ਨਹੀਂ ਲਾਉਣਾ ਪਿਆ, ਤੁਸੀਂ ਫਿਕਸ ਕਰਤਾ, ਉਹ ਤੁਹਾਡਾ ਕਸਟਮਰ ਪੱਕਾ ਹੋ ਗਿਆ। ਮਤਲਬ ਇਹ ਨਿੱਕੇ ਗੈਪਸ ਹੁੰਦੇ ਨੇ ਜਿਹੜੇ ਆਮ ਤੌਰ 'ਤੇ ਸਾਨੂੰ ਐਕਸਪੀਰੀਅੰਸ ਨਹੀਂ ਹੁੰਦੇ। ਉਹਨਾਂ ਗੈਪਾਂ ਨੂੰ ਅਸੀਂ ਫਿਲ ਕਰਦੇ ਹਾਂ। ਅਸੀਂ ਬਿਜ਼ਨਸ 'ਤੇ ਵਿਜ਼ਿਟ ਕਰਦੇ ਹਾਂ, ਜਿਵੇਂ ਅਸੀਂ ਫਰੂਟ ਐਂਡ ਵੈਜੀ 'ਤੇ ਗਏ, ਉੱਥੇ ਗੰਡੋਲੇ ਐਂਡ 'ਤੇ ਕੀ ਲੱਗਣਾ ਚਾਹੀਦਾ, ਅਪ ਸੈਲਿੰਗ ਕਿਵੇਂ ਕਰਨੀ ਚਾਹੀਦੀ ਹੈ ਕਸਟਮਰ ਨੂੰ। ਕਸਟਮਰ ਲੈਣ ਆਇਆ, ਲੈਟਸ ਸੀ ਉਹਨੇ ਕਿਲੋ ਗੋਭੀ ਲਈ ਆ, ਠੀਕ ਹੈ, ਤੁਹਾਡੇ ਪਤਾ ਵੀ ਅੰਗੂਰ ਸਸਤੇ ਲੱਗੇ ਹੋਏ ਆ, ਠੀਕ ਹੈ, ਤੁਸੀਂ ਅੰਗੂਰ ਨੂੰ ਕਿਵੇਂ ਵੇਚਣੇ, ਭਾਵੇਂ ਉਹ ਨਹੀਂ ਚਾਹੀਦੇ ਜੀ, ਠੀਕ ਹੈ। ਉਹ ਕਸਟਮਰ ਹੈਗਾ, ਉਹਨੂੰ ਪੁੱਛੇ ਵੀ ਤੂੰ ਸਬਜ਼ੀ ਕਿੱਥੋਂ ਬਾਏ ਕਰਦਾ? ਉਹ ਕਹਿੰਦਾ ਮੈਂ ਇੱਥੋਂ ਬਾਏ ਕਰਦਾ। ਉੱਥੇ ਕਿਉਂ ਬਾਏ ਕਰਦਾ? ਉਹ ਦੱਸੂਗਾ ਵੀ ਮੈਂ ਉੱਥੋਂ ਆਹ ਬਾਏ ਕਰਦਾ ਬਿਕੋਜ਼ ਸਸਤੀ ਮਿਲਦੀ ਆ, ਜਾਂ ਮੇਰੇ ਘਰ ਦੇ ਕੋਲੇ ਆ, ਜਾਂ ਮੈਨੂੰ ਵਧੀਆ ਕੁਆਲਿਟੀ ਮਿਲਦੀ ਆ। ਜੇ ਤੁਸੀਂ ਉਹਦਾ ਗੈਪ ਫਿਲ ਕਰਤਾ ਨਾ, ਜਿਹੜਾ ਕਸਟਮਰ ਤੁਹਾਡੇ ਕੋਲ ਆਇਆ, ਜੀ, ਉਹ ਜੇ ਤੁਸੀਂ ਉਹ ਚੀਜ਼ ਫਿਲ ਕਰਤੀ ਤੇ ਇਸ ਕਸਟਮਰ ਯੋਰਸ, ਠੀਕ ਹੈ। ਹੁਣ ਇੱਕ ਬਿਜ਼ਨਸ ਹੈ, ਬਿਜ਼ਨਸ ਦੇ ਵਿੱਚ ਬਿਜ਼ਨਸ ਚਾਹੀਦਾ ਕਿ ਤੁਹਾਨੂੰ, ਮੈਂ ਇੱਕ ਕੈਫੇ 'ਤੇ ਵਿਜ਼ਿਟ ਕੀਤਾ, ਠੀਕ ਹੈ, ਉੱਥੇ ਕੈਫੇ ਉੱਤੇ ਜਿਹੜਾ ਕਸਟਮਰ ਸਰਵ ਕਰ ਰਹੀ ਸੀ, ਠੀਕ ਹੈ, ਉਹਨੇ ਮੈਨੂੰ ਅਪਸੈਲਿੰਗ ਨਹੀਂ ਕੀਤੀ। ਮੇਰਾ ਬਨਾਨਾ ਬ੍ਰੈਡ ਖਾਣ ਨੂੰ ਜੀ ਕਰ ਰਿਹਾ, ਮੈਂ ਵੇਖਿਆ ਬਨਾਨਾ ਬ੍ਰੈਡ ਨੂੰ, ਮੈਂ ਚੁੱਪ ਕਰ ਗਿਆ। ਜੇ ਉਹ ਕੁੜੀ ਮੇਰੀ ਅੱਖਾਂ ਪੜ੍ਹ ਲੈਂਦੀ ਨਾ ਕਿ ਮੈਂ ਬਨਾਨਾ ਬ੍ਰੈਡ ਵੇਖ ਰਿਹਾ, ਤਾਂ ਉਹਨੇ ਕਹਿਣਾ ਸੀ, ਡੂ ਯੂ ਵਾਂਟ ਅ ਬਨਾਨਾ ਬ੍ਰੈਡ? ਐਬਸੋਲੂਟਲੀ। ਉਹਨੂੰ ਅਪਸੈਲਿੰਗ ਕਹਿੰਦੇ ਆ ਵੀ ਤੁਸੀਂ ਕਸਟਮਰ ਦੀਆਂ ਅੱਖਾਂ ਕੀ ਪੜ੍ਹਦੇ ਹੋ। ਕਈ ਵਾਰ ਮੂੰਹ ਨਹੀਂ ਬੋਲਣਾ ਪੈਂਦਾ, ਤੁਸੀਂ ਕਸਟਮਰ ਨੂੰ ਪੜ੍ਹਨਾ ਪੈਂਦਾ ਵੀ ਕਸਟਮਰ ਨੂੰ ਮੈਂ ਇੱਕ ਬਨਾਨਾ ਬ੍ਰੈਡ ਦੇ ਦਾਂ। ਅੱਜ ਦੇ ਟਾਈਮ 'ਤੇ ਅਪ ਸੈਲਿੰਗ ਇਜ਼ ਕਾਲਡ ਏ ਕਸਟਮਰ ਸਰਵਿਸ, ਕਿ ਤੁਸੀਂ ਕਸਟਮਰ ਨੂੰ ਇੱਕ ਐਕਸਟਰਾ ਸਰਵਿਸ ਦੇ ਰਹੇ ਹੋ। ਤੁਸੀਂ ਕਸਟਮਰ ਨੂੰ ਪੜ੍ਹਿਆ, ਤੁਸੀਂ ਕਸਟਮਰ ਦੇ ਮੂੰਹ 'ਚ ਗੱਲ ਨਹੀਂ, ਤੁਸੀਂ ਉਹਦੀ ਬੁੱਝ ਗਏ ਹੋ। ਜਦੋਂ ਤੁਸੀਂ ਆਪਣੇ ਕਸਟਮਰ ਨੂੰ ਬੁੱਝਣ ਲੱਗ ਪਏ, ਜਦੋਂ ਤੁਸੀਂ ਆਪਣੇ ਕਸਟਮਰ ਦੇ ਗੈਪ ਫਿਲ ਕਰਨ ਲੱਗ ਪਏ, ਜਦੋਂ ਤੁਸੀਂ ਕਸਟਮਰ ਨੂੰ ਜੋ ਚਾਹੀਦਾ ਉਹ ਤੋਂ ਦੇਣ ਲੱਗ ਪਏ, ਉਹ ਤੁਹਾਡਾ ਬਿਜ਼ਨਸ ਬਿਲਡ ਹੋ ਜਾਂਦਾ। ਜਦੋਂ ਇੱਕ ਬਿਜ਼ਨਸ ਨੂੰ ਕੀ ਚਾਹੀਦਾ, ਇਸ ਬਿਜ਼ਨਸ 'ਚ ਆਹ ਗੈਪ ਨੇ, ਉਹ 'ਚ ਗੈਪ ਨੇ, ਉਹਦੇ ਮਾਰਕੀਟ ਟ੍ਰੈਂਡ ਜਿਹੜਾ ਹੈਗਾ ਉਹ ਪਿੱਛੇ ਰਹਿ ਗਿਆ, ਉਹਦੇ ਕੰਪੀਟੀਟਰ ਹੈਗੇ ਨੇ, ਉਹ ਆਹ ਕੁਝ ਕਰ ਰਹੇ ਨੇ, ਉਹ ਆਹ ਨਹੀਂ ਕਰ ਰਿਹਾ, ਕੰਪੀਟੀਟਰ ਕੀ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਹੈਗਾ ਕਿ ਤੁਹਾਡੇ ਜਿਹੜੇ ਸਟਾਫ ਹੈ, ਉਹ ਸੈੱਲ ਕਰਨ ਲਈ ਖੜਾ ਹੈ, ਕੀ ਉਹਦੇ ਕੋਲ ਸਕਿੱਲ ਹੈਗੀ ਹੈ, ਕੀ ਉਹਦਾ ਹੁਨਰ ਹੈਗਾ ਸੈੱਲ ਕਰਨਾ। ਐਬਸੋਲੂਟਲੀ। ਕੀ ਉਹਨੂੰ ਆਪਾਂ ਇਹਨਾਂ ਮੁਲਕਾਂ 'ਚ ਰਹਿੰਦੇ ਹਾਂ, ਇੱਥੇ ਇੰਗਲਿਸ਼ ਬੋਲਣੀ ਆ, ਕੀ ਉਹਦੀ ਇੰਗਲਿਸ਼ ਚੰਗੀ ਹੈਗੀ ਆ, ਕੀ ਉਹਦੀ ਇੰਗਲਿਸ਼ ਚੰਗੀ ਹੈਗੀ ਕਿ ਕਸਟਮਰ ਨਾਲ ਅੰਗੇਜ ਕਰ ਸਕੇ। ਹੁਣ ਜਿਵੇਂ ਮੈਂ ਤੁਹਾਨੂੰ ਵੇਖਿਆ ਸੀ ਜਦੋਂ ਆਪਾਂ ਉੱਪਰ ਆ ਰਹੇ ਸੀ, ਜਿਹੜੀ ਤੁਹਾਡੀ ਕਮਿਊਨੀਕੇਸ਼ਨ ਆ ਨਾ ਬਹੁਤ ਟੌਪ ਨੌਚ ਆ। ਤੁਸੀਂ ਆਉਂਦੇ ਪੀਜ਼ਾ ਵਾਲੇ ਨਾਲ ਗੱਲ ਕਰ ਲਈ, ਦੈਟਸ ਯੂ ਬਿਲਡ ਰਿਲੇਸ਼ਨਸ਼ਿਪ, ਠੀਕ ਹੈ। ਇਹ ਜਿਹਨੂੰ ਇਹ ਬਿਲਡ ਕਰਨਾ ਆਉਂਦਾ, ਉਹਨੂੰ ਕਸਟਮਰ ਬਣਾਉਣੇ ਆਉਂਦੇ ਆ, ਤੇ ਜਿਹਨੂੰ ਕਸਟਮਰ ਬਣਾਉਣੇ ਆਉਂਦੇ ਆ, ਉਹਦਾ ਬਿਜ਼ਨਸ ਚੱਲਦਾ। ਹੁਣ ਇੱਕ ਗੱਲ ਇਹ ਵੀ ਹੈ ਨਾ, ਮੈਂ ਪੀਜ਼ਾ ਨਾਲ ਗੱਲ ਕੀਤੀ, ਪਰ ਤੁਹਾਡੀ ਅੱਖ ਸੀ ਵੇਖਣ ਵਾਲੀ, ਜਿਹਨੇ ਵੇਖ ਲਿਆ ਕਿ ਇਹ ਬੰਦੇ 'ਚ ਸਕਿੱਲ ਆ, ਰਾਈਟ? ਹਾਂਜੀ। What it takes to be a big or good king
is just to see that. Now ਸੈਨਾਪਤੀ ਦਾ ਕੰਮ ਕੀ ਹੁੰਦਾ? ਅੱਗੇ ਲੱਗਣਾ। ਹਾਂਜੀ ਰਾਜੇ ਦਾ ਕੰਮ ਕੀ ਹੁੰਦਾ? ਚੁਣਨਾ ਕਿ ਕਿਹੜਾ ਸੈਨਾਪਤੀ ਬਣੂਗਾ, ਕਿਹੜਾ ਕੀ। ਇਹ ਵੀ ਅੱਖ ਦੀ ਗੱਲ ਆ ਇਹ। ਹਾਂਜੀ ਹੁਣ ਜਿਹੜਾ ਬੰਦਾ ਮਾਰਕੀਟ ਦੇ ਵਿੱਚ ਆ, ਐਜ਼ ਅ ਬ੍ਰੋਕਰ ਕੰਮ ਕਰ ਰਿਹਾ, 500 ਬਿਜ਼ਨਸ ਸੈੱਲ ਕਰੀ ਬੈਠਾ ਆ, ਹਾਂਜੀ ਉਹਨੂੰ ਕਿਉਂ ਨਹੀਂ ਮਾਰਕੀਟ ਦਾ ਪਤਾ ਹੋਊਗਾ? ਉਹਨੂੰ ਬਿਜ਼ਨਸ ਰਨ ਕਰਨ ਦਾ ਕਿਉਂ ਨਹੀਂ ਪਤਾ ਹੋਊਗਾ? ਹਾਂਜੀ ਬਿਜ਼ਨਸ 'ਚ ਪ੍ਰੋਫਿਟ ਕਿਵੇਂ ਲੈ ਕੇ ਆਉਣਾ ਉਹ ਕਿਵੇਂ ਨਹੀਂ ਪਤਾ ਹੋਊਗਾ? ਇਹ ਹੋ ਹੀ ਨਹੀਂ ਸਕਦਾ ਯਾਰ। ਹਾਂਜੀ ਜੇ ਇਹ ਹੁੰਦਾ ਆ ਤਾਂ ਵੀਰ ਜੀ, ਜਾਂ ਤਾਂ ਅਸੀਂ ਪਾਗਲ ਆ, ਫਿਰ ਜਾਂ ਤੁਸੀਂ ਪਾਗਲ ਬਣਾਉਣ 'ਚ ਇੱਕ ਨੰਬਰ ਹੋ। ਜੀ You know what I'm trying to say? ਹਾਂ But this is a good quality of you, that you are able to see these things because you meet so many people every day. ਹਾਂਜੀ ਇਹਦੇ ਵਿੱਚ ਹੀ ਨਾ ਜਦੋਂ ਆਪਾਂ ਗੱਲ ਕਰ ਰਹੇ ਸੀਗੇ, ਮੈਨੂੰ ਨਾ ਇੱਕ ਤੁਹਾਡੀ ਗੱਲ ਚੇਤੇ ਆਈ, ਜਿਹੜੀ ਤੁਸੀਂ 40 ਸਾਲ ਦੀ ਉਮਰ ਦੇ ਵਿੱਚ ਵੇਖਿਆ ਕਿ ਮੈਂ ਇੱਕ ਬੜੀ ਰੋਂਗ ਇੰਡਸਟਰੀ ਦੇ ਵਿੱਚ ਹਾਂ, ਜਿਹਨੂੰ ਤੁਸੀਂ ਨਾਂ ਦਿੱਤਾ ਇਟਸ ਅ ਬਿਜ਼ਨਸ ਕੈਂਸਰ। ਹਾਂਜੀ ਉਹਦੇ ਸਿੰਪਟਮਸ ਕੀ ਨੇ? ਠੀਕ ਹੈ ਜੀ। ਕਿੱਦਾਂ ਦਿਖੇ ਤੁਹਾਨੂੰ ਉਹ, ਜਾਂ ਕਿਸੇ ਦੇ ਵਿੱਚ ਦੇਖਦੇ ਹੋ ਕਿੱਦਾਂ ਦਿਖਦੇ ਆ, ਤੇ ਉਹਦਾ ਕਿਉਰ ਕੀ ਹੈ, ਉਹਦਾ ਇਲਾਜ ਕੀ ਹੈ ਉਹਦਾ? ਬਿਜ਼ਨਸ ਕੈਂਸਰ ਜਿਹਨੂੰ ਕਹਿੰਦੇ ਹੋ, ਇਹਦਾ ਪਤਾ ਲੱਗਦਾ ਜਦੋਂ ਤੁਸੀਂ 42 ਸਾਲ ਦੇ ਨੇੜੇ ਹੋ ਜਾਂਦੇ। ਵਾਹ। ਆਇਡੈਂਟੀਫਾਈ ਹੋਣ ਲੱਗ ਪੈਂਦਾ। ਲੱਛਣ ਦੱਸ ਦਿੰਦਾ। ਸੰਡੇ ਆ, ਮੰਡੇ ਨੂੰ ਕੰਮ ਤੇ ਜਾਣਾ, ਤੇ ਤੁਹਾਡੀ ਉਮਰ ਹੈਗੀ ਆ 30 32 35 ਸਾਲ, ਤਾਂ ਜੇ ਤਾਂ ਤੁਹਾਨੂੰ ਸ਼ਾਮ ਨੂੰ 3 ਵਜੇ ਤੁਹਾਨੂੰ ਚਾਹ ਚੜ ਗਿਆ, ਸਵੇਰੇ ਕੰਮ ਤੇ ਜਾਣਾ, ਫਲਾਣੇ ਕੰਮ ਕਰਨੇ ਆ, ਆਹ ਕੰਮ ਪਏ ਚੱਕ ਫਟੇ ਦੇਣੇ ਆ ਮੈਂ, ਸੂਰਜ ਤੂੰ ਸਲੋ ਕਿਉਂ ਚੱਲ ਰਿਹਾ ਓਏ? ਹੈ ਤੇਰੀ ਸਪੀਡ ਸਲੋ ਕਿਉਂ? ਛੇਤੀ ਮੰਡੇ ਕਿਉਂ ਨਹੀਂ ਲੈ ਕੇ ਆਉਂਦਾ? ਸਹੀ ਹੈ। ਚਾਹ ਅੰਦਰ ਜਾਣ ਦਾ ਜਜ਼ਬਾ ਜਲਾਉਣ ਦਾ। ਸਵੇਰੇ 5 ਵਜੇ ਉੱਠ ਪਿਆ, ਜਾਣਾ 9 ਵਜੇ, 5 ਵਜੇ ਉੱਠ ਕੇ ਤਿਆਰ ਹੋ ਗਿਆ, ਰੈਡੀ ਸ਼ੈਡੀ ਹੋ ਗਏ, ਜਿਮ ਜਾ ਆਇਆ, ਆਪਦੀ ਜੋ ਕਰਨੀ ਕਸਰਤ ਹੈ। ਜਦੋਂ 9 ਵਜੇ ਵਜਾ, એનર્ਜੀ ਨਾਲ ਫੁੱਲ ਹੈ, ਜਾ ਕੇ ਜੀ ਲੱਗਿਆ, ਪਤਾ ਹੀ ਨਹੀਂ ਲੱਗਿਆ 5 ਕਦੋਂ ਵੱਜ ਗਏ। ਘਰੋਂ ਫੋਨ ਆ ਗਿਆ 7 ਵਜ ਗਏ, ਤੁਸੀਂ ਕੰਮ ਤੇ ਹੀ ਹੋ ਜੀ? ਅੱਛਾ 7 ਵਜ ਗਏ ਜੀ। ਸਟਾਫ ਚਲਾ ਗਿਆ, ਮੈਂ ਇਕੱਲਾ ਹੀ ਰਹਿ ਗਿਆ ਜੀ। ਜਦੋਂ ਤੁਹਾਡੀ ਰੂਹ ਤੁਹਾਡੇ ਕੰਮ 'ਚ ਲੱਗ ਗਈ, ਜੀ, ਜਦੋਂ ਤੁਹਾਨੂੰ ਕੰਮ ਤੇ ਜਾਣ ਦਾ ਸ਼ੌਂਕ ਆ, ਫਿਰ ਮਤਲਬ ਤੁਸੀਂ ਉਹ ਬਿਮਾਰੀ ਤੁਹਾਨੂੰ ਨਹੀਂ ਲੱਗੀ। ਹਾਂ। ਦੂਜੇ ਪਾਸੇ ਇੱਧਰ ਸੰਡੇ ਹੈਗਾ, ਸ਼ਾਮ ਦੇ ਵਜੇ 3, ਜੀ, ਤੂੰ ਹੋਏ ਸਵੇਰੇ ਕੰਮ ਤੇ ਜਾਣਾ, ਫਲਾਣਾ ਕੰਮ ਵੀ ਕਰਨ ਵਾਲਾ, ਆਹ ਵੀ ਕਰੂੰਗਾ, ਸੌਂ ਗੋਲੀ ਲਓ, ਬਲੱਡ ਪ੍ਰੈਸ਼ਰ ਵੱਧ ਗਿਆ। ਦੈਨ ਇਹ ਕੈਂਸਰ ਦੀਆਂ ਪਹਿਲੀਆਂ ਨਿਸ਼ਾਨੀਆਂ ਨੇ। ਵਾਹ। ਠੀਕ ਹੈ, ਤੁਸੀਂ ਚਲੇ ਗਏ ਕੰਮ ਤੇ ਪਹੁੰਚੋ, ਹੋਏ ਹਜੇ ਤਾਂ 10 ਹੀ ਵਜੇ ਆ, ਸ਼ਾਮ ਦੇ 5 ਕਦੋਂ ਵੱਜਣੇ ਆ, ਹਜੇ ਤਾਂ ਲੰਚ ਹੀ ਹੋਇਆ। ਤੁਹਾਨੂੰ ਉਹ ਕਿਹੜਾ ਕੰਮ ਆ ਉਹ ਬੋਝ ਲੱਗਣ ਲੱਗ ਪਏ, ਤੇ ਮਤਲਬ ਤੁਹਾਨੂੰ ਕੈਂਸਰ ਹੋ ਗਿਆ ਹੈ। ਠੀਕ ਹੈ, ਹੁਣ ਉਹਦੇ ਤੋਂ ਬਚਣਾ ਕਿਵੇਂ? ਜੇ ਤਾਂ ਕੰਮ ਤੇ ਜਾਣ ਤੇ ਕੰਮ ਜਿਹੜਾ ਵੀ ਤੁਹਾਡਾ ਬਿਜ਼ਨਸ ਆ, ਤੁਹਾਡੀ ਜੌਬ ਆ, ਜੋ ਵੀ ਤੁਸੀਂ ਕੰਮ ਕਿਤੇ ਕਰਦੇ ਹੋ, ਜੇ ਤਾਂ ਉਹਨੂੰ ਕਰਨ ਲੱਗਿਆ ਚਾਅ ਚੜ੍ਹਦਾ, ਫਿਰ ਤਾਂ ਤੁਸੀਂ ਰਾਈਟ ਟਰੈਕ ਤੇ ਹੋ। ਜੇ ਉਹਨੂੰ ਵੇਖ ਕੇ ਬਿਮਾਰ ਹੁੰਦੇ ਹੋ, ਤੁਹਾਡੀ ਫਰਸਟ੍ਰੇਸ਼ਨ ਵੱਧਦੀ ਆ, ਤੁਸੀਂ ਬੱਚਿਆਂ ਨੂੰ ਖਿੱਚ ਕੇ ਪੈਂਦੇ ਹੋ, ਤੁਹਾਡੇ 'ਚ ਈਗੋਨੈਸਟ ਵੱਧਦੀ, ਯਾਰ ਮੈਂ ਕਿਉਂ ਕਰ ਰਿਹਾ? ਜੇ ਤੁਹਾਡੀ ਰੂਹ ਤੇ ਤੁਹਾਡਾ ਕੰਮ ਮੈਚ ਨਹੀਂ ਹੋ ਰਹੇ ਨਾ, ਖੁਸ਼ੀ ਨਹੀਂ ਆ ਰਹੀ, ਤਾਂ ਮਤਲਬ ਤੁਸੀਂ ਕੈਂਸਰ ਹੋ ਗਿਆ ਤੁਹਾਨੂੰ, ਤੁਹਾਡੇ ਕੰਮ ਦਾ। ਉਹਦੇ ਤੋਂ ਬਚਣਾ ਕਿਵੇਂ? ਬਚਣਾ ਆ, ਚੂਜ਼ ਕਰੋ ਕਿ ਮੈਨੂੰ ਕਿਹੜੇ ਕੰਮ ਕਰਕੇ ਖੁਸ਼ੀ ਮਿਲਦੀ ਆ। ਕਹਿੰਦੇ ਨੇ ਜਿੱਦਣ ਤੁਹਾਡਾ ਪੈਸ਼ਨ, ਤੁਹਾਡਾ ਪ੍ਰੋਫੈਸ਼ਨ ਬਣ ਗਿਆ, ਉਦਣ ਤੁਹਾਨੂੰ ਪੈਸਾ ਆਪਣੇ ਆਪ ਆ ਜਾਊ। ਨੱਚਣ ਵਾਲਾ ਨੱਚਦਾ ਹੈ, ਗਾਉਣ ਵਾਲਾ ਗੁਰਦਾਸ ਮਾਨ ਗਾਉਂਦਾ, ਉਹ ਆਪਣੇ ਸ਼ੌਂਕ ਲਈ ਗਾਉਂਦਾ, ਤੇ ਨੋਟ ਪੈਰਾਂ 'ਚ ਪਏ ਹੁੰਦੇ ਆ, ਉਹਨੇ ਨੋਟ ਚੱਕਣ ਵਾਸਤੇ ਬੰਦੇ ਰੱਖੇ ਹੁੰਦੇ ਆ। ਜਿੱਦਣ ਤੁਸੀਂ ਆਪਣੇ ਪੈਸ਼ਨ ਲਈ ਕੰਮ ਕਰਦੇ ਹੋ ਨਾ, ਜਿੱਦਣ ਉਹ ਤੁਹਾਡਾ ਪੈਸ਼ਨ ਤੁਹਾਡਾ ਪ੍ਰੋਫੈਸ਼ਨ ਬਣ ਕੇ ਆ ਜਾਂਦਾ ਨਾ, ਉਹਨੂੰ ਵਿਰਾਟ ਕੋਹਲੀ ਕਹਿੰਦੇ ਆ। ਅੱਜ ਵੀ ਸੈਂਕੜੇ ਮਾਰ ਕੇ ਥੱਕਦਾ ਨਹੀਂ, ਕਿਉਂਕਿ ਉਹਨੂੰ ਥਕਾਵਟ ਮਹਿਸੂਸ ਹੀ ਨਹੀਂ ਹੁੰਦੀ, ਉਹਨੂੰ ਕੰਮ ਦੀ ਥਕਾਵਟ ਲੱਗਦੀ ਹੀ ਨਹੀਂ। ਉਹਨੂੰ ਲੱਗਦਾ ਅੱਛਾ ਸੂਰਜ ਤੂੰ ਛੇਤੀ ਚੱਲਦਾ, ਸਲੋ ਕਰਿਆ ਕਰ ਸਪੀਡ। ਅੱਛਾ ਵੀਕ ਦੇ 7 ਦਿਨ ਕਿਉਂ, 8 ਦਿਨ ਕਿਉਂ ਨਹੀਂ ਹੁੰਦੇ? ਜੀ ਠੀਕ ਹੈ। ਤੇ ਜੇ ਤੁਹਾਡਾ ਪੈਸ਼ਨ ਪ੍ਰੋਫੈਸ਼ਨ ਨਹੀਂ ਹੈਗਾ, ਤੁਸੀਂ ਰੋਂਗ, ਤੁਹਾਡਾ ਜੀ ਨਹੀਂ ਕਰਦਾ, ਉਹਨੂੰ ਬਚਣ ਦੇ ਲਈ ਆ ਕਿ ਤੁਸੀਂ ਉਹਨੂੰ ਫਾਈਂਡ ਆਊਟ ਕਿਵੇਂ ਕਰਨਾ ਕਿ ਮੈਂ ਕਿਹੜੇ ਕੰਮ ਜਾਵਾਂ। ਪੈਨ ਕਾਪੀ ਚੱਕੋ, ਤੁਹਾਡਾ ਹੱਥ ਆ ਨਾ, ਇਹ ਤੁਹਾਡਾ ਸਭ ਤੋਂ ਚੰਗਾ ਸਾਥੀ ਆ ਜੀ। ਆਪਦੇ ਲਿਖੋ ਕਿ ਮੈਨੂੰ ਕਿਹੜੇ ਕੰਮ ਕਰਨ 'ਚ ਖੁਸ਼ੀ ਮਿਲਦੀ ਆ ਜੀ।
ਠੀਕ ਹੈ। ਜੇ ਤਾਂ ਮੈਨੂੰ ਆਹ ਲਿਖੋ, ਉਹ ਕਿਉਂ ਮਿਲਦੀ ਆ? ਜੇ 5 ਵਰਡ ਲਿਖੋਗੇ ਨਾ, ਤੁਹਾਡਾ ਹੱਥ ਰੋਕ ਦੂਗਾ ਤੁਹਾਨੂੰ ਵੀ ਨਹੀਂ ਤੂੰ ਝੂਠ ਲਿਖ ਰਿਹਾ। True. ਉਹਨਾਂ ਲਿਖੋ, ਉਹਦੇ ਵਿੱਚੋਂ ਫਾਈਂਡ ਕਰੋ ਕਿ ਮੈਨੂੰ ਇਹ ਕੰਮ ਕਰਨੇ ਕਿਉਂ ਚੰਗੇ ਲੱਗਦੇ ਆ। ਉਹਨਾਂ ਚੋਂ ਇੱਕ ਚੀਜ਼ ਪਿਕ ਕਰ ਲਓ, ਪੈਸੇ ਦੀ ਔਕਾਤ ਨਹੀਂ, ਪੈਸਾ ਤੁਹਾਡੇ ਪੈਰਾਂ 'ਚ ਆ ਕੇ ਡਿੱਗੂ। ਵੈਰੀ ਗੁੱਡ। ਥੱਕਦੇ ਤਾਂ ਭਾਈ ਸਾਹਿਬ ਤੁਸੀਂ ਵੀ ਨਹੀਂ ਹੈਗੇ, ਇਹ ਤਾਂ ਮੈਂ ਦੇਖ ਲਿਆ। 106 ਨੰਬਰ ਦੀ ਕਹਾਣੀ ਕੀ ਹੈ? ਹੁਣ ਆਪਾਂ ਉੱਧਰ ਨੂੰ ਚੱਲੀਏ। ਜਿਹੜਾ ਤੁਸੀਂ ਨਵਾਂ ਰੋਲ ਆਊਟ ਕਰ ਰਹੇ ਹੋ ਫਰੈਂਚਾਈਜ਼ਸ ਦਾ, ਇਹ ਕੀ ਹੈ? ਆਈ ਆਲਸੋ ਹਰਡ ਦੈਟ ਯੂ ਹੈਵ ਪ੍ਰੈਫਰੈਂਸ ਵਟ ਕਾਈਂਡ ਆਫ ਪੀਪਲ ਸ਼ੁੱਡ ਬੀ ਵਰਕਿੰਗ ਫॉर ਯੂ। ਉਹਦੇ ਬਾਰੇ ਮੈਨੂੰ ਦੱਸੋ। 106 ਨੰਬਰ ਆ ਜੀ। ਇਹ ਆਈ ਡੋਂਟ ਨੋ ਇਹ ਕਿੱਥੋਂ ਨੰਬਰ ਆਇਆ। ਇਹ ਪਰਮਾਤਮਾ ਦੀ ਦਿੱਤੀ ਦਾਤ ਹੈ। 106 ਫਰੈਂਚਾਈਜ਼ੀਆਂ ਲੈ ਕੇ ਆ ਰਹੇ ਹਾਂ ਮਨਨ ਬਿਜ਼ਨੈਸ ਦੀਆਂ ਅਸੀਂ, ਵੈਰੀ ਨਾਈਸ, ਆਸਟ੍ਰੇਲੀਆ ਵਾਈਡ। ਤੇ ਇਹਦੇ ਲਈ ਆ ਕਿਉਂ ਰਹੇ ਹਾਂ, ਸਾਨੂੰ ਲੋੜ ਕਿਉਂ ਹੈ, ਪਹਿਲਾਂ ਮੈਂ ਦੱਸਦਾ ਜੀ, ਫਿਰ ਪ੍ਰੈਫਰੈਂਸ ਦੱਸੂਗਾ ਸਾਨੂੰ ਕਿਹੜੇ ਪ੍ਰੈਫਰੈਂਸ ਕੈਂਡੀਡੇਟ ਹੈਗੇ ਆ ਜੀ। ਲੋੜ ਆ ਵੀ ਸਾਨੂੰ ਟ੍ਰੈਫਿਕ ਬਹੁਤ ਜ਼ਿਆਦਾ ਆ ਰਿਹਾ। ਸਾਡੇ ਬੈਕ ਐਂਡ ਬਣ ਚੁੱਕੇ ਆ। ਹੁਣ ਸਾਨੂੰ ਚਾਹੀਦੀ ਹੈ ਟੀਮ ਬੰਦੇ, ਉਹ ਜਿਨ੍ਹਾਂ 'ਚ ਪੈਸ਼ਨ ਹੈਗਾ, ਜਿਹੜੇ ਗਰੋ ਕਰਨਾ ਚਾਹੁੰਦੇ ਆ। 106 ਫੈਮਲੀਆਂ ਜਿਨ੍ਹਾਂ ਦੇ ਨਾਲ ਅਸੀਂ ਰਲ ਕੇ ਗਰੋ ਕਰੀਏ, ਉਹ ਸਾਡੇ ਨਾਲ ਗਰੋ ਕਰਨ। ਉਹ ਇਕੱਲਾ ਇੱਕ ਬੰਦਾ ਨਹੀਂ, ਉਹ 106 ਫੈਮਲੀਆਂ ਨੇ। ਉਹ 106 ਫੈਮਲੀਆਂ ਵਿੱਚੋਂ ਪਤਾ ਨਹੀਂ ਕਿੰਨੀਆਂ ਫੈਮਲੀਆਂ ਨਿਕਲਣੀਆਂ ਨੇ। ਅਸੀਂ ਰਲ ਕੇ ਉਹਨਾਂ ਦੇ ਨਾਲ ਗਰੋ, ਅਸੀਂ ਰਲ ਕੇ ਮਨਨ ਬਿਜ਼ਨਸ ਸੇਲ ਉਹਨਾਂ ਨਾਲ ਰਲ ਕੇ ਅਸੀਂ ਗਰੋ ਕਰਨਾ ਚਾਹੁੰਦੇ। ਕਾਰਨ ਹੈ ਕਿ ਜਿਹੜੇ ਸਾਨੂੰ ਕਾਫੀ ਵੱਡੇ ਬਿਜ਼ਨਸਾਂ ਦੀ ਅਪਰੋਚ ਹੋ ਰਹੀ ਹੈ, ਜਿਨ੍ਹਾਂ ਦੇ ਅਸੀਂ ਐਕੁਜੀਸ਼ਨ ਅਪਰੇਜ਼ਲਾਂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਮੇਰਾ ਟਾਈਮ ਬਹੁਤ ਕੰਜ਼ਿਊਮ ਹੁੰਦਾ, ਉਹਦੇ ਕਰਕੇ ਛੋਟੇ ਬਿਜ਼ਨਸ ਰਹਿ ਜਾਂਦੇ ਆ। ਛੋਟੇ ਬਿਜ਼ਨਸ ਹੈਂਡਲ ਕਰਨ ਵਾਸਤੇ ਅਸੀਂ ਉਹ ਟੀਮ ਹੈਂਡਲ ਕਰਨ ਲੈ ਰਹੇ ਹਾਂ। 106 ਬੰਦੇ ਹੋਲ ਓਵਰ ਆਸਟ੍ਰੇਲੀਆ ਦੇ ਵਿੱਚ, ਜਿਹੜੇ ਉਹਨਾਂ ਬਿਜ਼ਨਸਾਂ 'ਚ ਜਾ ਕੇ ਉਹਨਾਂ ਨੂੰ ਜਾ ਕੇ ਆਪਣੇ ਰਿਲੇਸ਼ਨਸ਼ਿਪ ਬਿਲਡ ਕਰਨਾ, ਜਿਨ੍ਹਾਂ ਨੂੰ ਜਾ ਕੇ ਸਾਡੇ ਬਿਹਾਫ 'ਤੇ ਮਿਲਣਾ ਵੀ ਮੈਂ ਮਨਨ ਬਿਜ਼ਨਸ ਸੇਲਸ ਤੋਂ ਆਇਆ, ਤੁਸੀਂ ਸਾਨੂੰ ਕਾਲ ਕੀਤੀ ਸੀ ਜੀ, ਹਾਂਜੀ ਹਾਊ ਕੈਨ ਹੈਲਪ ਯੂ। ਇਹ ਸਾਡੀ ਕਾਲ ਹੈ ਵੀ ਅਸੀਂ ਆਪਦੇ ਆਪ ਨੂੰ ਮਨਨ ਬਿਜ਼ਨਸ ਸੇਲਸ ਨੂੰ ਵੱਡੇ ਪਰਦੇ 'ਤੇ ਲੈ ਕੇ ਚੱਲੇ, ਵੱਡੇ ਮਾਰਕੀਟ 'ਚ ਸ਼ੇਅਰ 'ਚ ਲੈ ਕੇ ਚੱਲੇ ਹਾਂ। ਰੂਮ ਹੈਗਾ, ਵਧਾ ਸਕਦੇ ਹਾਂ। ਪ੍ਰੈਫਰੈਂਸ ਕੈਂਡੀਡੇਟ, ਇਹ ਬਹੁਤ ਵੱਡਾ ਸਵਾਲ ਹੈ ਸੰਧੂ ਸਾਹਿਬ ਤੁਹਾਡਾ ਕਿ ਪ੍ਰੈਫਰੈਂਸ ਕੀ ਆ। ਸਾਡੀ ਪ੍ਰੈਫਰੈਂਸ ਹੈਗੀ ਆ ਸਾਡੀਆਂ ਕੁੜੀਆਂ। ਓਕੇ। ਇਹ ਹੈਗਾ ਕਿ ਕੁੜੀਆਂ ਦੇ ਵਿੱਚ, ਮੈਂ ਮੁੰਡਾ, ਮੈਂ ਵੀ ਮੁੰਡਾ, ਤੇ ਉਹਦੇ ਕੀ ਆ ਕਿ ਸਾਡੇ ਨਾਲੋਂ ਜਿਹੜੀ ਮੁੰਡਿਆਂ ਨਾਲੋਂ ਕੁੜੀਆਂ ਦੇ ਵਿੱਚ ਸਕਿੱਲ ਜ਼ਿਆਦਾ ਹੈ ਇਨ ਟਰਮਸ ਆਫ ਦੇ ਆਰ ਗੁੱਡ ਵਿਦ ਨੈਗੋਸ਼ੀਏਸ਼ਨਸ। ਠੀਕ ਹੈ। ਰਕਸ਼ੇ ਵਾਲੇ ਨਾਲ 5-5 ਰੁਪਈਆਂ ਦੇ ਲੜ ਪੈਂਦੀਆਂ ਨੇ। ਠੀਕ ਹੈ। ਆਪਣੀ ਇੱਕ ਉਹਨਾਂ 'ਚ ਹੈਗੀ ਆ ਯਾਦ, ਉਹਨਾਂ ਦੀ ਮੈਮਰੀ ਬੜੀ ਤਕੜੀ ਆ। ਜੀ। ਨਾਮ ਦੀ ਮੈਮਰੀ, ਡੇਟ ਦੀ ਮੈਮਰੀ ਬਹੁਤ ਤਕੜੀ ਆ। ਠੀਕ ਹੈ। ਫਿਰ ਇੱਕ ਕੰਪੀਟੀਸ਼ਨ ਦੀ ਅਪਰੋਚ ਬਹੁਤ ਤਕੜੀ ਉਹਨਾਂ 'ਚ। ਫਲਾਣੀ ਨੇ ਫਲਾਣਾ ਸੂਟ ਪਾਇਆ ਸੀ, ਮੈਂ ਨਹੀਂ ਪਾਉਣਾ। ਠੀਕ ਹੈ ਜੀ। ਇੱਕ ਉਹਨਾਂ 'ਚ ਇਮੋਸ਼ਨਲ ਬਹੁਤ ਤਕੜੀਆਂ ਨੇ ਕਿ ਉਹ ਇਮੋਸ਼ਨਲ ਹੈਗੀਆਂ ਨੇ ਕਿ ਆਪਣੇ ਕੰਮ ਨੂੰ ਲੈ ਕੇ ਬਹੁਤ ਇਮੋਸ਼ਨਲ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੇ ਅਸੀਂ ਮੈਨ ਆ, ਅਸੀਂ ਥੋੜ੍ਹੀ ਚੀਜ਼ਾਂ ਇਗਨੋਰ ਕਰ ਜਾਂਦੇ ਹਾਂ ਜੀ। ਸਾਡੀਆਂ ਕੁੜੀਆਂ ਉਹਨਾਂ ਨੂੰ ਉਸੇ ਇਗਨੋਰੈਂਸ ਨੂੰ ਸਾਡੇ ਤੱਕ ਪਹੁੰਚਾ ਦਿੰਦੀਆਂ ਨੇ, ਐਜ਼ ਏ ਸਾਡੇ ਲਾਈਫ ਪਾਰਟਨਰ ਬਣ ਕੇ, ਐਜ਼ ਸਾਡੇ ਬਿਜ਼ਨਸ ਪਾਰਟਨਰ ਬਣ ਕੇ। ਅਤੇ ਮੈਨੂੰ ਲੱਗਦਾ ਕਿ ਜੇ ਸਾਡੇ ਕੋਲ ਕੈਂਡੀਡੇਟ ਹੋਵੇ ਇੱਕ ਬੈਸਟ, ਇੱਕ ਦੀ ਬੈਸਟ, ਅਤੇ ਬੈਸਟ ਮੈਂ ਮੁੰਡੇ ਗਿਣੂੰਗਾ ਵੀ ਮੁੰਡੇ ਬੈਸਟ ਹੁੰਦੇ ਆ। ਠੀਕ ਹੈ। ਪਰ ਦੀ ਬੈਸਟ ਕੁੜੀਆਂ ਨੇ, ਕਿਉਂਕਿ ਉਹਨਾਂ ਦੀਆਂ ਰੱਬ ਨੇ, ਮੈਂ ਕਹਿੰਦਾ ਹੁੰਦਾ, ਕੁੜੀਆਂ ਨੂੰ ਰੱਬ ਨੇ ਮਰਸਡੀਜ਼ ਬੈਂਜ ਬਣਾਇਆ। ਇੰਨੇ ਜ਼ਿਆਦਾ ਫੰਕਸ਼ਨ ਪਾਏ ਨੇ ਉਹਨਾਂ 'ਚ ਰੱਬ ਨੇ। ਮੁੰਡਿਆਂ ਨੂੰ ਬਣਾਇਆ ਟੋਇਟਾ ਦਾ ਯੂਟ ਜਾਂ ਗਾਂ ਤੇ ਜਾਂ ਪਛਾਂ। ਅਸੀਂ ਧੱਕਾ ਕਰ ਸਕਦੇ ਹਾਂ, ਵੱਡੀ ਕੈਰਵਨ ਢੋਸ ਖਿੱਚ ਕੇ ਲੈ ਕੇ ਜਾ ਸਕਦੇ ਹਾਂ। ਠੀਕ ਹੈ। ਪਰ ਫੰਕਸ਼ਨ ਵਾਈਜ਼ ਸਾਡੇ 'ਚ ਉਹ ਘੱਟ ਨੇ ਐਜ਼ ਕੰਪੈਰੇਟਿਵਲੀ ਕੁੜੀਆਂ ਦੇ। ਠੀਕ ਹੈ। ਉਹ ਪੈਸ਼ਨੇਟਡ ਨਹੀਂ ਹੁੰਦੀਆਂ ਨੇ, ਨੈਗੋਸ਼ੀਏਸ਼ਨ 'ਚ ਬਹੁਤ ਤਗੜੀਆਂ ਨੇ, ਮੈਂਬਰੀ ਵਾਈਜ਼ ਬਹੁਤ ਤਗੜੀਆਂ ਨੇ। ਠੀਕ ਹੈ। ਅਤੇ ਉਹਨਾਂ ਦੀ ਇੱਕ ਚੈਲੰਜ ਆਉਂਦਾ ਹੈ ਕਿ ਉਹਨਾਂ ਨੇ ਆਪਣੇ ਪਰਿਵਾਰ ਵੀ ਪਾਲਣੇ ਹੁੰਦੇ ਆ ਜੀ, ਬੱਚੇ ਵੀ ਲੁੱਕ ਆਫਟਰ ਕਰਨੇ ਹੁੰਦੇ ਆ। ਚੈਲੰਜਸ ਆਉਂਦੇ ਆ ਵੀ ਕੁੜੀਆਂ ਬਾਹਰ ਕਿਵੇਂ ਮਾਰਕੀਟ 'ਤੇ ਕੰਮ ਕਰਨ। ਉਹਦੇ ਲਈ ਉਹ ਸਾਰਾ ਅਸੀਂ ਟ੍ਰੇਨਿੰਗਾਂ ਦੇ 'ਚ ਅਸੀਂ ਉਹਨੂੰ ਰਿਕਵਰ ਕੀਤਾ ਹੋਇਆ ਵੀ ਅਸੀਂ ਇੱਕ ਕੁੜੀ ਕੈਂਡੀਡੇਟ ਨੂੰ ਕਿਵੇਂ ਉਸਨੇ ਮਾਰਕੀਟ ਨੂੰ ਅਪਰੋਚ ਕਰਨਾ ਹੈ, ਸਟਰੈਂਥ ਵੀਕਨੈਸ ਸਾਰਾ ਐਨਾਲਿਸਿਸ ਕਰਾਂਗੇ। ਅਤੇ ਫਿਰ ਅਸੀਂ ਉਹਨਾਂ ਨੂੰ ਜਾ ਕੇ ਇੱਕ ਟ੍ਰੇਨਿੰਗ ਦੇਣ ਤੋਂ ਪਹਿਲਾਂ ਪ੍ਰੋਪਰ ਇੱਕ ਕੇਸ ਸਟੱਡੀ ਹੋਊਗੀ ਵੀ ਵਾਈ ਯੂ ਆਰ ਬੈਸਟ ਫॉर ਦੈਟ। ਹੁਣ AI ਦੀ ਗੱਲ ਭਾਜੀ ਆਪਾਂ ਕਰਦੇ ਹਾਂ, ਰਾਈਟ? ਹੁਣ ਹਰ ਕੋਈ ਬੰਦਾ AI ਯੂਜ਼ ਕਰਦਾ ਹੈ। ਹਾਂਜੀ।
ਉਹਨੂੰ ਦੇਖੋ, ਜੇ ਤੇ ਆਪਾਂ ਡਾਟਾ ਲੱਭਣਾ, ਉਹਨੂੰ ਮੈਚ ਕਰਨਾ ਏਰੀਏ ਦੇ ਬਾਰੇ, AI ਤੋਂ ਵਧੀਆ ਯੂ ਨੋ ਦੈਟ ਇਟਸ ਸੱਚ ਅ ਗ੍ਰੇਟ ਟੂਲ ਟੂ ਹੈਵ। ਹਾਂਜੀ ਬਿਲਕੁਲ। ਉਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਆ? ਤੁਸੀਂ ਕਿੱਦਾਂ ਇਹਨੂੰ ਇੰਪਲੀਮੈਂਟ ਕਰਦੇ ਹੋ ਆਪਣੇ ਬਿਜ਼ਨਸ ਦੇ ਵਿੱਚ, ਤੇ ਕਿਸ ਹੱਦ ਤੱਕ ਉਹ ਜਿਹੜੀ ਇੱਕ ਲਾਈਨ ਤੁਸੀਂ ਡਰਾ ਕੀਤੀ ਹੈ ਉਹ ਕਿੱਥੇ ਕੁ ਹੈ? ਉਹ AI ਜੀ ਬਹੁਤ ਹੈਂਡੀ ਟੂਲ ਆ, ਬਹੁਤ ਵਧੀਆ ਟੂਲ ਹੈਗਾ AI, ਜਿਹਦੇ ਵਿੱਚ ਕੀ ਹੈਗਾ ਕਿ AI ਸਾਨੂੰ ਸਾਡੀਆਂ ਜ਼ਿੰਦਗੀ ਦੇ ਬੜੇ ਮਸਲੇ ਹੱਲ ਕਰ ਦਿੰਦਾ, ਠੀਕ ਹੈ। ਉਸ ਤੋਂ ਬਾਅਦ ਕੀ ਹੈ ਕਿ AI ਜਿਹੜਾ ਹੈਗਾ ਉਹ ਹਿਊਮਨ ਨੂੰ ਨਹੀਂ ਪੜ੍ਹ ਸਕਦਾ। ਹਿਊਮਨ ਦੇ ਗੋਲ ਕੀ ਆ, ਚਿਹਰੇ ਪਿੱਛੇ ਚਿਹਰਾ ਨਹੀਂ ਪੜ੍ਹ ਸਕਦਾ। ਸਾਡੇ ਜਿਹੜੇ ਬਿਜ਼ਨਸ ਹੈਗਾ ਉਹ 'ਚ ਸਾਨੂੰ ਅਗਲਾ ਬੰਦਾ ਕਹਿੰਦਾ ਕੀ ਆ, ਹਾਈਡ ਕੀ ਕਰਦਾ ਜੀ, ਉਹ ਸਾਨੂੰ ਦੱਸਣਾ ਕੀ ਚਾਹੁੰਦਾ, ਸਾਡੇ ਤੋਂ ਸਮਝਣਾ ਕੀ ਚਾਹੁੰਦਾ, ਬਿਹਾਈਂਡ ਦੇ ਪਰਦੇ ਤੇ ਜਿਹੜਾ ਉਹਦਾ ਮੋਟਿਵ ਆ ਨਾ, ਉਹ AI ਹਜੇ ਉੱਥੋਂ ਤੱਕ ਨਹੀਂ ਪਹੁੰਚੀ, ਸ਼ਾਇਦ ਆਉਣ ਵਾਲੇ ਟਾਈਮ ਤੱਕ ਪਹੁੰਚ ਜੇ। ਉਹਦੇ ਵਿੱਚ ਸਾਡਾ ਕੀ ਹੈਗਾ ਕਿ AI ਸਾਡੇ ਹੁੰਦਾ ਕਿ ਬੰਦੇ ਨੂੰ ਸਮਝ ਕੇ ਉਹ ਬਿਜ਼ਨਸ ਦੇਣਾ ਜਾਂ ਉਹ ਤੋਂ ਬਿਜ਼ਨਸ ਲੈਣਾ, ਠੀਕ ਹੈ। ਉਹ ਬੰਦੇ ਨੂੰ ਲੱਗਦਾ ਕਿ ਮੇਰੇ ਕਮਿਸ਼ਨ ਜ਼ਿਆਦਾ ਜਾਂ ਘੱਟ ਆ, ਠੀਕ ਹੈ, ਉਹਨੂੰ ਲੱਗਦਾ ਕਿ ਪ੍ਰਾਈਸ ਬਿਜ਼ਨਸ ਜ਼ਿਆਦਾ ਜਾਂ ਘੱਟ ਹੈ, ਉਹ ਸਮਝਣਾ ਹਜੇ AI ਦੇ ਗੇੜ 'ਚ ਨਹੀਂ ਹੈਗਾ। ਹਜੇ ਇਮੋਸ਼ਨ ਜਿਹੜੀ ਚੀਜ਼ ਹੈਗੀ ਉਹ ਨਹੀਂ ਹੈਗੀ। ਪਰ ਸਾਡੇ ਜਿਹੜੇ ਬਿਜ਼ਨਸ ਬ੍ਰੋਕਰਿੰਗ ਹੈਗੀ ਆ, ਇਹਦੇ ਵਿੱਚ 90% ਜਿਹੜੀ ਗੇਮ ਹੈ ਇਮੋਸ਼ਨਲ ਖੇਡੀ ਜਾਂਦੀ ਹੈ। ਇਮੋਸ਼ਨਲ ਹੋ ਕੇ ਬੰਦੇ ਲੋਕ ਬਿਜ਼ਨਸ ਲੈਂਦੇ ਆ, ਇਮੋਸ਼ਨਲ ਹੋ ਕੇ ਹੀ ਲੋਕ ਬਿਜ਼ਨਸ ਵੇਚਦੇ ਆ। ਇਸ ਕਰਕੇ ਉਹ ਹਜੇ ਉੱਥੋਂ ਤੱਕ ਨਹੀਂ ਹੈਗੀ, ਬਟ ਸਾਨੂੰ ਹੈਲਪ ਕਰ ਰਹੀ ਹੈ AI ਇਨ ਟਰਮਸ ਆਫ ਜੇ ਕੋਈ ਡਾਟਾ ਐਨਾਲਿਸਿਸ ਕਰਨਾ ਹੈ, ਡਾਟਾ ਕੱਢਣਾ ਹੈ, ਠੀਕ ਹੈ, ਉਹ 'ਤੇ ਸਾਡੀ AI ਕਾਫੀ ਹੈਲਪ ਕਰ ਰਹੀ ਹੈ। ਬਹੁਤ ਚੀਜ਼ਾਂ ਨੇ, AI ਇਜ਼ ਅ ਗੁੱਡ ਟੂਲ। ਮੈਨੂੰ ਲੱਗਦਾ ਹੈ ਕਿ ਸਾਰੇ ਬਿਜ਼ਨਸ ਨੂੰ ਅਡਾਪਟ ਕਰਨੀ ਚਾਹੀਦੀ ਹੈ। ਜਦੋਂ ਵੀ ਕੋਈ ਬਾਇਰ ਆਉਂਦਾ ਅੱਜ ਦੇ ਟਾਈਮ ਦੇ ਵਿੱਚ, ਉਹ ਮਾਰਕੀਟ ਦੇ ਵੇਖਦਾ ਹੈ, ਰਾਈਟ। ਪਹਿਲਾਂ ਉਹਨਾਂ ਦਾ ਕੰਮ ਇਹ ਹੁੰਦਾ ਗੂਗਲ ਤੇ ਵੇਖਣਾ, ਹਾਂਜੀ, ਕਿ ਗੂਗਲ ਤੇ ਕੌਣ ਕੀ ਕਰ ਰਿਹਾ, ਕਿੱਦਾਂ ਨਹੀਂ ਕਰ ਰਿਹਾ। ਐਂਡ ਇਫ ਆਈ ਟਾਕ ਸਪੈਸੀਫਿਕਲੀ ਅਬਾਊਟ ਯੂ, ਹਾਂਜੀ, ਯੂ ਆਰ ਡੂਇੰਗ ਵਟ ਯੂ ਪ੍ਰੀਚ, ਰਾਈਟ। ਯੂ ਆਰ ਆਊਟ ਦੇਅਰ on TikTok, you out there on Facebook, all the different platforms, right? ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਹ ਇਦਾਂ ਤੁਸੀਂ ਕਿਉਂ ਕਰਦੇ ਹੋ? ਆਈ ਨੋ ਤੁਸੀਂ ਸੰਡੇ ਦੇ ਸੰਡੇ ਤੁਸੀਂ ਫ੍ਰੀ 2 ਘੰਟੇ ਤੇ ਕਿੰਨੇ ਘੰਟੇ ਦਾ ਤੁਸੀਂ? 4 ਘੰਟੇ ਹੋ ਜਾਂਦੇ, 5 ਘੰਟੇ ਹੋ ਜਾਂਦੇ। ਹਾਂ, ਤੁਸੀਂ ਇਹ ਫ੍ਰੀ ਨੌਲੇਜ ਕਿਉਂ ਦਿੰਦੇ ਹੋ, ਰਾਈਟ? ਇਹ ਤੁਹਾਡਾ ਫੂਡ ਆ, ਤੁਹਾਡਾ ਖਾਣਾ ਆ, ਇਹਦੇ ਪਿੱਛੇ ਮੋਟਿਵ ਕੀ ਹੈ? ਕਹਿੰਦੇ ਆ ਜੀ, ਕਿਸੇ ਨੇ ਖੂਹ ਨੂੰ ਪੁੱਛਿਆ ਤੂੰ ਫ੍ਰੀ ਪਾਣੀ ਕਿਉਂ ਕੱਢਦਾ? ਵਾਹ। ਉਹ ਕਹਿੰਦਾ ਮੈਂ ਖਾਲੀ ਕਰੂੰਗਾ ਤੇ ਮੇਰੇ 'ਚ ਹੋਰ ਕੁਛ ਆਊਗਾ ਜੀ। ਇਹ ਨੌਲੇਜ ਆ। ਕਹਿੰਦੇ ਦਾਨ ਪੁੰਨ ਹੁੰਦਾ, ਦਾਨ ਪੁੰਨ ਕੱਲਾ ਲੰਗਰਾਂ ਦਾ ਨਹੀਂ ਹੁੰਦਾ, ਦਾਨ ਪੁੰਨ ਕੱਲਾ ਪੈਸੇ ਚੜਾਏ ਦਾ ਨਹੀਂ ਹੁੰਦਾ। ਹਰ ਬੰਦਾ ਕੁਝ ਨਾ ਕੁਝ ਦਾਨ ਕਰ ਸਕਦਾ। ਮੈਨੂੰ ਲੱਗਦਾ ਕਿ ਜੇ ਮੈਂ ਦਾਨ ਪੁੰਨ ਕਰਾਂ ਤੇ ਕਿਸੇ ਦੀ ਲਾਈਫ ਦੇ ਵਿੱਚ ਉਹ ਵੈਲਿਊ ਐਡ ਹੋ ਜੇ, ਮੇਰੇ ਇੱਕ ਲਾਈਫ ਦੇ ਵਿੱਚ ਆਣ ਕੇ ਉਹਦੀ ਜ਼ਿੰਦਗੀ ਦੀ ਪ੍ਰੋਬਲਮ ਹੱਲ ਹੋ ਜੇ, ਤੇ ਮੇਰਾ ਦਿੱਤਾ ਹੋਇਆ ਦਾਨ ਇੱਕ ਸਾਰਥਕ ਲੱਗ ਗਿਆ। ਮੇਰੀ ਦਿੱਤੀ ਹੋਈ ਐਡਵਾਈਸ ਕਿਸੇ ਦੀ ਜ਼ਿੰਦਗੀ ਸੁਧਾਰਤੀ, ਕਿਸੇ ਦੀ ਜ਼ਿੰਦਗੀ ਬਚਾਤੀ, ਕਿਸੇ ਦੀ ਜ਼ਿੰਦਗੀ ਦੇ ਵਿੱਚ ਕਿਸੇ ਬਿਜ਼ਨਸ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਉਹਨੂੰ ਸਮਝ ਨਹੀਂ ਲੱਗ ਰਿਹਾ ਸੀ, ਠੀਕ ਹੈ, ਉਹਨੂੰ ਸਮਝ ਨਹੀਂ ਲੱਗਦਾ ਕਿ ਮੈਂ ਕਿੱਥੋਂ ਐਡਵਾਈਸ ਲਵਾਂ। ਤੇ ਜੇ ਮੇਰੇ ਉਹ 2 ਸ਼ਬਦ, ਮੇਰੇ ਉਹ 5 ਸ਼ਬਦ ਜਾਂ 20 ਮਿੰਟ ਜਾਂ 1 ਘੰਟਾ ਜਾਂ 2 ਘੰਟੇ ਜਾਂ 3 ਘੰਟੇ ਨਾਲ ਉਹਦੀ ਜ਼ਿੰਦਗੀ ਸੁਧਰ ਗਈ, ਮੈਨੂੰ ਲੱਗਦਾ ਕਿ ਮੈਂ ਬਹੁਤ ਲੱਕੀ ਪਰਸਨ ਆ ਕਿ ਰੱਬ ਨੇ ਮੈਨੂੰ ਇਹ ਕੰਮ ਦਿੱਤਾ, ਪਰਮਾਤਮਾ ਨੇ ਮੈਨੂੰ ਇਹ ਹਿੰਮਤ ਦਿੱਤੀ, ਪਰਮਾਤਮਾ ਨੇ ਮੈਨੂੰ ਇਹ ਸਾਰਾ ਕੁਛ, ਮੇਰਾ ਮੁਝ ਮੇਂ ਕੁਛ ਨਹੀਂ ਹੈ, ਸਭ ਕੁਛ ਹੈ ਸੋ ਤੇਰਾ, ਠੀਕ ਹੈ ਜੀ, ਉਹਦੀ ਦਿੱਤੀ ਹੋਈ ਦਾਤ ਹੈ। ਜੇ ਮੇਰੇ ਤੋਂ ਕਰਵਾ ਰਿਹਾ ਤਾਂ ਮੈਂ ਬਹੁਤ ਲੱਕੀ ਸਮਝਦਾ। ਤੇ ਕਈ ਵਾਰ ਅਸੀਂ ਜਦੋਂ ਲਾਈਵ ਹੁੰਦੇ ਆ, ਮੈਨੂੰ ਲੋਕ ਬਾਅਦ ਦੱਸਦੇ ਆ ਕਿ ਭਾਜੀ ਮੈਂ ਤੁਹਾਡਾ ਲਾਈਵ ਹੈ ਨਾ, ਮੈਂ ਤੁਹਾਡੇ ਬਿਜ਼ਨਸ ਦੇ ਮੇਰੀ ਆਹ ਦਿੱਕਤ ਆ ਰਹੀ ਸੀ, ਤੁਸੀਂ ਕਿਸੇ ਹੋਰ ਨੂੰ ਗੱਲ ਕਹੀ, ਮੈਂ ਉਹ ਬਿਜ਼ਨਸ ਆਪਦੇ ਇੰਪਲੀਮੈਂਟ ਕੀਤੇ, ਅੱਜ ਮੈਂ ਇੱਥੇ ਬੈਠਾ। ਇੱਕ ਕੁੜੀ ਹੈ ਜੀ, ਨਾਭੇ ਤੋਂ ਬਿਲੋਂਗ ਕਰਦੇ ਨੇ, ਸਿਡਨੀ ਰਹਿੰਦੇ ਆ। ਉਸ ਕੁੜੀ ਨੇ ਅੱਜ ਤੋਂ 3 ਸਾਲ ਪਹਿਲਾਂ ਸਾਡਾ ਲਾਈਵ ਵੇਖਿਆ ਸੀ। ਅੱਜ ਉਹ ਕੁੜੀ ਲਗਭਗ 1.5 ਤੋਂ 2 ਮਿਲੀਅਨ ਦੀ ਟਰਨਓਵਰ ਕਰ ਰਹੀ। ਜਸਟ ਇਹ ਕੁੜੀ ਸਾਡੇ ਲਾਈਵ 'ਚ ਆਈ, ਸਟੂਡੈਂਟ ਹੈਗੀ ਸੀ, 1-on-1 ਗੱਲ ਕੀਤੀ ਜੀ, ਸਿਰਫ ਆਪਦੇ ਘਰੋਂ $5,000 ਦੇ ਵਿੱਚ ਬਿਜ਼ਨਸ ਸਟਾਰਟ ਕੀਤਾ ਉਹਨੇ, ਉਸ ਕੁੜੀ ਨੇ। ਹਜੇ ਉਹ ਕੁੜੀ ਸਟੂਡੈਂਟ ਆ, ਹਜੇ ਉਸ ਕੁੜੀ ਦੀ ਉਮਰ ਜਸਟ ਹਜੇ 23 ਸਾਲ ਆ, ਆਈ ਨੂੰ ਹਜੇ 3 ਸਾਲ ਹੋਏ ਆ। ਅੱਜ ਉਹਦੇ ਕੋਲ 32 ਤੋਂ ਵੱਧ ਸਟਾਫ ਕੰਮ ਕਰਦਾ ਪਿਆ। 1 ਵੀਕ ਦੀ ਟਰਨਓਵਰ $4 ਲੱਖ।
ਤੇ ਉਹਨੇ ਆਪਣੇ ਥੱਲੇ ਸਿਟੀਜ਼ਨ ਬੰਦੇ, ਉਹਨੇ ਆਪਣੇ ਥੱਲੇ PR ਬੰਦੇ ਰੱਖੇ ਹੋਏ ਨੇ। ਜੇ ਸਾਡੇ ਇੱਕ ਸ਼ਬਦਾਂ ਰਾਹੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਪਰੂਵਮੈਂਟ ਆ ਜੇ, ਉਹਦੀ ਜ਼ਿੰਦਗੀ ਸਵਰ ਜੇ, ਮੈਨੂੰ ਲੱਗਦਾ ਕਿ ਮੇਰੇ ਤੋਂ ਲੱਕੀ ਬੰਦਾ ਕੋਈ ਨਹੀਂ ਹੈਗਾ। ਟਨ ਐਗਜ਼ਾਮਪਲ ਦੇ ਸਕਦਾ ਕਿ ਇੱਕ ਲਾਈਵ ਸੈਸ਼ਨ ਦੇ ਵਿੱਚ ਆਣ ਕੇ ਮੈਨੂੰ ਲੱਗਦਾ ਕਿ ਜੇ ਮੈਂ ਉਹ ਸ਼ੇਅਰ ਕਰਦਾ, ਕਿਸੇ ਨਾਲ ਆਪਦੀ ਇਨਫੋਰਮੇਸ਼ਨ ਸ਼ੇਅਰ ਕਰਦਾ, ਠੀਕ ਹੈ, ਤੇ ਮੈਨੂੰ ਲੱਗਦਾ ਕਿ ਉਹ ਮੇਰੀ ਇਨਫੋਰਮੇਸ਼ਨ ਵਿੱਚ ਵੀ ਵਾਧਾ ਹੁੰਦਾ। ਮੈਂ ਕਿਸੇ ਨਾਲ ਗੱਲ ਕਰਦਾ, ਜਦੋਂ ਮੇਰੇ ਨਾਲ ਕੋਈ ਗੱਲਬਾਤ ਕਰਦਾ, ਉਦੋਂ ਮੇਰੀ ਲਾਈਫ ਦੇ ਵਿੱਚ ਵੀ ਮੈਂ ਉਹਨਾਂ ਕੋਲ ਸਿੱਖਦਾ। ਅੱਜ ਤੁਹਾਡੇ ਨਾਲ ਸੰਧੂ ਸਾਹਿਬ ਬੈਠਾ, ਤੁਹਾਡੇ ਕੋਲ ਬਹੁਤ ਕੁਝ ਸਿੱਖ ਕੇ ਚੱਲੇ ਆ ਹੈ, ਉਹ ਮੇਰੀ ਜ਼ਿੰਦਗੀ 'ਚ ਬਹੁਤ ਕੰਮ ਆਉਣਾ। ਇਹ ਗਿਵਨ ਐਂਡ ਟੇਕ ਆ, ਮੈਂ ਬਹੁਤ ਕੁਝ ਸਿੱਖਦਾ, ਪਰ ਉਹ ਜਿਹੜੀ ਚੀਜ਼ ਆ ਉਹ ਮੇਰੇ ਵੀ ਹੈਲਪ ਕਰਦੀ। ਇਸ ਕਰਕੇ ਇਹ ਇਨਫੋਰਮੇਸ਼ਨ ਆ ਜੀ, ਇਹ ਇੱਕ ਫਰੀ ਨਹੀਂ ਹੁੰਦੀ, ਇਹ ਮੇਰੀ ਲਾਈਫ ਵਿੱਚ ਐਡ ਵੈਲਿਊ ਕਰਦੀ। ਜਿੱਦਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਹਾਂ ਕਿ ਇਹ ਸਿਰਫ ਨਜ਼ਰੀਏ ਦੀ ਗੱਲ ਆ, ਰਾਈਟ। ਤੁਸੀਂ ਆਪਣਾ ਜਿੱਦਾਂ ਤੁਸੀਂ ਵੇਖਦੇ ਹੋ ਹੋਰ ਕੋਈ ਨਹੀਂ ਵੇਖ ਸਕਦਾ, ਐਂਡ ਦੈਟ ਇਜ਼ ਦ ਕੁਆਲਿਟੀ ਯੂ ਹੈਵ। ਐਂਡ ਆਈ ਥਿੰਕ ਪੀਪਲ ਸ਼ੁੱਡ ਬੀ ਵੈਰੀ ਗ੍ਰੇਟਫੁਲ ਟੂ ਹੈਵ ਸਮਵਨ ਲਾਈਕ ਯੂ ਇਨ ਦ ਮਾਰਕੀਟ, ਰਾਈਟ। ਵਟਐਵਰ ਪੀਪਲ ਸੇ ਦਿਸ ਐਂਡ ਦੈਟ, ਬਟ ਮਾਰਕੀਟ, ਆਪਣਾ ਬੰਦਾ ਕੋਈ ਮਾਰਕੀਟ ਦੇ ਵਿੱਚ ਇਹਨਾਂ ਸਕਸੈਸਫੁਲੀ ਕੰਮ ਕਰ ਰਿਹਾ ਹੈ, this is a great achievement, bro, celebrate it. Why are we not celebrating you? I don't understand that. ਵੇਖੋ ਜੀ, ਇਹ ਪਰਮਾਤਮਾ ਹਰ ਇੱਕ ਨੂੰ ਉਹ ਰੋਲ ਦਿੰਦਾ, ਕਿਸੇ ਨੂੰ ਕੋਈ ਰੋਲ ਦਿੱਤਾ ਹੈ, ਕਿਸੇ ਨੂੰ ਕੋਈ ਰੋਲ ਦਿੱਤਾ ਹੈ, ਜੋ ਵੀ ਹੈ ਠੀਕ ਹੈ, ਕਬੂਲ ਹੈ। ਜਿਵੇਂ ਪਰਮਾਤਮਾ ਦੀ ਤੁਸੀਂ ਗੱਲ ਕਰਦੇ ਹੋ, ਰੱਬ ਦਾ ਕੀ ਸਟੈਂਸ ਹੈ ਤੁਹਾਡੀ ਲਾਈਫ ਦੇ ਵਿੱਚ? ਕਿੱਥੇ ਕੋ ਰੱਬ ਕਰਦਾ? ਰੱਬ ਨੂੰ ਕਿੱਦਾਂ ਮੰਨਦੇ ਹੋ? ਵਾਟ ਇਜ਼ ਗੋਡ ਟੂ ਯੂ? ਮੈਨੂੰ ਮੰਨਣਾ ਹੈ ਕਿ ਮੇਰਾ ਆਪਦਾ ਪਰਸਨਲ ਹੈ, ਹਰ ਇੱਕ ਦਾ ਅਲੱਗ-ਅਲੱਗ ਹੋ ਸਕਦਾ। ਮੈਨੂੰ ਲੱਗਦਾ ਹੈ ਕਿ ਜਿੱਥੇ ਅੱਜ ਮੈਂ ਬੈਠਾ, ਜਿੱਥੇ ਜਿਹੜੀਆਂ ਮੁਸੀਬਤਾਂ ਤੋਂ ਟੱਪ ਕੇ ਮੈਂ ਬੈਠਾ, ਲੱਗਦਾ ਕਿ ਇੱਥੇ ਬੈਠਾ ਹੈ ਮੇਰੀ ਮਗਰ ਕਿਸੇ ਨੇ ਸਟਰਗਲ ਨਹੀਂ ਵੇਖੀ ਜੀ, ਮੇਰਾ ਕਿਸੇ ਨੇ ਟਰੌਮਾ ਨਹੀਂ ਵੇਖਿਆ, ਮੈਂ ਕਿੱਥੋਂ ਟੱਪਿਆ ਜੀ। ਉਹ ਜੇ ਮੈਨੂੰ ਟਪਾ ਕੇ ਲੈ ਕੇ ਆਇਆ ਨਾ, ਉਹ ਪਰਮਾਤਮਾ ਹੀ ਲੈ ਕੇ ਆਇਆ। ਉਹਦੇ ਤੋਂ ਬਿਨਾਂ ਮੈਂ ਨਹੀਂ ਜਾ ਸਕਦਾ ਸੀ। ਅੱਜ ਮੈਨੂੰ ਮੇਰਾ ਪਰਮਾਤਮਾ ਨੇ ਰੁਤਬਾ ਦਿੱਤਾ ਹੈ, ਕਮਿਊਨਿਟੀ ਵਿੱਚ ਲੋਕ ਥੋੜ੍ਹੇ ਮੋਟੇ ਜਾਣਦੇ ਆ। ਅੱਜ ਪਰਮਾਤਮਾ ਨੇ ਮੈਨੂੰ ਇੰਨਾ ਸੋਹਣਾ ਬਿਜ਼ਨਸ ਦਿੱਤਾ, ਮੈਨੂੰ ਇੰਨਾ ਸੋਹਣਾ ਪਰਿਵਾਰ ਦਿੱਤਾ, ਪਰਮਾਤਮਾ ਨੇ ਮੈਨੂੰ ਅੱਜ ਇੰਨੀ ਸੋਹਣੀ ਅਕਲ ਦਿੱਤੀ ਆ, ਠੀਕ ਹੈ। ਮੈਨੂੰ ਲੱਗਦਾ ਆਈ ਡੋਂਟ ਹੈਵ ਐਨ ਫਰੋਮ ਮਾਈ ਓਨ, ਮੈਨੂੰ ਤਾਂ ਮੇਰੇ ਸਾਹਾਂ ਦਾ ਨਹੀਂ ਪਤਾ ਕਿ ਉਹ ਆਉਣੇ ਕਿ ਨਹੀਂ ਆਉਣੇ, ਠੀਕ ਹੈ। ਜੋ ਦੇ ਰਿਹਾ ਤੇ ਮੈਨੂੰ ਲੱਗਦਾ ਉਹ ਦੇ ਰਿਹਾ, ਤੇ ਮੈਨੂੰ ਲੱਗਦਾ ਸਭ ਕੁਝ ਉਹੀ ਦੇ ਰਿਹਾ। ਉਹ ਬਸ ਇਹ ਝੋਲੀ ਅੱਡ ਕੇ ਕਬੂਲ ਹੈ ਜੀ, ਜੋ ਆਉਂਦਾ ਪਰਮਾਤਮਾ ਦਿੰਦਾ। ਬੰਦੇ ਦੀ ਜੇ ਫਰੀਕੁਐਂਸੀ ਅਟੈਚ ਹੁੰਦੀ ਹੈ, ਰਾਈਟ, ਤੇ ਉਹਦੇ ਵਰਗੀ ਰੀਸ ਵੀ ਕੋਈ ਨਹੀਂ ਹੈਗੀ। ਐਂਡ ਮੈਂ ਪਹਿਲਾਂ ਵੀ ਭਾਜੀ ਨੇ ਪੁੱਛ ਰਿਹਾ ਸੀ, ਮੈਂ ਭਾਈ ਤੁਸੀਂ ਹੱਥ ਦੇ ਵਿੱਚ ਰੁਦਰਾਕਸ਼ ਪਾਇਆ ਹੋਇਆ, ਇਹਦਾ ਮਤਲਬ ਕੀ ਹੈ, ਕੀ ਕਰ ਰਿਹਾ? ਤੇ ਭਾਜੀ ਨੇ ਬੜਾ ਵਧੀਆ ਮੈਨੂੰ ਦੱਸਿਆ ਆ। ਵੁੱਡ ਯੂ ਲਾਈਕ ਟੂ ਸ਼ੇਅਰ ਦ ਸਟੋਰੀ? ਹਾਂਜੀ, ਇਹ ਗਿਫਟ ਆ ਜੀ। ਹਾਂ, ਤੇ ਮੈਨੂੰ ਲੱਗਦਾ ਕਿ ਜਦੋਂ ਮੈਂ ਇਹਨੂੰ ਪਾਉਣਾ, ਇਹ ਮੈਨੂੰ ਕਿਸੇ ਮੇਰੇ ਕਲਾਇੰਟ ਨੇ ਗਿਫਟ ਕੀਤਾ ਸੀ ਜੀ। ਮੈਨੂੰ ਲੱਗਦਾ ਕਿ ਜਦੋਂ ਮੈਂ ਪਾਉਣਾ ਜੀ, ਤੇ ਮੈਨੂੰ ਲੱਗਦਾ ਕਿ ਮੈਨੂੰ ਮਾੜੇ ਕੰਮਾਂ ਤੋਂ, ਗਲਤ ਕੰਮਾਂ ਤੋਂ ਰੋਕਦਾ ਵੀ ਨਾ ਕਰ। ਯੂ ਹੈਵ ਅ ਲੋਟ ਆਫ ਸਟਫ ਇਨ ਯੂਰ ਹੈਂਡ ਜੀ। ਤੇਰੇ ਕੋਲ ਹੱਥ ਬਹੁਤ ਕੁਛ ਹੈ, ਗਲਤ ਕਰਕੇ ਕਿਉਂ ਕਰਨਾ? ਸਹੀ ਕਰਕੇ ਵੀ ਹੋ ਸਕਦਾ, ਥੋੜਾ ਟਾਈਮ ਲੱਗ ਸਕਦਾ। ਜੀ। ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਸਹੀ ਗੱਲ। ਤੇ ਜੇ ਇੰਨਾ ਕੁਛ ਦਿੱਤਾ ਤੇ ਸਹੀ ਰਾਹ ਚੱਲ। ਸਹੀ ਰਾਸਤੇ ਵੀ ਮੰਜ਼ਿਲਾਂ ਤੇ ਜਾਂਦੇ ਨੇ, ਪਹੁੰਚ ਜਾਂਦੇ ਨੇ, ਥੋੜਾ ਜਿਹਾ ਟਾਈਮ ਲੱਗ ਜਾਂਦਾ। ਸਹੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਮੈਨੂੰ ਪਰਮਾਤਮਾ ਇਹ ਮੱਤ ਦੇ ਹੀ ਰੱਖੇ, ਠੀਕ ਹੈ ਜੀ। ਇਹ ਗਿਫਟਡ ਆ ਮੇਰੇ ਵਾਸਤੇ, ਤੇ ਮੈਨੂੰ ਬਹੁਤ ਵੱਡੇ ਅਜ਼ੀਜ਼ ਮੇਰੇ ਕਲਾਇੰਟ ਤੋਂ ਮਿਲੇ। ਇਹ ਮੇਰੇ ਕਲਾਇੰਟ ਦੀ, ਇਹ ਮੇਰੀ ਇੱਕ ਐਸਾ ਦੀ ਮੇਰੀ ਅਚੀਵਮੈਂਟ ਆ। ਅਚੀਵਮੈਂਟ ਸਾਹਮਣੇ ਰੱਖ ਕੇ ਤੁਰਨਾ, ਇੱਕ ਰਿਮਾਈਂਡਰ ਤੁਹਾਨੂੰ ਵਾਂਗ ਤੁਹਾਡੇ ਨਾਲ ਕੰਮ ਕਰਦੀ ਹੈ ਉਹ, ਐਂਡ ਤੁਹਾਡੇ ਹੱਥ 'ਚ ਪਈ ਹੋਈ ਹੈ। ਇਟ ਮੇਕਸ ਯੂ ਗਰਾਊਂਡਡ, ਇਟ ਮੇਕਸ ਯੂ ਬਿਲੀਵ ਇਨ ਹਿਊਮੈਨਿਟੀ, ਇਟ ਮੇਕਸ ਯੂ ਬਿਲੀਵ ਇਨ ਦੈਟ ਯੂ ਡੂਇੰਗ ਸੱਚ ਅ ਗੁੱਡ ਜੌਬ ਆਊਟ ਦੇਅਰ, ਰਾਈਟ। ਐਂਡ ਦੇ ਵਿੱਚ ਭਾਜੀ ਆਪਾਂ ਜੇ ਗੱਲਾਂ ਕਰਦੇ ਰਹੇ ਨਾ, ਤੇ ਆਪਾਂ ਸਵੇਰ ਦੇ 2-4 ਵਜੇ ਤੱਕ ਬੈਠੇ ਰਹਾਂਗੇ। ਵੀ ਹੈਵ ਟੂ ਰੈਪ ਇਟ ਅਪ। ਐਂਡ ਦੇ ਵਿੱਚ ਕਮਿਊਨਿਟੀ ਲਈ ਕੀ ਤੁਹਾਡਾ ਇੱਕ ਮੈਸੇਜ ਆ, ਤੇ ਜੇ ਕੋਈ ਤੁਹਾਨੂੰ ਰੀਚ ਆਊਟ ਕਰਨਾ ਚਾਹੁੰਦਾ ਹੈ, ਉਹ ਕਿੱਦਾਂ ਰੀਚ ਆਊਟ ਕਰ ਸਕਦਾ? ਕਿਹੜੇ ਪਲੇਟਫਾਰਮਸ 'ਤੇ, ਕੀ ਤੁਹਾਡਾ ਐਡਰੈਸ ਕੀ ਹੈ? ਕਮਿਊਨਿਟੀ ਲਈ ਇੱਕ ਸੁਨੇਹਾ, ਸ਼ਾਰਟਕਟ ਨਾ ਕਰੋ। ਸ਼ਾਰਟਕਟ, ਅੱਜ ਪੈਸਾ, ਅੱਜ ਸ਼ੋਹਰਤ ਮਿਲ ਜੂਗੀ, ਅੱਜ ਪੈਸਾ ਮਿਲ ਜੂ, ਪਰ ਜੇ ਸ਼ਾਰਟਕਟ ਦੇ ਨਾਲ ਕਮਾਇਆ ਹੋਇਆ ਨਾ, ਜੋ ਬੀਜੋਗੇ ਉਹ ਵੱਢਣਾ ਪੈਣਾ। ਜੋ ਯੂਨੀਵਰਸ 'ਚ ਥਰੋ ਕਰੋਗੇ ਨਾ, ਵਾਪਸ ਆਊਗਾ, ਕਰਮਾ ਵਾਪਸ ਆਉਂਦਾ। ਇਸ ਕਰਕੇ ਸ਼ਾਰਟਕਟ ਨਾ ਕਰੋ ਸੱਜਣੋ, ਥੋੜਾ ਜਿਹਾ ਲੰਮਾ ਚਲੇ ਜਾਓ,
ਫਰਕ ਨਹੀਂ ਪੈਣਾ। ਤੁਹਾਡੇ ਮੁਕੱਦਰਾਂ 'ਚ ਜੋ ਲਿਖਿਆ ਤੁਹਾਨੂੰ ਮਿਲ ਜਾਣਾ। ਫਿਕਰ ਦੇ ਰੋਜ਼ਗਾਰਾਂ ਦੀ ਫਿਕਰ ਕਿਉਂ ਕਰਦਾ? ਠੀਕ ਹੈ, ਉਹ ਤਾਂ ਪੱਥਰਾਂ 'ਚ ਵੀ ਖਾਣ ਨੂੰ ਦਿੰਦਾ। ਤੇ ਜੇ ਸਾਨੂੰ ਖਾਣ ਨੂੰ ਮਿਲਦਾ, ਸਾਡੇ ਧਾਰਮਿਕ ਗ੍ਰੰਥ ਸਾਨੂੰ ਕਹਿੰਦੇ ਆ, ਸਾਨੂੰ ਸਾਰੇ ਕਹਿੰਦੇ ਤੁਹਾਡਾ ਮੁਕੱਦਰ ਤੁਹਾਨੂੰ ਮਿਲ ਜਾਣਾ ਹੈ। ਤੇ ਫਿਰ ਸਾਨੂੰ ਸ਼ਾਰਟਕਟ ਕਰਨ ਦੀ ਕੀ ਲੋੜ ਆ? ਹਾਰਡ ਵਰਕ ਕਰੋ, ਮਿਹਨਤ ਕਰੀ ਚੱਲੋ, ਅੱਜ ਨਹੀਂ ਤਾਂ ਕੱਲ ਮੰਜ਼ਿਲ ਮਿਲ ਜਾਂਦੀ ਆ। ਡੈਡੀਕੇਸ਼ਨ ਤੁਹਾਡੇ ਨਾਲ ਹੋਣੀ ਚਾਹੀਦੀ ਹੈ ਜੀ। ਅਗੇਨ ਜੀ, ਕਿਸੇ ਨੇ ਸਾਡੇ ਤੱਕ ਰੀਚ ਕਰਨਾ ਤਾਂ ਬੜਾ ਸੌਖਾ ਹੈ, ਸਾਨੂੰ ਤਾਂ ਮਿਲਣਾ। ਗੂਗਲ 'ਤੇ ਟਾਈਪ ਕਰੋ ਮੰਨਣ ਬਿਜ਼ਨਸ ਸੇਲਸ, ਠੀਕ ਹੈ ਜੀ, ਉੱਥੇ ਸਿੱਧਾ ਸਾਡਾ ਨੰਬਰ ਆਉਂਦਾ। ਉਹਨੂੰ ਤੁਸੀਂ ਮੋਸਟ ਪ੍ਰੋਬਬਲੀ ਫੋਨ ਜਿਹੜਾ ਹੈਗਾ ਉਹ ਮੈਂ ਆਨਸਰ ਕਰਦਾ ਹੁੰਦਾ, ਬਟ ਕਈ ਵਾਰ ਮੀਟਿੰਗ 'ਚ ਹੁੰਦੇ ਨਹੀਂ ਹੁੰਦਾ। ਪਰ ਸਾਡਾ ਫੋਨ ਨੰਬਰ ਵੀ ਹੈਗਾ 0401260064 'ਤੇ ਸਾਨੂੰ ਰੀਚ ਆਊਟ ਕਰ ਸਕਦੇ ਆ। ਸਾਡਾ ਮੰਨਣ ਬਿਜ਼ਨਸ ਸੇਲਸ ਦਾ ਟਿਕਟੌਕ ਦਾ ਅਕਾਊਂਟ ਹੈਗਾ, ਫੇਸਬੁੱਕ ਦਾ ਹੈਗਾ, ਇੰਸਟਾਗ੍ਰਾਮ ਹੈਗਾ, YouTube 'ਤੇ ਵੀ ਕੰਮ ਕਰ ਰਹੇ ਹਾਂ, ਸਪੋਟੀਫਾਈ 'ਤੇ ਕੰਮ ਕਰ ਰਹੇ ਹਾਂ ਹਲਕਾ ਮੁਲਕਾ, ਜਾਂ ਵੈਬਸਾਈਟ ਵੀ ਸਾਡੀ ਹੈਗੀ ਆ। ਬਹੁਤ ਈਜ਼ੀ ਟੂ ਅਪਰੋਚ ਹੈ ਜੀ। ਕਮਿਊਨਿਟੀ ਦੇ ਵਿੱਚ ਰਹਿੰਦੇ ਹਾਂ, ਕਮਿਊਨਿਟੀ ਦੇ ਨਾਲ ਜੁੜਦੇ ਹਾਂ। ਹੋਰ ਇਸ ਵੱਡੀ ਗੱਲ ਦੱਸਦਾ, ਹਰ ਸੰਡੇ ਲੋਕਾਂ ਦੀ ਕਚਹਿਰੀ 'ਚ ਆਉਣੇ ਆ, ਲਾਈਵ ਆਉਣੇ ਆ। ਕਿਸੇ ਦਾ ਕੋਈ ਕੰਸਰਨ ਹੋਵੇ ਕਿ ਯਾਰ ਕਿ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਇੱਕ ਜਗ੍ਹਾ 'ਤੇ ਖੜਾ, ਸੱਜੇ ਖੱਬੇ ਕਿਹੜੇ ਪਾਸੇ ਜਾਵਾਂ, ਮੈਂ ਵਿਚਾਲੇ ਖੜਾ। ਹੋ ਸਕਦਾ ਹੈ ਉਹ ਤੁਹਾਡੀ ਇੱਕ ਕਾਲ, ਇੱਕ ਲਾਈਵ ਤੁਹਾਨੂੰ ਜ਼ਿੰਦਗੀ ਦੀ ਉਹ ਡੈਸਟੀਨੇਸ਼ਨ ਪਹੁੰਚਾ ਦੇ ਜਿੱਥੇ ਤੁਹਾਡੀ ਸਾਰੀ ਜ਼ਿੰਦਗੀ ਦੇ ਸੁੱਖ, ਤੁਹਾਨੂੰ ਸ਼ਾਂਤੀਆਂ ਮਿਲੇ। ਜੇ ਉਹ 'ਚ ਸਾਡਾ ਇੱਕ ਥੋੜ੍ਹਾ ਜਿਹਾ ਨਾਲ ਜੁੜ ਜੂ, ਸ਼ਾਇਦ ਸਾਨੂੰ ਵੀ ਅਸੀਂ ਇੱਕ ਖੁਸ਼ੀ ਦੇ ਪਾਤਰ ਦੇ ਹਾਸਲ ਕਰਾਂਗੇ ਵੀ ਸਾਨੂੰ ਮਿਲਿਆ ਇੱਕ ਮੌਕਾ। ਤੇ ਰੀਚ ਆਊਟ ਸਾਨੂੰ ਬਹੁਤ ਸੌਖਾ ਜੀ। ਵਾਹ ਜੀ ਵਾਹ, ਬਹੁਤ ਸੋਹਣੀਆਂ ਗੱਲਾਂ ਬਾਤਾਂ ਤੁਸੀਂ ਕੀਤੀਆਂ। ਐਂਡ ਆਮ ਪ੍ਰੀਟੀ ਸ਼ੋਰ ਦੈਟ ਪੀਪਲ ਗੋਟ ਟੂ ਸੀ ਅ ਵੈਰੀ ਡਿਫਰੈਂਟ ਸਾਈਡ ਆਫ ਯੂ ਨੋ। ਕਈ ਵਾਰ ਕੀ ਹੁੰਦਾ, ਇਟਸ ਵੈਰੀ ਈਜ਼ੀ ਟੂ assume some things, right? And when you open up just the way you have done today, it's ਬੰਦਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੁਸੀਂ ਮੈਨੂੰ ਅੱਜ ਇੰਨਾ ਟਾਈਮ ਦਿੱਤਾ ਆ, ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਕੋਲ ਬੈਠੇ ਹੋ, ਗੱਲਾਂ ਸਾਂਝੀ ਕੀਤੀਆਂ। ਆਈ ਵਿਸ਼ ਯੂ ਆਲ ਦ ਵੈਰੀ ਬੈਸਟ। ਥੈਂਕ ਯੂ ਸੰਧੂ ਸਾਹਿਬ, ਰੀਅਲੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਜੀ ਤੁਹਾਡਾ। ਇੰਨਾ ਵਧੀਆ ਸੈਟਅਪ ਕੀਤਾ, ਹੋਸਟਿੰਗ ਕੀਤੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਨੈਕਸਟ ਐਪੀਸੋਡ।